शेरे पंजाब 600 AM ते निगाह हार्दिक स्वागत है। मैं तुहाडा मेजबान हरजीत सिंह गिल द हरजीत सिंह गिल शो लैके तुहाडी सेवा दे विच हाजिर हाँ। 10:15 होए ने, 4 नवंबर का दिन है, वरा 2022 का शुक्रवार है। 1991 निगाह हार्दिक स्वागत है। चलांगे पंजाब नूं, देश पंजाब दे झरोखे च सरदार नवकेन सिंह पत्ती दे नाल गलबात होएगी। उस तो बाद कनेडा दे विच इमीग्रेशन दीयां गल्लां बहुत हो रही, 4 लाख लिआउणा, 3 लख लिआउणा, 5 लख लिआउणा, पर जिहड़े आए बैठे ने 10-10, 12-12 साल दे, उहनां दा की हाल है। गलबात होएगी सिमर होरां दे नाल, जिहड़े इटली तो आए ने, 12 वरे हो गए। पिछले दिन ही गल कीती सी स्टूडियो च, अज उहनां नाल बिठा के गलबात होएगी वी होया की, किधर नूं गल चल रही है, किहड़े किहड़े ने की धोखा कीता, किन्ने लख लग चुके आ हले तक, हले भी स्टेटस कोई नहीं। उस तो बाद पंजाब दी अखीरले अद्धे घंटे च मैं गलबात करनी है। अज इंटरव्यूज़ बहुत ने, गुरद्वारा साहब रॉस स्ट्रीट तो भी आना है, प्रबंधकों ने, मॉडरेट स्लेट ने, उन्होंने भी अपनी गल्ला करके जानिया ने, सूरी होनी कल कर गए सी। ते पंजाब दे विच सुधीर सूरी दा जिहड़ा अमृतसर दे विच, श्री अमृतसर साहब दे विच कतल होया, उहदियां की अलग अलग तहां ने, सारयां नूं मैं बेनती करां वी कृपा करके आपां सोशल मीडिया बाहरले जिहड़े बैठे आ, बहुत ख्याल नाल लिखणा है, पढ़ना है। पंजाब दे विच शांति रहे, आराम रहे, उत्थे व्यू लैण वर्गे जिहड़े ने उत्थे लाणा तुरिया फिरदा, जिहड़े गालां कढ़दिआं नूं शरेआम सुणा रहे ने, तो उन्हां दी इंटरव्यूआं लै रहे ने जिहड़े गालां कढ़ रहे ने। हुण वह मुंडा जिहड़ा इहदे विच फड़िआ, उह जिथे सूरी बैठा सी धरने ते, उहदे नेड़े ही उहदी कपड़े दी दुकान सी, ते जिहड़ा सनी मुंडा फड़िआ ते उहदी उह गड्डीआं जिहनूं भन रहे ने, इह किवें हो गिआ वी कारोबारी बंदा इक दुकान ते आया समान वेचण आया, उहदे कोल वैपन लाइसेंस सी, ते चलो लाइसेंसी वैपन तां हो सकदा है, पर मैं होर किसी मन सकता सी भी गुरु दियां लाड़ियां फौजां कोल दी नंगियां जांदियां, सूरी उत्थे बैठा कुछ गलत बोलदा ते झगड़ा हो गया, मैं मन सकदा, पर कारोबारी बंदियां दा इस तरह कतल दे विच जाना है, ये कहानी हुण पता नहीं अनफोल्ड किवें होएगी, पर आराम जरूरी है। ये शुरुआत है पंजाब दे विच, मैनू लगदा भी राष्ट्रपति राजवाल नूं ये गल जानी है, तो यह रुकनी नहीं। सो आपां अपना ख्याल रखिए, डेली पोस्ट अर्गे उत्थे चैनल जिहड़े गालां सिद्धियां कढ़ा रहे ने, उहनूं भी वह मोनीटर नहीं कर रहे कौन गालां कढ़ रहा है। हुण एक मुंडे ने एक कतल कीता, उह च सारी कौम नूं, एक बंदा सुहेल नाउ दा उत्थे साहल है शायद, वह कहिंदा सारयां नूं बढ़ देंगे सरदारां नूं, ते उहनूं वह लाइव कर रहा है डेली पोस्ट वाला, सिर्फ व्यू शेयर ते उहदे लई। इह जावांगे कित्थे नूं, इह मीडिया दे जिहड़े इंचार्ज कैबिनेट पोस्टां वाले सैकुलर मीडिया वाले बैठे ने चंडीगढ़, उह घट्टो घट्ट अमित अरोड़ा जिहड़ा गंजे सिर नूं कढ़ा के जमा ही गालां कढ़दा है, ते हर रोज़ बोलदा मेरी हिक च मारो गोलियां, मेरी हिक च मारो, इहनूं जां सिखां वल्लों भी कोई गर्म बोलदा, क्रिश्चियनां नूं भी कोई गर्म बोलदा, उहनूं रोको, इह ड्यूटी किहड़ी है, लॉ एंड ऑर्डर किहने मेनटेन रखणा उत्थे। सो इस दे गलबात करांगे, ये 12 गनमैन 14 कोल DSP खड़ा, 4 बंदे आले दुआले ने जिहदे कोल रिवालवर ने, जिहड़े टुंगदे ने, बाद च उहदे कतल होण तों गोली लगण तों बाद, एक चिट्टे कुर्ते पजामा वाला घर ते गोली चलाउंदा, काली शर्ट वाला रिवालवर टुंग रिहा, एक सरदार है बेज जिहदी शर्ट आ, बेज है उहदी दस्तार आ, उह भी रिवालवर टुंग रिहा, इन्ने बंदे वैपन आले दुआले, तो इन्ने बंदे पुलिस दे खड़े आ, तो कोई गोली मार के जांदा, तो फिर पुलिस की सिक्योरिटी काहदी है 12-14 बंदे, और उहदे 30 सैकंड बाद गोली चलण तो बाद उत्थे पुलिस वाला दिखदा ही कोई नहीं, बंदे ही 5 रह गए उह। सो इह अलग अलग इहदियां जिहड़ियां लहर अपने इहदियां परतां ने, तो इहदे ते दिमाग दे नाल बिना भड़काए प्लीज़ ख्याल नाल आपां लिखणा, ख्याल नाल पढ़ना, तो ख्याल नाल बोलना। असीं इत्थे प्रदेश च बैठे हाँ जिथे असीं अपने आप नूं ठीक रखना, उत्थे साडा इत्थे वाला प्रभाव पंजाब च बहुत है, उहदी भी निगाह रखनी है प्लीज़। 4200400 ऑन एयर नंबर है, 6042040600,
ਅਤੇ 604-729-1224 ਵਟਸਐਪ 'ਤੇ ਟੈਕਸਟ ਲਈ ਇਹ ਮੇਰਾ ਨੰਬਰ ਹੈ ਜਿੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਜਦੋਂ ਅਕਬਰ ਸੀ ਦਿੱਲੀ ਦੀ ਗੱਦੀ 'ਤੇ ਉਹਨੀ ਦਿਨੀ ਪੈ ਗਿਆ ਵਕਤ ਲੱਦੀ 'ਤੇ ਅਗੜੀ ਫਰੀਦ ਮਾਮਲਾ ਨਾ ਤਾਰਤਾ ਸਦਕੇ ਲਾਹੌਰ ਬਾਦਸ਼ਾਹ ਨੇ ਮਾਰਤਾ ਲੈ ਗਿਆ ਸੀਸ ਬਾਦਸ਼ਾਹ ਦਿੱਲੀ ਨੂੰ ਕੱਟ ਕੇ ਭਰੀ ਖਲ ਫੂਸ ਦੀ ਲਾਹੌਰ ਲੱਟ ਕੇ ਜਦੋਂ ਸੀਸ ਮਾਰ ਤਲਵਾਰ ਡੁੰਗਦਾ ਮੇਰੂ ਸੀ ਪਠੀਰ ਦੁੱਲਾ ਦੁੱਧ ਚੁੰਘਦਾ। ਜਿਹੜੀ ਅਕਬਰ ਬਾਦਸ਼ਾਹ ਦੀ ਰਾਣੀ ਸੀ ਸ਼ੇਖੂ ਉਹਦੀ ਗੋਦ 'ਚ ਦੁੱਲੇ ਦਾ ਹਾਣੀ ਸੀ। ਸੁਣਿਓ ਸੀਕੁਐਂਸ ਕੀ ਹੈ। ਜਿਹੜੀ ਜਦੋਂ ਸੀਸ ਮਾਰ ਤਲਵਾਰ ਡੁੰਗਦਾ ਮੇਰੂ ਸੀ ਪਠੀਰ ਦੁੱਲਾ ਦੁੱਧ ਚੁੰਘਦਾ ਲੱਦੀ ਦਾ ਜਿਹੜੀ ਅਕਬਰ ਬਾਦਸ਼ਾਹ ਦੀ ਰਾਣੀ ਸੀ ਸ਼ੇਖੂ ਉਹਦੀ ਗੋਦ 'ਚ ਦੁੱਲੇ ਦਾ ਹਾਣੀ ਸੀ। ਲੋੜ ਪੈ ਗਈ ਧੌਲਰੀ ਚੰਘਾਉਣ ਵਾਲੀ ਦੀ ਚੰਗੇ ਖਾਨਦਾਨ ਦੀ ਜਨਾਨੀ ਭਾਲੀ ਦੀ ਕਿਸੇ ਦਸ ਪਾਤੀ ਬਾਦਸ਼ਾਹ ਸਿਆਣੇ ਨੂੰ ਅੱਪੜੇ ਨਾ ਕੋਈ ਪਿੰਡੀ ਦੇ ਘਰਾਣੇ ਨੂੰ ਸਿਰੋ ਨੰਗੀ ਔਰਤ ਫਰੀਦ ਖਾਨ ਦੀ ਗਿੱਦੜਾ ਤੋਂ ਚਿੱਤਰੇ ਬਣਾਉਣ ਜਾਣ ਦੀ ਮੁੱਢਲੇ ਦਲੇਰ ਭੱਟੀਆਂ ਦੇ ਤਲਕੇ ਸੱਦਦੀ ਲਾਹੌਰ ਅਸਵਾਰ ਘੱਲ ਕੇ ਕੱਢ ਕੇ ਅਤੇ ਵੱਟ ਪਿਛਲੇ ਕ੍ਰੋਧ ਦਾ ਲੈ ਗਿਆ ਸ਼ਹਿਜ਼ਾਦਾ ਸ਼ੇਖੂ ਵਿੱਚ ਗੋਦ ਦੇ ਦਿਨਾਂ ਵਿੱਚ ਦੁੱਧ ਦੀ ਨਹਿਰ ਵਗ ਪਈ ਸੱਜਾ ਮੁੰਮਾ ਸ਼ੇਖੂ ਨੂੰ ਚੁੰਘਾਉਣ ਲੱਗ ਪਈ। ਦਿਨਾਂ ਵਿੱਚ ਭੁੱਲ ਗਈ ਪੁਰਾਣੇ ਗਮ ਜੇ ਸ਼ੇਖੂ ਸ਼ਾਹ ਨੂੰ ਦੁੱਲੇ 'ਤੇ ਹੋਏ ਉੱਤੋਂ ਦੀ ਸਮਝ। ਖੱਬੀ ਚੂਚੀ ਮਾਤਾ ਦੀ ਦੁੱਲੇ ਨੇ ਚੁੰਘ ਲਈ ਖਿੱਚੀ ਫਿਰ ਪੁੱਤ ਨੂੰ ਲਗਾ ਕੇ ਉਂਗਲੀ ਰਜ਼ਬਲੀ ਵੇਖ ਰੂਹ ਪਿਤਾ ਦੀ ਭੜਕੇ ਆਇਆ ਇੱਕ ਲੱਦੀ ਨੂੰ ਖੁਆਬ ਤੜਕੇ ਬਾਬੂ ਰਜ਼ਬਲੀ ਜੀ ਦੁੱਲੇ ਭੱਟੀ ਬਾਰੇ ਇਉਂ ਲਿਖਦੇ। ਲਓ ਜੀ ਪੰਜਾਬ ਨੂੰ ਚੱਲਦੇ ਹਾਂ। ਪੰਜਾਬ ਤੋਂ ਲੈਂਦੇ ਹਾਂ ਖਬਰਸਾਰ ਨਵਕਿਰਨ ਸਿੰਘ ਪੱਤੀ ਤੋਂ ਦੇਸ਼ ਪੰਜਾਬ ਦੇ ਝਰੋਕੇ 'ਚੋਂ। ਚੱਪਲਾਂ ਬੀਹੀ 'ਚ ਪਈਆਂ ਦਿਖਦੀਆਂ ਰਾਮ ਲਾਲ ਦੀਆਂ, ਕਹਿੰਦੇ ਕਿੱਧਰ ਨੂੰ ਗਿਆ, ਕਹਿੰਦੇ ਇੱਧਰ ਨੂੰ ਹਵਾ ਨੂੰ ਗੰਢਾ ਦੇ ਦਿੰਦਾ ਸੀ, ਪੁਲਿਸ ਦੀਆਂ ਘੋੜੀਆਂ ਵੀ ਬਰਾਬਰ ਨਹੀਂ ਸੀ ਚੜ੍ਹਦੀਆਂ, ਐਡਾ ਤਿੱਖਾ ਸੀ, ਹੈ ਵੀ ਸੁਨਿਆਰਾ ਸੀ, ਰੰਗ ਵੀ ਸੋਨੇ ਰੰਗਾ ਸੀ, ਗੁਲਾਬੀ ਕੰਨ ਸੀ ਗੁਲਾਬੀ, ਹੁਣ ਮੈਨੂੰ ਦੇਖ ਰਿਹਾ ਪੂਰਾ। ਸਰਦਾਰ ਨਵਕਿਰਨ ਸਿੰਘ ਪੱਤੀ ਜੀ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਉਹ ਕਹਿੰਦੇ ਹਾਥੀ ਦੀ ਤਸਵੀਰ ਆ ਜਿਹੜੀ ਨਾ ਬਈ ਲੱਖ ਤੇ ਸਵਾ ਲੱਖ ਵਾਲੀ, ਸੁਧੀਰ ਸੂਰੀ ਦੀ ਜਿਹੜਾ ਕਤਲ ਹੈ ਪਰਿਵਾਰ ਦਾ, ਇੱਕ ਕਿਸੇ ਦਾ ਜੀ ਚਲੇ ਗਿਆ, ਪੰਜਾਬ ਦੀ ਆਬੋ ਹਵਾ ਗਰਮ ਹੋ ਗਈ, ਡਰਦੇ ਹਾਂ ਅਸੀਂ ਬੈਠੇ ਵੀ ਸੁੱਖ ਰਹੇ ਉੱਥੇ, ਅਤੇ ਸਵਾ ਲੱਖ ਦਾ ਅਮਿਤ ਅਰੋੜੇ ਵਰਗੇ ਲੁਧਿਆਣੇ ਬੈਠੇ ਥਾਪੀਆਂ ਮਾਰੀ ਜਾਂਦੇ ਨੇ। ਇੱਕ ਹੋਰ ਜਿਹੜਾ ਉਹ ਕਹਿ ਰਿਹਾ, ਕਹਿੰਦਾ ਸਾਰੇ ਸਰਦਾਰ ਕੱਢ ਕੱਢ ਕੇ ਵੱਢਦੇ ਹਾਂਗੇ ਅਸੀਂ, ਮੁੱਛ 'ਤੇ ਹੱਥ ਫੇਰਦਾ ਸ਼ਟਾਂਕੀ ਦਾ, ਨਾਲੇ 250 ਗ੍ਰਾਮ ਹੀ ਹੈ। ਅਤੇ ਲੰਡੂ ਮੀਡੀਆ ਜਿਹੜਾ ਸਿਰਫ ਆਪਣੇ ਲੈਣ ਦੇ ਲਈ ਵਿਊ ਅਤੇ ਸ਼ੇਅਰ, ਜਿਵੇਂ ਇੱਕ ਮੈਂ ਹੋਰ ਪੱਤਰਕਾਰ ਨੇ ਸੁਣਾਉਂਦਾ ਨਾ, ਜੰਮ ਕੇ 84-85 ਚ ਉਹ ਪੰਜਾਬ ਦੇ ਸੰਘਰਸ਼ ਦੀਆਂ ਗੱਲਾਂ ਬਹੁਤ ਸੁਣਾਉਂਦਾ, ਜਰਨਲ ਫਲਾਣਾ ਜਰਨਲ, ਉਹ ਜਰਨਲ, ਆਹ ਗੈਂਗ ਅਤੇ ਗੈਂਗ, ਕਾਰਨ ਕੀ ਵੀ ਸਾਡਾ ਜਗਾੜ ਬਣ ਜਾਏ, ਬਸ ਹੋਰ ਕੁਛ ਨਹੀਂ। ਸੋ ਇਸ ਸੂਰੀ ਦੇ ਕਤਲ ਦੇ ਬਾਰੇ, ਗੁਆਂਢ 'ਚ ਮੁੰਡਾ ਦੁਕਾਨ 'ਤੇ ਕੰਮ ਕਰਦਾ, ਕਿਵੇਂ ਕਾਰੋਬਾਰੀ ਬੰਦੇ ਨੇ ਗੋਲੀਆਂ ਮਾਰਤੀਆਂ, ਹੈਰਾਨੀ ਦੀ ਗੱਲ ਹੈ, ਕੀ ਸੀਕੁਐਂਸ ਬਣਿਆ, ਕਿੰਨੀ ਕੁ ਪਕੜ ਆ ਤੁਹਾਡੀ, ਦੱਸਿਓ ਕਿਹੜਾ। ਜੀ ਜੀ ਗੱਲ ਸਾਹਿਬ, ਦੇਖੋ ਜਿਹੜਾ ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਘਟਨਾਕ੍ਰਮ ਵਾਪਰਿਆ, ਹੋਇਆ ਇਹ ਕਿ ਉੱਥੇ ਸ਼ਹਿਰ ਦਾ ਗੋਪਾਲ ਮੰਦਿਰ ਹੈ, ਮਸ਼ਹੂਰ ਮੰਦਿਰ, ਉਸ ਮੰਦਿਰ ਦੇ ਆਸ ਪਾਸ ਗੱਲ ਸਾਹਿਬ ਸਫਾਈ ਹੈ ਜਿਹੜੀ ਉਹ ਹੈ ਨੀ ਸੀਗੀ, ਔਰ ਗੋਪਾਲ ਮੰਦਿਰ ਦੇ ਬਾਹਰ ਕੂੜੇ ਦੇ ਢੇਰ ਲੱਗੇ ਹੋਏ ਸੀ, ਉਹਨੂੰ ਲੈ ਕੇ ਪਿਛਲੇ ਕੁਛ ਦਿਨਾਂ ਤੋਂ ਜਿਹੜਾ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਆ ਉਹ ਕਾਫੀ ਔਖ ਮਹਿਸੂਸ ਕਰਦਾ ਸੀ, ਉਹ ਫੇਸਬੁੱਕ ਦੇ ਉੱਤੇ ਲਾਈਵ ਵੀ ਹੋਇਆ ਸੀ ਵੀ ਆਹ ਦੇਖੋ ਕੂੜੇ ਦੇ ਢੇਰ ਲੱਗੇ ਹੋਏ ਨੇ, ਮੰਦਿਰ ਦੀ ਕਮੇਟੀ ਕੀ ਕਰ ਰਹੀ ਹੈ। ਔਰ ਅੱਜ ਕੀ ਹੋਇਆ ਕਿ ਉਹ ਗੋਪਾਲ ਮੰਦਿਰ ਦੇ ਬਾਹਰ ਆਪਣੀ ਗੱਡੀ ਸੜਕ ਦੇ ਵਿਚਾਲੇ ਟੇਢੀ ਲਾ ਕੇ ਖੜੀ ਕਰ ਦਿੰਦਾ ਔਰ ਉੱਥੇ ਧਰਨੇ ਤੇ ਬੈਠ ਜਾਂਦਾ। 22 ਸੁਰੱਖਿਆ ਮਿਲੀ ਹੋਈ ਹੈ ਇਹਨੂੰ, 22 ਸੁਰੱਖਿਆ ਦੇ ਵਿੱਚ ਘੱਟੋ ਘੱਟ 11 ਗੰਨਮੈਨ ਹੁੰਦੇ ਨੇ, ਔਰ ਇਹ ਸਾਰੇ ਜਦੋਂ ਧਰਨਾ ਸ਼ੁਰੂ ਹੁੰਦਾ ਉੱਥੇ ਹੋਰ ਵੀ ਪੁਲਿਸ ਜਿਹੜੀ ਉਹ DSP ਦੀ ਅਗਵਾਈ ਦੇ ਵਿੱਚ ਆ ਜਾਂਦੀ ਹੈ, ਔਰ ਉੱਥੇ ਸੁਧੀਰ ਸੂਰੀ ਹੈਗਾ ਜਿਹੜਾ ਉਹ ਧਰਨਾ ਲਾ ਕੇ ਬੈਠ ਜਾਂਦਾ, ਕਹਿੰਦਾ ਗਾ ਕਿ ਮੰਦਿਰ ਦਾ ਪ੍ਰਧਾਨ ਬਾਹਰ ਆਵੇ, ਬਾਹਰ ਆ ਕੇ ਜਿਹੜਾ ਗੱਲ ਕਰੇ ਸਾਡੇ ਨਾਲ, ਕਿਉਂਕਿ ਸੁਧੀਰ ਸੂਰੀ ਪਹਿਲਾਂ ਵੀ ਬਹੁਤ ਸਾਰੇ ਵਿਵਾਦਿਤ ਬਿਆਨਾਂ ਨੂੰ ਲੈ ਕੇ ਚਰਚਾ 'ਚ ਰਿਹਾ, ਇਹਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਵਿਵਾਦਿਤ ਬਿਆਨ ਦਿੱਤੇ ਗਏ, ਬਹੁਤ ਸਾਰੇ ਲੋਕ ਇਹਨਾਂ ਦੇ ਬਿਆਨਾਂ ਨੂੰ ਸਿਕਿਉਰਿਟੀ ਨਾਲ ਜੋੜ ਕੇ ਵੀ ਦੇਖਦੇ ਰਹੇ
कि यह सिक्योरिटी लैंड के बारे मतलब इदा के बयान आ जोड़े वो जारी करते हैं तो विवादित बयान इनका पुराना वाह रहा तो उत्थे जदों धरने के उत्ते बैठे ने कुछ लोग मंदिर के नाल जुड़े हुए ने जां नहीं जुड़े हुए तो नहीं मैं कह सकता लेकिन कुछ लोग आते हैं और आके ना बहसबाजी के पेंदे ने इन्हों की आपस के बहसबाजी है जी शुरू होंगी है इसे दरम्यान उतों का एक लोकल दुकानदार है जिहड़ा वो अपने 32 MM के पिस्टल के नाल पांच गोलियां जिहड़ियां चलाउंदा है जिहड़ियां सुबीर सूरी दे वजदियां ने और उसे हाहाकार मच जाती है उस तो बाद भी गोली है जी काउंटर वो चलाई जाती हैगी जिहदियां तस्वीर भी कुछ जिहड़ियां सामने आई हालांकि उसे लगी नहीं लगी तो चलो आपां नूं नहीं पता लेकिन उहदियां गोलियां चलाउण तों बाद घटनाक्रम वापरदा है और उस तो बाद उस 31 साल का मुंडे की उम्र दसी जाती है संदीप सनी उसका नाम दसिया ना गिरफ्तार कर लिया जाता पुलिस के वालों पुलिस उन्होंने गिरफ्तार करके लै जाती है उसकी गड्डी की भी भनतोड़ स्विफ्ट कार उसकी उत्थे खड़ी है भनतोड़ आ जी होंगी तस्वीर वीडियो आप सारे ने वेखिया ने ज्यों ही यह घटनाक्रम वापरता उस तो बाद DGP गौरव यादव वह चंडीगढ़ तो अमृतसर साहब लिए रवाना होंगे ने कुछ समय बाद अमृतसर साहब पहुंचते हैं उत्थे दौरा करते हैं इसे दरम्यान कुमर विजय प्रताप का एक बयान सामने आता कुमर विजय प्रताप उत्थे गौड़ा गेड़ा देंदे ने वो कहंदे ने मेरी सरकार आ मैं की कहा इन्ना कह के बहुत कुछ कह गए मेरी सरकार आ मैं की कह सकता इन्ना कह के बहुत कुछ कह गए नाल एक पॉइंट जोड़ गए कि यह पुलिस का फेलीयर आ पुलिस का फेलीयर तो नजर आ ही रहा है हुण इन्ने गनमैन इन्नी पुलिस दूजा यह कि इन्होंने जिहड़ियां सुरक्षा एजेंसियां ने कदी खतर रहे हैं सुरक्षा एजेंसियां तो पहला पता होना चाहिए कि किहड़ा बंदे लई खतरा है किहड़ा की घटनाक्रम है जदों विवाद पैदा होंदा तां उहनूं रोकण दे लई उह की करदे ने सिक्योरिटी फोर्सेस की करदियां ने और मैनूं इह वी पता लग्गिया कि घटनाक्रम तों बाद रात नूं हुण तों थोड़ा समां पहले ही एक कैबिनेट मंत्री अमृतसर साहब दे नाल जुड़े हुए पंजाब दे उह परिवार कोले गए सी लेकिन उहनां दा बहुत सख्त विरोध हैगा जिहड़ा ਉਹ ਕੀਤਾ ਗਿਆ ਕਿਉਂਕਿ ਸੁਧੀਰ ਸੂਰੀ ਦੇ ਹਮਾਇਤੀ ਨੇ ਜਿਹੜੇ ਉਹ ਧਰਨੇ ਦੇ ਉੱਤੇ ਵੀ ਬੈਠ ਗਏ ਹਸਪੀਟਲ ਦੇ ਬਾਹਰ ਔਰ ਉਹਨਾਂ ਨੇ ਉੱਥੇ ਵੀ ਕਹਿਤਾ ਕਿ ਅਸੀਂ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਾਂਗੇ ਜਦੋਂ ਤੱਕ ਸੁਧੀਰ ਸੂਰੀ ਨੂੰ ਸ਼ਹੀਦ ਦਾ ਦਰਜਾ ਗਿਆ ਜਿਹੜਾ ਪੰਜਾਬ ਸਰਕਾਰ ਉਹ ਨਹੀਂ ਦਿੰਦੀ ਜੀ ਕੱਲ੍ਹ ਨੂੰ ਬੰਦ ਦਾ ਸੱਦਾ ਵੀ ਜਿਹੜਾ ਸਿਵ ਸੈਨਾ ਦੇ ਵੱਲੋਂ ਦਿੱਤਾ ਗਿਆ ਗਾ ਹਾਲਾਂਕਿ ਹੁਣ ਤੱਕ ਦੀ ਜਿਹੜੀ ਗਿੱਲ ਸਾਹਿਬ ਗੱਲ ਸਾਹਮਣੇ ਆਈ ਹੈ ਦੇਖੋ ਇਹਨੂੰ ਕਿਸੇ ਵੀ ਕਮਿਊਨਿਟੀ ਦੇ ਨਾਲ ਨਹੀਂ ਜੋੜਿਆ ਜਾ ਸਕਦਾ ਇਸ ਕਤਲ ਦੇ ਬਾਰੇ ਦੇ ਵਿੱਚ ਅਜੇ ਤੱਕ DGP ने कोई गल स्पष्ट नहीं की क्यों होया की कारण है इंटरनल कोई लड़ाई है जिवें उन्होंने उसे धरना लाया सी कोई लोकल मतलब कंट्राडिक्शन थी जा मौके ते बनी है जा प्री प्लैंड थी अजे तक इहदे उत्ते कुछ नहीं कहा जा सकता सो इस करके जेडे सोशल मीडिया अदारे ने चाहे मीडिया के बड़े बड़े चैनल ने जेडे किसी कम्यूनिटी के खिलाफ भड़काऊ बयानबाजी होंगी वह गलत आ अजे तक इस घटना के बारे के कोई स्पष्टीकरण हैगा जिहड़ा नहीं आया क्योंकि कई बार इदां भी हुंदा हैगा कि किसी व्यक्ति का कोई निजी मसला हुंदा है किसी व्यक्ति का कोई निजी रौला हुंदा है इह भी हो सकदा हैगा बहुत सारे पहलू इस घटनाक्रम दे हो सकते हैं जदों तक इस घटनाक्रम दे बारे दे विच स्पष्टली फैक्ट नहीं आ जांदे की कारण है की घटनाक्रम है उस नौजवान का की पिछोकड़ा उदों तक मैनूं लगदा हैगा कि जो व्यक्ति भड़काऊ बयान दे रहे ने जो भड़काऊ विचार दे रहे ने वह नहीं आने चाहिए उदों तक ये सारिया चीजा ने जिहड़ियां वह रुकनिया चाहीदियां ने नहीं तो मतलब माहौल पंजाब का शांत माहौल है शांत माहौल दे विच रोड़े मारन दे जतन हो रहे ने अज अमृतसर साहब दे विच एक घटनाक्रम होया कल अमृतसर साहब दे विच प्रधानमंत्री जी आ रहे ने उन्हां दा चलो दौरा सुभाविक आ पहलां उन्होंने आना प्री प्लैंड आ 5 जून नूं उन्होंने ब्यास दे विच जाणा गा हालांकि इस घटनाक्रम के नाल कोई मतलब उस गल का लागा देगा नहीं है लेकिन उस तो एन एक दिन पहला जो घटनाक्रम मतलब अमृतसर साहब के वापरिया गा उस तो बाद कलू की हालात बनते हैं आस भी दे ही करें पंजाब के शांति बनी रहेगी अजे तक मतलब भाईचारक एकता भाईचारक सांझ शांति है जी बनी हुई है कुछ लोग ने जोड़े मतलब विवादित बयान दे के कुछ अदारे ने कुछ मीडिया वाले ने मतलब वो आपकी TRP के लिए व्यूज के लिए शेयर के लिए अजिहा माहौल है जिहड़ा क्रिएट करना चाहते हैं ताकि लोग उन्होंने वध सुन सत्तियां सत्तियां गल्लां लोग वध सुन सो इस दे नालों मतलब पंजाब दे की मसले ने पंजाब दे की रौले ने अज पंजाब एक बहुत वड्डी त्रासदी का सामना कर रहा है जिहनूं मतलब पंजाबी बोलदे इलाके चंडीगढ़ का मसला
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮਸਲਾ, ਸਾਡਾ ਪਾਣੀ ਧਰਤੀ ਦੇ ਹੇਠਾਂ ਖਤਮ ਹੋ ਰਿਹਾ, ਸਾਡੇ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜ ਰਿਹਾ, ਉਹਦਾ ਮਸਲਾ, SYL ਦਾ ਮਸਲਾ, ਮਸਲੇ ਸਾਡੇ ਕੋਲੇ ਬਹੁਤ ਨੇ। ਲੇਕਿਨ ਉਹਨਾਂ ਜਿਹੜੇ ਸਾਡੇ ਮਤਲਬ ਜੁੜੇ ਹੋਏ ਸਾਡੀ ਜ਼ਿੰਦਗੀ ਦੇ ਨਾਲ, ਸਾਡੇ ਲੋਕਾਂ ਦੇ ਨਾਲ, ਸਾਡੇ ਪੰਜਾਬ ਦੇ ਨਾਲ ਜੁੜੇ ਹੋਏ ਮਸਲੇ ਨੇ, ਉਹਨਾਂ ਤੋਂ ਟੁੱਟ ਕੇ ਜੇ ਅਸੀਂ ਮਤਲਬ ਵੱਖ ਵੱਖ ਮਸਲਿਆਂ ਦੇ ਉੱਤੇ ਆਪਸੀ ਉਲਝਾਂਗੇ, ਦੋ ਕਮਿਊਨਿਟੀ ਦੇ ਕਲੈਸ਼ ਦੇ ਵਿੱਚ ਉਲਝਾਂਗੇ, ਤਾਂ ਉਹਦਾ ਨੁਕਸਾਨ ਪੰਜਾਬ ਦੇ ਲਈ ਹੋਵੇਗਾ। ਜੀ ਕਿਰਨ, ਕੜੀ ਨਹੀਂ ਜੁੜਦੀ, ਸੂਈਆ ਏਜੰਸੀ ਪੁਲਿਸ ਸਤਰਕ ਹੋ ਸਕਦੀ ਹੈ ਜੇ ਕੋਈ ਗੱਲ, ਉਹ ਕਹਿ ਤਾਂ ਰਹੇ ਨੇ ਸ਼ਿਵ ਸੈਨਾ ਵਾਲੇ ਵੀ ਨਿੱਤ ਸਾਨੂੰ ਥਰੈਟਨਿੰਗ ਹੁੰਦੀ ਸੀ, ਪਰ ਕੁਦਰਤ ਵੇਖੋ ਬਈ, ਉੱਥੇ ਗੋਪਾਲ ਮੰਦਰ ਹੈ, ਉੱਥੇ ਉਹਨੇ ਕਿਹਾ ਕੂੜਾ ਕਰਕਟ ਅਤੇ ਦੇਵੀ ਦੇਵਤਿਆਂ ਦੀਆਂ ਇੱਥੇ ਫੋਟੋਆਂ ਪਈਆਂ, ਇਹਨੂੰ ਚੱਕੋ ਅਤੇ ਪ੍ਰਧਾਨ ਨਾਲ ਸਿੱਧੀ ਗੱਲ ਹੁੰਦੀ ਹੈ, ਸਾਲੇ ਸਾਲੇ ਦੀ ਗੱਲ ਹੁੰਦੀ ਹੈ, ਪ੍ਰਧਾਨਗੀ ਦਾ ਰੌਲਾ ਪੈਂਦਾ, ਅਤੇ ਉੱਥੇ ਉਹ ਮੁੰਡੇ ਦੀ ਦੁਕਾਨ ਹੈ ਸਨੀ ਦੀ, ਉਹਦੇ ਕੋਲ ਲਾਇਸੈਂਸਡ ਉਹਦਾ ਵੈਪਨ ਹੈ, ਉਹਦੀ ਗੱਡੀ ਖੜ੍ਹੀ ਆ ਬਾਹਰ, ਉਹ 'ਤੇ ਵਾਰਸ ਪੰਜਾਬ ਦੇ ਸਟਿੱਕਰ ਲੱਗੇ ਹੋਏ ਨੇ, ਅਤੇ ਕੁਦਰਤ ਦੇਖੋ ਬਈ, ਉਹ ਫਿਰ ਇਹਦਾ ਮਤਲਬ ਵੀ ਖੜ੍ਹੇ ਪੈਰ ਉਹਨੇ ਉਹਨੂੰ ਵੇਖਿਆ, ਤੈਸ਼ 'ਚ ਆ ਗਿਆ, ਉਹਦਾ ਕੌਮ ਬਾਰੇ ਜਾਂ ਸਿੱਖਾਂ ਬਾਰੇ ਕੁਛ ਸ਼ਬਦ ਬੋਲੇ ਹੋਏ, ਜਾਂ ਜਿਹਦੇ 'ਚੋਂ ਇੱਕ ਵਾਰ ਕਹਿੰਦਾ ਮਹਿੰਗੇ ਫੋਨ ਨਾ, ਹਿੰਦੂ ਭਾਈਚਾਰੇ ਨੂੰ ਕਹਿੰਦਾ ਵੈਪਨ ਲਓ, ਮਹਿੰਗੇ ਫੋਨ ਨਾ ਲਓ, ਉਹਨੂੰ ਬਾਬਾ ਜੀ ਕਹਿ ਰਹੇ ਨੇ, ਅਤੇ ਉਹਦੇ ਬਾਅਦ ਚਲੋ ਕੋਈ ਵੀ ਆ, ਕਿਸੇ ਦੀ ਕਿਸੇ 'ਤੇ ਸ਼ਰਧਾ ਹੋ ਸਕਦੀ, ਮੈਨੂੰ ਇਹਦੇ ਨਾਲ ਕੋਈ ਨਹੀਂ, ਪਰ ਮੈਂ ਇਹ, ਮੈਨੂੰ ਉਹ ਗੱਲ ਹਾਜ਼ਮ ਨਹੀਂ ਆ ਰਹੀ ਵੀ ਕਾਰੋਬਾਰੀ ਭਾਈਚਾਰਾ ਸਾਡਾ ਜਿਹੜਾ ਕਾਰੋਬਾਰ ਨੂੰ ਸਭ ਤੋਂ ਉੱਤਮ ਸਮਝਦਾ, ਦਰਬਾਰ ਸਾਹਿਬ ਦੇ ਕੋਲ ਦੀ ਸਕੂਟਰਾਂ ਦੇ ਕੋਲ ਦੀ ਲੰਘੇ ਸਿਰ ਨਵਾ ਕੇ ਲੰਘ ਜਾਂਦੇ ਨੇ, ਦੁਕਾਨ ਖੋਲ੍ਹਣੀ ਹੈ, ਇਹ ਗੱਲ ਬਣਦੀ ਪਤਾ ਨਹੀਂ ਕਿਵੇਂ ਬਣੀ, ਫਿਰ ਕੁਦਰਤ ਜਾਂ ਇਹਨੂੰ ਕਹਿ ਲਓ, ਪਰ ਸਮਝੋ ਬਾਹਰ ਹੈ ਜੀ ਇਹ ਗੱਲ, ਜਿਵੇਂ ਤੁਸੀਂ ਗੱਲ ਕਹੀ ਹੈ। ਬਾਕੀ ਜੀ ਇਹ ਮਤਲਬ ਜਿਹੜੇ ਫੈਕਟ ਨੇ ਉਹ ਅਸਲ ਦੇ ਵਿੱਚ ਜੁੜਦੇ ਨੀ, ਕੜੀਆਂ ਮਤਲਬ ਉਸ ਰੂਪ ਦੇ ਵਿੱਚ ਸਾਹਮਣੇ ਨੀ ਆਉਂਦੀਆਂ। ਇਹ ਤਾਂ ਮਤਲਬ ਵੀ ਉਹਦੀ ਉੱਥੇ ਦੁਕਾਨ ਵੀ ਮਤਲਬ ਵਧੀਆ ਉਹਦੀ ਨਜ਼ਰ ਆ ਰਹੀ ਹੈ, ਔਰ ਉਹਦੀ ਉੱਥੇ ਦੁਕਾਨ ਦਾ ਹੋਣਾ, ਹੁਣ ਕੋਈ ਐਂ ਤਾਂ ਕਹਿ ਨੀ ਸਕਦਾ ਵੀ ਉਹਨੇ ਉੱਥੇ ਪਹਿਲਾਂ ਜਾ ਕੇ ਦੁਕਾਨ ਲੈ ਲਈ ਸੀ, ਰੈਕੀ ਕਰਨ ਦੇ ਮਾਰੇ ਨੇ, ਇਹ ਤਾਂ ਹੋ ਨੀ ਸਕਦੀਆਂ ਗੱਲਾਂ। ਤਾਂ ਇਹ ਸਾਰੀਆਂ ਚੀਜ਼ਾਂ ਅਸਲ ਦੇ ਵਿੱਚ ਹੁਣ DGP ਨੂੰ ਕੱਲ ਨੂੰ ਪ੍ਰੈਸ ਕਾਨਫਰੰਸ ਹੋ ਸਕਦਾ ਦੁਬਾਰੇ ਕਰਨਾ, ਜਮਤਸਰ ਸਾਹਿਬ ਦੇ ਵਿੱਚ ਹੀ ਨੇ ਉਹ ਕੀ ਚੀਜ਼ਾਂ ਸਾਹਮਣੇ ਲੈ ਕੇ ਆਉਂਦੇ ਨੇ, ਜਾਂ ਹੋ ਸਕਦਾ ਕੁੰਵਰ ਵਿਜੇ ਪ੍ਰਤਾਪ ਇਹਨਾਂ ਚੀਜ਼ਾਂ ਦੇ ਉੱਤੇ ਬੋਲਣ, ਤਾਂ ਇਹ ਚੀਜ਼ਾਂ ਮਤਲਬ ਸਾਹਮਣੇ ਆ ਸਕਦੀਆਂ ਨੇ। ਲੇਕਿਨ ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ ਤੋਂ ਮਾਹੌਲ ਬਣਿਆ ਹੋਇਆ ਗਿੱਲ ਸਾਹਿਬ, ਉਹ ਮਾਹੌਲ ਮਤਲਬ ਪੰਜਾਬ ਦੇ ਵਿੱਚ ਆਏ ਸਿੱਧੂ ਮੂਸੇਵਾਲਾ ਦਾ ਕਤਲ ਹੈ, ਉਸ ਤੋਂ ਪਹਿਲਾਂ ਦੀਆਂ ਘਟਨਾਵਾਂ ਨੇ, ਉਸ ਤੋਂ ਬਾਅਦ ਦੀਆਂ ਘਟਨਾਵਾਂ ਨੇ, ਜੋ ਮਤਲਬ ਵਾਪਰ ਰਿਹਾ, ਉਹ ਮਤਲਬ ਸਾਰਾ ਗਾ ਜਿਹੜਾ ਉਹ ਪੰਜਾਬ ਦੀ ਜਿਹੜੀ ਸ਼ਾਂਤੀ ਆ, ਜਿਹੜਾ ਪੰਜਾਬ ਦਾ ਭਾਈਚਾਰਕ ਏਕਤਾ ਗਾ, ਉਹਨੂੰ ਕਿਤੇ ਨਾ ਕਿਤੇ ਮਤਲਬ ਭੰਗ ਕਰਨ ਵਾਲੀ ਹਾਲਤ ਹੈ। ਮਤਲਬ ਐਂ ਲੱਗਦਾ ਪੰਜਾਬ ਸਰਕਾਰ ਤੋਂ ਵੀ ਚੀਜ਼ਾਂ ਉਸ ਰੂਪ ਦੇ ਵਿੱਚ ਸਿੱਟ ਨਹੀਂ ਆ ਰਹੀਆਂ। ਜੀ ਅੱਛਾ, ਬੀਬੀ ਜਗੀਰ ਕੌਰ ਦੇ ਹੰਝੂ ਸੁੱਕੇ ਕਿ ਨਹੀਂ ਹਲੇ? ਔਖਾ ਹੋਇਆ ਪਿਆ, ਕਹਿੰਦੀ ਜਿੱਦਣ ਟੌੜਾ ਮੇਰੇ ਤੋਂ ਠਕਵਾਉਣਾ ਸੀ ਉੱਦਣ ਮੈਨੂੰ ਕਾਇਮ ਕਰਤਾ, ਅਤੇ ਹੁਣ ਮੈਨੂੰ ਬੜੇ ਬਾਦਲ ਉਹਨਾਂ ਦੀ ਕਹਿੰਦੇ ਗੱਲ ਚੱਲੇ ਗਈ, ਛੋਟਾ ਤਾਂ ਸਮਝਦਾ ਨਹੀਂ। ਛੋਟਾ ਵੀ ਕਹਿੰਦੀ ਹੈ ਨਹੀਂ ਲੀਡਰ, ਛੋਟਾ ਵੀ ਬਿਜ਼ਨਸ ਵਾਲਾ, ਲੀਡਰ ਤਾਂ ਇਹਨਾਂ ਦੇ ਵਿੱਚ ਮਜੀਠੀਆ ਹੀ ਆ, ਇਕੱਲਾ ਮਜੀਠੀਏ ਦੇ ਰਾਹੀਂ ਗੱਲ ਹਰਸਿਮਰਤ ਵੱਲ ਨੂੰ ਲੈ ਕੇ ਜਾ ਰਹੀ ਹੈ ਬੀਬੀ, ਤੇ ਮੈਨੂੰ ਇਉਂ ਲੱਗਦਾ ਵੀ ਕਿਤੇ ਬਾਜੀ ਉਹਨਾਂ 9 ਤਰੀਕ ਨੂੰ ਬੀਬੀ ਮਾਰ ਜਾਏ। ਗਿੱਲ ਸਾਹਿਬ, ਬੀਬੀ ਅਗਲੀ ਵਾਰ ਬਾਜੀ ਮਾਰ ਜੂਗੀ ਲੱਗਦਾ, ਕਿਉਂਕਿ ਜਿਹੜੀ ਪੋਜੀਸ਼ਨ ਬਣ ਰਹੀ ਹੈ ਨਾ, ਪੋਜੀਸ਼ਨ ਅਸਲ ਦੇ ਵਿੱਚ ਇਹ ਬਣ ਰਹੀ ਹੈਗੀ ਕਿ ਬੀਬੀ ਕਈ ਗੱਲਾਂ ਦੇ ਵਿੱਚ ਜਿੱਤ ਰਹੀ ਆ। ਪਹਿਲੀ ਗੱਲ ਇਹ ਕਿ ਲਿਫਾਫਾ ਕਲਚਰ ਜਿਹੜਾ ਬੀਬੀ ਨੇ ਸਵਾਲ ਉਠਾਇਆ ਸੀ, ਹਾਲਾਂਕਿ 4 ਵਾਰ ਬੀਬੀ ਦਾ ਨਾਂ ਵੀ ਲਿਫਾਫੇ ਚੋਂ ਨਿਕਲਿਆ, ਗੱਲ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਉਦੋਂ ਬੀਬੀ ਵੀ ਬੜੀ ਖੁਸ਼ ਹੁੰਦੀ ਸੀ, ਇਸ ਗੱਲ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਇੱਕ ਅਕਾਲੀ ਲੀਡਰ ਨੂੰ ਮੈਂ ਸੁਣ ਰਿਹਾ ਸੀ ਬਹੁਤ ਵੱਡੇ ਨੂੰ, ਕਹਿੰਦਾ ਅਸੀਂ ਬੀਬੀ ਖਾਤਰ ਬਹੁਤ ਕੁਛ ਝੱਲਿਆ ਅਕਾਲੀ ਦਲ ਨੇ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਜਦੋਂ ਉਹਨਾਂ ਦੀ ਬੇਟੀ ਦੀ ਮੌਤ ਵਾਲਾ ਸਾਰਾ ਘਟਨਾਕ੍ਰਮ ਚੱਲਿਆ, ਤਾਂ ਉਹ ਉਸ ਗੱਲ ਬਾਰੇ ਪਾਸੇ ਨੂੰ ਇਸ਼ਾਰਾ ਕਰਦਾ ਵੀ ਉਦੋਂ ਅਸੀਂ ਬਹੁਤ ਕੁਛ ਝੱਲਿਆ। ਤਾਂ ਹੁਣ ਸਵਾਲ ਗਿੱਲ ਸਾਹਿਬ ਇੱਥੇ ਜਾ ਕੇ ਖੜਾ ਹੋ ਗਿਆ ਕਿ ਅੱਜ ਸੁਖਬੀਰ ਬਾਦਲ ਹੋਰਾਂ ਨੂੰ ਕੈਂਡੀਡੇਟ ਅਨਾਊਂਸ ਕਰਨਾ ਪਿਆ, ਨਹੀਂ ਤਾਂ ਇਹ ਹੁੰਦਾ ਨਾ 9 ਨਵੰਬਰ ਨੂੰ ਇਲੈਕਸ਼ਨ ਹੋਣੀ ਹੈ ਪ੍ਰਧਾਨ ਦੀ ਔਰ ਅੰਤਰਿਮ ਕਮੇਟੀ ਦੀ, ਔਰ 9 ਨਵੰਬਰ ਦੀ ਇਲੈਕਸ਼ਨ ਤੋਂ ਪਹਿਲਾਂ ਹੀ ਜਿਹੜਾ ਗਾ ਉਹ ਉਮੀਦਵਾਰ ਅਨਾਊਂਸ ਕਰਨਾ ਪਿਆ, ਨਹੀਂ ਅੱਜ ਤੱਕ ਕਦੇ ਹੋਇਆ ਨਹੀਂ ਸੀਗਾ। ਅੱਜ ਤੱਕ ਜਦੋਂ ਦੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਹੱਥ ਕਮਾਂਡ ਆਈ ਹੈ, ਇਹੀ ਹੁੰਦਾ ਸੀਗਾ ਕਿ ਐਨ ਮੌਕੇ ਦੇ ਉੱਤੇ ਜਾ ਕੇ ਸਾਰੇ ਕਮੇਟੀ ਮੈਂਬਰਾਂ ਤੋਂ ਲੈ ਜਾਂਦੇ ਸੀ ਅਧਿਕਾਰ ਕੇ ਪ੍ਰਧਾਨ ਸਾਹਿਬ ਜਿਹਨੂੰ ਮਰਜ਼ੀ ਪ੍ਰਧਾਨ ਚੁਣ ਦੇਣ, ਉਸ ਤੋਂ ਬਾਅਦ ਪ੍ਰਧਾਨ ਸਾਹਿਬ ਦੇ ਲਿਫਾਫੇ ਦੇ ਵਿੱਚੋਂ ਮਤਲਬ ਇੱਕ ਨਾਂ ਗਾ ਜਿਹੜਾ ਉਹ ਆਉਂਦਾ ਹੁੰਦਾ ਸੀਗਾ, ਜਿਹਦੇ 4 ਵਾਰ ਬੀਬੀ ਜਗੀਰ ਕੌਰ ਦਾ ਆਇਆ ਤੇ ਐਡਵੋਕੇਟ ਧਾਮੀ ਸਾਹਿਬ ਦਾ ਆਇਆ,
ਤਾਂ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅੱਜ ਸੁਖਬੀਰ ਬਾਦਲ ਨੇ ਪ੍ਰਧਾਨਗੀ ਦਾ ਕੈਂਡੀਡੇਟ ਅਨਾਊਂਸ ਕਰਤਾ। ਹੁਣ ਇੱਕ ਪਾਸੇ ਤਾਂ ਇਹ ਹੋ ਗਏ, ਜਿਹੜਾ ਦੂਸਰਾ ਪਾਸਾ ਗਾ ਜਿਹੜਾ ਕਹਿ ਲਈਏ ਆਪਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਵਿਰੋਧੀ ਧੜਾ, ਉਹ ਸਾਰੇ ਇਕਜੁੱਟ ਨਜ਼ਰ ਆ ਰਹੇ ਨੇ। ਉਹਨਾਂ ਨੇ ਪਿਛਲੀ ਵਾਰ ਮਿੱਠੂ ਸਿੰਘ ਚਾਹੁੰਦੇ ਕਿ ਸਾਡੇ ਬਰਨਾਲੇ ਜ਼ਿਲ੍ਹੇ ਦੇ ਸਾਬਕਾ ਮਾਸਟਰ ਨੇ, ਰਿਟਾਇਰਡ ਸੇਵਾ ਮੁਕਤ ਅਧਿਆਪਕ ਨੇ, ਤਾਂ ਉਹਨਾਂ ਨੇ ਚੋਣ ਲੜੀ ਸੀ। ਹੁਣ ਮਿੱਠੂ ਸਿੰਘ ਕਾਨੇ ਕੇ ਵਾਲਾ ਜਿਹੜਾ ਧੜਾ ਹੈਗਾ, ਉਹ ਸੁਖਦੇਵ ਸਿੰਘ ਢੀਂਡਸਾ ਦਾ ਧੜਾ ਹੈ, ਉਹ ਧੜਾ ਬੀਬੀ ਜਗੀਰ ਕੌਰ ਨੂੰ ਆਪਦਾ ਲੀਡਰ ਮੰਨ ਕੇ ਚੋਣ ਲੜਾ ਰਿਹਾ। ਹੁਣ ਦੋ ਜਣਿਆਂ ਦੇ ਵਿੱਚ ਮੁਕਾਬਲਾ 9 ਨਵੰਬਰ ਨੂੰ ਹੋਣਾ ਹੈ। ਇੱਧਰੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਹੋਰਾਂ ਵਾਲੇ ਧੜੇ ਦੇ ਵੱਲੋਂ ਜਿਹੜਾ ਭਾਰੂ ਧੜਾ ਹੁਣ ਤੱਕ ਰਿਹਾ ਗਾ, ਉਹਦੇ ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਚੋਣ ਲੜਨਗੇ ਪ੍ਰਧਾਨਗੀ ਦੀ। ਤੇ ਦੂਸਰਾ ਗਾ ਜਿਹੜਾ ਬਾਦਲਾਂ ਵਿਰੋਧੀ ਧੜਾ ਆਪਾਂ ਕਹਿ ਲਈਏ, ਉਹ ਸਾਰੇ ਇਕੱਠੇ ਨੇ। ਉਹਦੇ ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆ, ਉਹਦੇ ਚ ਹਰਿਆਣੇ ਵਾਲੇ ਵੀ ਨੇ, ਉਹਦੇ ਚ ਇਕਬਾਲ ਸਿੰਘ ਲਾਲਪੁਰਾ ਦਾ ਨਾਂ ਇਹ ਲੈ ਰਹੇ ਨੇ, ਉਹਦੇ ਚ ਮਨਜਿੰਦਰ ਸਿੰਘ ਸਿਰਸਾ ਵੀ ਆ। ਬੀਬੀ ਆਪ ਕਹਿੰਦੀ ਆ ਮੈਨੂੰ ਮਨਜਿੰਦਰ ਸਿੰਘ ਸਿਰਸਾ ਦਾ ਫੋਨ ਆਇਆ ਸੀਗਾ, ਔਰ ਉਹਨਾਂ ਨੇ ਕਿਹਾ ਸੀ ਦੱਸੋ ਜੀ, ਤਾਂ ਉਹ ਵੀ ਆ। ਉਹ ਮਤਲਬ ਸਾਰੇ ਬੀਬੀ ਜਗੀਰ ਕੌਰ ਨੂੰ ਪ੍ਰਧਾਨਗੀ ਦੀ ਚੋਣ ਲੜਾਉਣਗੇ। ਉਹਦੇ ਚੋਂ ਗਿੱਲ ਸਾਹਿਬ, ਹੁਣ ਗੱਲ ਇਹ ਹੈ ਵੀ 35 ਜਣਿਆਂ ਦੇ ਨਾਂ ਤਾਂ ਇਹ ਆਪ ਦੱਸ ਰਹੇ ਨੇ ਅਕਾਲੀ ਦਲ ਵਾਲੇ, ਕਿ ਇਕਬਾਲ ਸਿੰਘ ਲਾਲਪੁਰਾ ਨੇ 35 ਜਣਿਆਂ ਨੂੰ ਫੋਨ ਕੀਤੇ ਨੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ। ਤਾਂ ਉਹ 35 ਜਣੇ ਜਾਣੀ ਕਿ ਇਹਨਾਂ ਦੇ ਹਿਸਾਬ ਦੇ ਨਾਲ ਮਤਲਬ ਵੋਟਿੰਗ ਹੋ ਸਕਦੀ ਆ। ਔਰ ਉਸ ਤੋਂ ਪਹਿਲਾਂ ਵੀ ਮਤਲਬ ਮਿੱਠੂ ਸਿੰਘ ਕਾਨੇ ਕੇ ਹੋਰਾਂ ਦਾ ਜਿਹੜਾ ਧੜਾ ਹੈਗਾ, ਉਹ ਕਾਫੀ ਮਜ਼ਬੂਤ ਨਜ਼ਰ ਆ ਰਿਹਾ, ਹਾਲਾਂਕਿ ਇਹਨਾਂ ਦੇ ਮੁਕਾਬਲੇ ਉਹਨਾਂ ਮਜ਼ਬੂਤ ਨਹੀਂ ਹੈ ਜਿਹੜਾ ਮੇਨ ਸਟ੍ਰੀਮ ਧੜਾ ਹੈਗਾ। ਸੋ ਇਹਦੇ ਚ ਹੁਣ 9 ਨਵੰਬਰ ਦੀ ਚੋਣ ਦੇ ਵਿੱਚ ਗਿੱਲ ਸਾਹਿਬ, ਭਾਵੇਂ ਦੇਖੋ ਹਜੇ ਤੱਕ ਜੋ ਮੈਨੂੰ ਲੱਗਦਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕੈਂਡੀਡੇਟ ਜਿੱਤ ਜੂਗਾ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰੇ ਇਲੈਕਸ਼ਨ ਹੋਣੀ ਹੈਗੀ। ਇਹ ਤਾਂ ਹੁਣ ਸੈਂਟਰ ਤੇ ਨਿਰਭਰ ਕਰਦਾ ਕਿ ਕਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਉਂਦੇ ਨੇ। ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ, ਬੀਬੀ ਜਗੀਰ ਕੌਰ ਉਹਦੀ ਤਿਆਰੀ ਕਰ ਰਹੀ ਆ। ਇਹ ਤਾਂ ਅਸਲ ਦੇ ਵਿੱਚ ਇੱਕ ਅਭਿਆਸ ਹੈ, ਜਿਵੇਂ ਕਿ ਗਿੱਲ ਸਾਹਿਬ ਮੇਨ ਮੈਚ ਤੋਂ ਪਹਿਲਾਂ ਇੱਕ ਫਰੈਂਡਲੀ ਮੈਚ ਕਰਾ ਦਿੱਤਾ ਜਾਂਦਾ ਹੈਗਾ, ਅਸਲ ਦੇ ਵਿੱਚ ਇਹ ਤਾਂ ਅਭਿਆਸ ਦਾ ਮੈਚ ਹੈ। ਤਿਆਰੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦੀ ਹੋਣੀ ਹੈ, ਉਹਦੇ ਲਈ ਫੂਲਕਾ ਸਾਹਿਬ ਵੀ ਤਿਆਰ ਬੈਠੇ ਨੇ, ਖਾਤਾ ਕੁਛ ਇਕੱਠਾ ਕਰਿਆ ਹੋਇਆ ਅੰਦਰ ਖਾਤੇ, ਉਹ ਸਾਰਾ ਕੁਛ ਮਤਲਬ ਪੱਤੇ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਖੋਲੇ ਜਾਣੇ ਨੇ ਜੀ। ਲਓ ਜੀ, ਹੁਣ ਸਪੀਡ ਵਧਾਈਏ, ਖਬਰਾਂ ਖਾਸੀਆਂ ਨੇ, ਮਿੰਟ 4 ਨੇ ਮੇਰੇ ਕੋਲ। ਸਿੱਧੂ ਮੂਸੇ ਵਾਲੇ ਦੇ ਮਾਮਲੇ 'ਚ ਕਿਹੜੀ ਗਾਇਕਾ ਸੱਦੀ ਜੀ ਫਿਰ ਪੁਲਿਸ ਨੇ ਅੱਜ? ਗਿੱਲ ਸਾਹਿਬ ਦੇਖੋ, ਸਿੱਧੂ ਮੂਸੇ ਵਾਲਾ ਦੇ ਮਸਲੇ ਦੇ ਵਿੱਚ ਅਫਸਾਨਾ ਖਾਨ ਨੂੰ ਪਹਿਲਾਂ ਸੱਦਿਆ, ਅਫਸਾਨਾ ਖਾਨ ਤੋਂ ਬਾਅਦ ਇਹਨਾਂ ਨੇ ਜਿਹੜਾ ਗਾ ਮਨਕੀਰਤ ਔਲਖ, ਦਿਲਪ੍ਰੀਤ ਢਿੱਲੋਂ ਨੂੰ ਸੱਦਿਆ, ਔਰ ਅੱਜ ਜਿਹੜਾ ਗਾ ਉਹ ਜੈਨੀ ਜੌਲ ਨੂੰ ਸੱਦਿਆ। ਬੀ ਪਰਾਕ ਨੂੰ ਵੀ ਪਿਛਲੇ ਦਿਨਾਂ ਦੇ ਵਿੱਚ ਸੱਦੇ ਜਾਣ ਦੀ ਚਰਚਾ ਕੀ ਜਿਹੜੀ ਉਹ ਚੱਲ ਰਹੀ ਹੈ, ਹਾਲਾਂਕਿ ਗੱਲ ਪੁਖਤਾ ਰੂਪ ਸਾਹਮਣੇ ਨਹੀਂ ਆਈ, ਪਰ ਅੱਜ ਜੈਨੀ ਜੌਲ ਨੂੰ ਸੱਦਣ ਦੀ ਗੱਲ ਆ ਗਈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਔਰ ਇਹ ਵੀ ਪਤਾ ਲੱਗਿਆ ਕਿ 15 ਤੋਂ 20 ਗਾਇਕਾਂ ਦੀ ਲਿਸਟ ਲਈ ਕਰਦੀ ਐਨ ਆਈ ਏ, ਔਰ ਉਹਨਾਂ ਸਾਰਿਆਂ ਨੂੰ ਜਿਹੜਾ ਗਾ ਉਹ ਬੁਲਾ ਰਹੇ ਨੇ। ਇਹ ਜਿਹੜੇ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਹੋਏ ਔਰ ਜਿਨ੍ਹਾਂ ਦੇ ਗੀਤ ਐਲਬਮਾਂ ਆਈਆਂ ਪਿਛਲੇ ਸਮੇਂ ਦੇ ਵਿੱਚ, ਕਿਵੇਂ ਕਿੱਥੋਂ ਪੈਸਾ ਕੀ ਚੀਜ਼ਾਂ ਚੱਲੀਆਂ, ਖਾਸਾ ਕੁਛ ਸਵਾਲ ਨੇ ਜਿਹੜੇ ਉਹ ਪੁੱਛੇ ਜਾਂਦੇ ਨੇ। ਜਿਹੜੇ ਜਾ ਕੇ ਆਉਂਦੇ ਨੇ ਗਿੱਲ ਸਾਹਿਬ, ਉਹਨਾਂ ਦੇ ਜਾਣ ਦਾ ਤਰੀਕਾ ਵੀ ਇਹ ਆ, ਉਹ ਕਿਹੜਾ ਦੱਸ ਦੇਣ ਵੀ ਅਸੀਂ ਚੱਲੇ ਹਾਂ, ਉਹ ਪਹਿਲਾਂ ਫਿਰ ਭਾਜਪਾ ਵਾਲਿਆਂ ਨਾਲ ਸੰਪਰਕ ਕਰਨ ਲੱਗ ਜਾਂਦੇ ਨੇ, ਕਹਿੰਦੇ ਗਾਇਕ ਵੀ ਹੁਣ ਸਾਨੂੰ ਬੁਲਾਇਆ ਜੀ, ਕਿਵੇਂ ਕਰੀਏ ਜੀ। ਭਾਰਤ ਭੂਸ਼ਣ ਦੇ ਕਿਹੜੇ ਨਜ਼ਦੀਕੀ ਨੇ ਨਵੀਂ ਜਿਹਦੀ ਲਿਸਟ ਆਈ ਆ ਬਾਹਰ? ਗਿੱਲ ਸਾਹਿਬ, ਇਹਨਾਂ ਦੇ ਦੋ ਨਜ਼ਦੀਕੀ ਨੇ, ਇਹ ਦੋਨੇ ਹੀ ਅਸਲ ਦੇ ਵਿੱਚ ਇਸ ਵਕਤ ਗ੍ਰਿਫਤ ਦੇ ਵਿੱਚੋਂ ਬਾਹਰ ਨੇ। ਇੱਕ ਤਾਂ ਇਹਦਾ PA ਆ, ਉਹ ਅਜੇ ਤੱਕ ਫੜਿਆ ਨਹੀਂ ਗਿਆ, ਉਹਦਾ ਮਤਲਬ ਪੁਲਿਸ ਨੇ ਵਾਰੰਟ ਜਾਰੀ ਕਰਤੇ, ਹੁਣ ਅਦਾਲਤ ਨੇ ਉਹਨੂੰ ਭਗੌੜਾ ਐਲਾਨਣ ਦੀ ਪ੍ਰਕਿਰਿਆ ਸ਼ੁਰੂ ਕਰਤੀ, 19 ਨਵੰਬਰ ਨੂੰ ਦੋਨਾਂ ਨੂੰ ਭਗੌੜਾ ਲਾਣ ਸਕਦੀ ਆ ਅਦਾਲਤ, ਔਰ ਵਿਜੀਲੈਂਸ ਨੇ ਪੂਰੀ ਤਿਆਰੀ ਕਰ ਲਈ। ਇੱਕ ਦਾ ਨਾਂ ਤਾਂ ਹੈਗਾ ਮੀਨੂ ਪੰਕਜ, ਦੂਜਾ ਹੈਗਾ ਇੰਦਰਜੀਤ ਇੰਦੀ, ਪਰ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਚੋਂ ਇੱਕ ਜਾਣਾ ਰਵਨੀਤ ਬਿੱਟੂ ਦੇ ਨਾਲ ਦੇਖਿਆ ਗਿਆ, ਉਹਦੀਆਂ ਤਸਵੀਰਾਂ ਨਸ਼ਰ ਹੋਈਆਂ ਨੇ ਪਿਛਲੇ ਦਿਨਾਂ ਦੇ ਵਿੱਚੋਂ। ਇਹਨਾਂ ਚੋਂ ਭਾਰਤ ਭੂਸ਼ਣ ਆਸ਼ੂ ਦਾ PA ਆ ਜਿਹੜਾ, ਉਹ ਹੈਗਾ ਮੀਨੂ ਪੰਕਜ ਮਲਹੋਤਰਾ, ਤੇ ਭਾਰਤ ਭੂਸ਼ਣ ਆਸ਼ੂ ਦਾ ਸਭ ਤੋਂ ਨੇੜਲਾ ਬੰਦਾ ਗਾ ਜਿਹੜਾ ਉਦੋਂ ਟੈਚੀ ਫੜਨ ਵਾਲਾ ਸੀਗਾ, ਉਹ ਹੈਗਾ ਇੰਦਰਜੀਤ ਸਿੰਘ ਇੰਦੀ। ਇਹਨਾਂ ਦੋਨਾਂ ਦੇ ਅਦਾਲਤ ਨੇ ਗ੍ਰਿਫਤਾਰੀ ਵਾਰੰਟ ਨੇ ਜਿਹੜੇ ਜਾਰੀ ਕੀਤੇ ਨੇ। ਭਾਰਤ ਭੂਸ਼ਣ ਆਸ਼ੂ ਦੀਆਂ ਸਮੱਸਿਆਵਾਂ ਹੋਰ ਵੱਧ ਸਕਦੀਆਂ ਜੀ। ਗੁਜਰਾਤ ਦੇ ਵਿੱਚ ਪੰਜਾਬੀ ਗਰਜਾਤ ਇਹ ਕਹਿ ਦਿੰਦੇ ਨੇ, ਉਹਦੇ 'ਚ ਫਿਰ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਜੀ? ਆਮ ਆਦਮੀ ਪਾਰਟੀ ਨੇ ਅੱਜ ਹੀ ਮੁੱਖ ਮੰਤਰੀ ਦਾ ਚਿਹਰਾ ਗਿੱਲ ਸਾਹਿਬ ਜਿਹੜਾ ਉਹ ਉੱਥੇ ਐਲਾਨਿਆ ਹੈਗਾ। ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਦੇ ਚਿਹਰੇ ਦੇ ਲਈ ਇਸੂਦਾਨ ਗੜਵੀ ਨੂੰ ਜਿਹੜਾ ਗਾ ਉਹ ਉਮੀਦਵਾਰ ਲਾਣ ਦਿੱਤਾ ਗਾ।
ਇਹ ਸੁਦਾਨ ਗੜਬੀ ਆ ਜਿਹੜਾ ਇਹ 1982 ਦਾ ਜਨਮ ਹੈ ਇਹਦਾ ਪੱਤਰਕਾਰ ਹੈ ਇਹ ਗੁਜਰਾਤ ਦੀ ਸਥਾਨਕ ਮੀਡੀਆ ਦੇ ਨਾਲ ਜੁੜਿਆ ਹੋਇਆ ਔਰ ਉੱਥੋਂ ਦੇ ਜਿਹੜੇ ਲੋਕਲ ਚੈਨਲ ਆ ਗਿਆ ਉੱਥੋਂ ਦਾ ਗੁਜਰਾਤ ਦਾ ਉੱਥੇ ਇਹਨੇ ਮਤਲਬ ਕਾਫੀ ਆਪਦਾ ਨਾਮ ਬਣਾਇਆ ਸੀਗਾ ਔਰ ਇਹਨੂੰ ਜਿਹੜਾ ਕੈਂਡੀਡੇਟ ਆ ਸੀ ਐਮ ਦਾ ਉਹ ਅਰਵਿੰਦ ਕੇਜਰੀਵਾਲ ਨੇ ਅਨਾਊਂਸ ਕੀਤਾ ਹਾਲਾਂਕਿ ਕਾਂਗਰਸ ਪਾਰਟੀ ਦਾ ਇੱਕ ਵੱਡਾ ਲੀਡਰ ਜਿਹੜਾ ਉਹ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਚਲਾ ਗਿਆ ਸੀਗਾ ਇੰਦਰਨੀਲ ਔਰ ਉਹਨੂੰ ਲੱਗਦਾ ਸੀ ਕਿ ਮੁੱਖ ਮੰਤਰੀ ਕੈਂਡੀਡੇਟ ਬਣਾ ਸਕਦੇ ਲੇਕਿਨ ਕੇਜਰੀਵਾਲ ਨੇ ਉਹਨੂੰ ਬਣਾਇਆ ਨਹੀਂ ਔਰ ਉਹਦੇ ਬਾਰੇ ਮੈਨੂੰ ਪਤਾ ਲੱਗਿਆ ਵੀ ਉਹ ਦੁਬਾਰੇ ਕਾਂਗਰਸ 'ਚ ਮੁੜ ਗਿਆ ਘਰ ਵਾਪਸੀ ਕਰ ਗਿਆ ਵੀ ਮੁੱਖ ਮੰਤਰੀ ਵਾਲੀ ਦਾਲ ਗਲੀ ਨਹੀਂ ਆਪਾਂ ਇੱਥੇ ਕਰਨਾ ਚਲੋ ਘਰ ਨੂੰ ਜੀ ਦਿੱਲੀ ਨਗਰ ਨਿਗਮ ਦੀਆਂ ਚੋਣਾਂ ਵੀ ਆ ਗਈਆਂ ਉਹ ਵੀ ਆ ਗਈਆਂ ਜੀ ਭਾਜਪਾ ਵਾਲਿਆਂ ਨੂੰ ਲੱਗਿਆ ਵੀ ਦਿੱਲੀ ਦੇ ਵਿੱਚ ਵੀ ਚੋਣਾਂ ਕਰਾਓ ਮੈਨੂੰ ਲੱਗਦਾ ਵੀ ਇਹ ਕਿਤੇ ਗੁਜਰਾਤ ਜਾਂਦੇ ਨੇ ਕਿਤੇ ਹਿਮਾਚਲ ਜਾਂਦੇ ਨੇ ਦਿੱਲੀ 'ਚ ਹੀ ਉਲਝਣ ਤੇ ਦਿੱਲੀ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਭਾਜਪਾ ਜਿੱਤਦੀ ਆ ਰਹੀ ਆ ਪਿਛਲੇ ਸਮੇਂ ਤੋਂ ਐਤਕੀ ਦੇਖਦੇ ਹਾਂ ਕੀ ਬਣਦਾ ਜਿੱਦੇ ਗੁਜਰਾਤ ਤੇ ਹਿਮਾਚਲ ਦੇ ਨਤੀਜੇ ਆਉਣੇ ਉਹ ਇੱਕ ਦਿਨ ਪਹਿਲਾਂ ਦਿੱਲੀ ਵਾਲਿਆਂ ਦੇ ਆ ਜਾਣੇ ਨੇ ਜੀ ਆਖਰੀ ਖਬਰ 300 ਕਿਲੋਮੀਟਰ ਪਰਾਲੀ ਦਾ ਧੂੰਆਂ ਪੰਜਾਬ ਤੋਂ ਦਿੱਲੀ ਜਾ ਵੜਦਾ ਹੈ ਦਿੱਲੀ 'ਚ ਜਾ ਕੇ ਪੋਲਿਊਸ਼ਨ ਫੈਲਾਉਂਦਾ ਅਤੇ ਹਰਿਆਣੇ ਦੇ ਉੱਪਰ ਦੀ ਲੱਗ ਜਾਂਦਾ ਹਰਿਆਣੇ 'ਚ ਪੋਲਿਊਸ਼ਨ ਨਹੀਂ ਫੈਲਾਉਂਦਾ ਇਹਦੀ ਸਮਝਾਇਓ ਗੱਲ ਕੋਈ ਕੋਈ ਪਿੜ ਪੱਲੇ ਪੈਂਦੀ ਹੈ ਗਿੱਲ ਸਾਹਿਬ ਇਹ ਵੀ ਸਮਝੋ ਬਾਹਰ ਆ ਕਹਾਣੀ ਕੇਜਰੀਵਾਲ ਜਦੋਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਸੀ ਉਦੋਂ ਉਹਨਾਂ ਨੂੰ ਵੀ ਧੂੰਆਂ ਲੱਗਦਾ ਸੀ ਦਿੱਲੀ ਦੇ ਵਿੱਚ ਐਤਕੀ ਉਹਨਾਂ ਨੂੰ ਵੀ ਨਹੀਂ ਲੱਗਦਾ ਔਰ ਦੂਸਰੀ ਗੱਲ ਇਹ ਹੈਗੀ ਕਿ ਪੰਜਾਬ ਦਾ ਕਿਸਾਨ ਇਹਦੇ ਲਈ ਜ਼ਿੰਮੇਵਾਰ ਨੇ ਜਿਹੜੀ ਮੇਨ ਗੱਲ ਹੈ ਹਰਿਆਣੇ ਦੇ ਕਿਸਾਨ ਵੀ ਦੇਖੋ ਅੱਗ ਲਾਉਂਦੇ ਨੇ ਹਰਿਆਣੇ 'ਚ ਵੀ ਅੱਗ ਲੱਗਦੀ ਹੈ ਹਰਿਆਣੇ ਵਾਲਾ ਧੂੰਆਂ ਵੀ ਜਾਂਦਾ ਦਿੱਲੀ ਦਿੱਲੀ ਦੇ ਵਿੱਚ ਵੀ ਖੇਤੀ ਹੁੰਦੀ ਆ ਦਿੱਲੀ ਦੇ ਆਸ ਪਾਸ ਕਾਫੀ ਏਰੀਆ ਹੈਗਾ ਉੱਥੇ ਵੀ ਅੱਗਾਂ ਲੱਗਦੀਆਂ ਉੱਥੋਂ ਵੀ ਜਾਂਦਾ ਧੂੰਆਂ ਰਾਜਸਥਾਨ ਉੱਤਰ ਪ੍ਰਦੇਸ਼ ਉੱਥੇ ਵੀ ਲੱਗਦੀਆਂ ਨੇ ਅਗਲੇ ਵਿੱਚ ਦਿੱਲੀ ਦੇ ਵਿੱਚ ਆਪਦੇ 'ਚ ਹੀ ਪ੍ਰਦੂਸ਼ਣ ਬਹੁਤ ਹੈ ਇੰਨੇ ਵਹੀਕਲ ਇੰਨੀਆਂ ਫੈਕਟਰੀਆਂ ਇਹਦਾ ਗਿੱਲ ਸਾਹਿਬ ਅਸਲ ਵਿੱਚ ਗੱਲ ਇਹ ਹੈ ਵੀ ਜਦੋਂ ਤੌਕੇ ਤੌਕੇ ਨਾਲ ਤੌੜਾ ਭਰ ਜਾਂਦਾ ਨਾ ਉਹਦੇ ਜਦੋਂ ਇੱਕ ਤੌਕਾ ਵੀ ਵੱਧ ਪਊ ਉਹ ਡੁੱਲੂਗਾ ਉਹ ਜਿਹਨੇ ਇੱਕ ਤੌਕਾ ਵੱਧ ਪਾਤਾ ਉਹਨੂੰ ਫੜਨ ਨੂੰ ਪੈਂਦੇ ਨੇ ਉਹ ਹੁਣ ਤੱਕ ਜਿਹੜਾ ਤੌੜਾ ਭਰਿਆ ਉਹਨੂੰ ਕਿਉਂ ਨੀ ਫੜਦੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਜਿੰਨਾ ਜ਼ਿਆਦਾ ਆ ਉਹਦੀਆਂ ਹੱਲ ਕਿਉਂ ਨੀ ਕਰਦੇ ਉੱਥੋਂ ਇੰਡਸਟਰੀ ਕਿਉਂ ਨੀ ਬਾਹਰ ਕੱਢਦੇ ਦਿੱਲੀ ਚੋਂ ਕਿਉਂ ਨੀ ਉੱਥੇ ਵਹੀਕਲਾਂ ਦੇ ਉੱਤੇ ਪਾਬੰਦੀ ਲਾਉਂਦੇ ਭਾਈ ਉਹ ਪਬਲਿਕ ਟਰਾਂਸਪੋਰਟ ਹੈਗੀ ਆ ਇੱਥੋਂ ਇੱਥੇ ਜਾਣਾ ਦਿਨ ਰਾਤ ਬੱਸਾਂ ਚੱਲੀ ਜਾਂਦੀਆਂ ਦਿਨ ਰਾਤ ਰੇਲ ਗੱਡੀਆਂ ਚੱਲੀ ਜਾਂਦੀਆਂ ਮੈਟਰੋ ਚਲਾਤੀ ਕਿਉਂ ਆਪਦੀਆਂ ਆਪਦੀਆਂ ਕਾਰਾਂ ਖਿੱਚੀ ਫਿਰਦੇ ਨੇ ਜਿਹੜਾ ਮਿਨਿਸਟਰ ਜਾਂਦਾ ਦਿੱਲੀ ਗਿੱਲ ਸਾਹਿਬ 30-30 ਗੱਡੀਆਂ ਦੇ ਕਾਫਲੇ ਉਹਨਾਂ ਤੇ ਕਿਉਂ ਨੀ ਰੋਕ ਲਾਉਂਦੇ ਉਹ ਕਿਹੜਾ ਫੁੱਲ ਬਖੇਰਦੀਆਂ ਜਾਂਦੀਆਂ ਵੀ ਧੂੰਏ ਬਖੇਰਦੀਆਂ ਨੇ ਤਾਂ ਉੱਥੇ ਨੀ ਜ਼ੋਰ ਦਿੱਤਾ ਜਾਂਦਾ ਦੂਜੀ ਗੱਲ ਇਹ ਕਿ ਪਰਾਲੀ ਦੇ ਲਈ ਕਿਸਾਨ ਪੰਜਾਬ ਦਾ ਕਹਿ ਰਿਹਾ ਇੱਥੇ ਤਾਂ ਬਹੁਤ ਇਹਨਾਂ ਨੇ ਜ਼ੋਰ ਲਾ ਕੇ ਦੇਖਿਆ ਪੰਜਾਬ ਦੇ ਕਿਸਾਨ ਜ਼ੋਰ ਵੀ ਲਾ ਰਹੇ ਨੇ ਜਿਹੜੇ ਕਰ ਸਕਦੇ ਨੇ ਜਿਹਨਾਂ ਕੋਲ ਹੈਪੀ ਸੀਡਰ ਸੁਪਰ ਸੀਡਰ ਰੋਟਾਵੇਟਰ ਮਲਚਰ ਹੈਗੇ ਨੇ ਵੱਡੇ ਟਰੈਕਟਰ ਹੈਗੇ ਨੇ ਵੱਧ ਹਾਰਸ ਪਾਵਰ ਦੇ ਉਹ ਖੇਤ 'ਚ ਮਿਲਾ ਵੀ ਰਹੇ ਨੇ ਜਿਹੜੇ ਛੋਟੇ ਕਿਸਾਨ ਨੇ ਜਾਂ ਜਿਹਨਾਂ ਤੋਂ ਨਹੀਂ ਹੱਲ ਹੁੰਦਾ ਉਹ ਅੱਗ ਲਾ ਰਹੇ ਉਹ ਕਹਿੰਦੇ ਸਾਨੂੰ ਦੇ ਦਿਓ ਪੈਸੇ ਦੇ ਦਿਓ ਸਾਨੂੰ ਸਰਕਾਰ ਚੱਕ ਕੇ ਲੈ ਜੇ ਫੈਕਟਰੀਆਂ ਲਾ ਲਿਆ ਸੰਗਰੂਰ 'ਚ ਸਭ ਤੋਂ ਵੱਡਾ ਪਲਾਂਟ ਲਾਇਆ ਸੀ ਭਗਵੰਤ ਮਾਨ ਤੇ ਕੇਂਦਰੀ ਮੰਤਰੀ ਹਰਦੀਪ ਪੁਰੀ ਨੇ ਉਦਘਾਟਨ ਕੀਤਾ ਸੀ ਸਭ ਤੋਂ ਵੱਧ ਅੱਗ ਸੰਗਰੂਰ 'ਚ ਲਾਉਣੀ ਪੈ ਰਹੀ ਹੈ ਕਿਸਾਨਾਂ ਨੂੰ ਮਜ਼ਬੂਰੀ ਚੱਕ ਕੇ ਔਰ ਉਹ ਚੱਲ ਹੀ ਨਹੀਂ ਰਿਹਾ ਉਹ ਚੱਕ ਹੀ ਨਹੀਂ ਰਹੇ ਪਰਾਲੀ ਤੋ ਪਰਾਲੀ ਆ ਜਿਹੜੀ ਉਹਨੂੰ ਚੱਕ ਲੈ ਸਰਕਾਰ ਕਿਸਾਨ ਕਦੋਂ ਰੋਕਦੇ ਨੇ ਜਾਂ ਕਿਸਾਨਾਂ ਨੂੰ ਪੈਸੇ ਦੇ ਦੇ ਕਿਸਾਨ ਚੱਕ ਕੇ ਛੱਡੇ ਆਉਣਗੇ ਹੱਲ ਸਰਕਾਰ ਨਹੀਂ ਕਰਦੀ ਫੜਦੇ ਕਿਸਾਨਾਂ ਨੂੰ ਉਹਨੇ ਕਿਤੇ ਰੈੱਡ ਐਂਟਰੀ ਕਰਤੀ ਕਿਤੇ ਜੁਰਮਾਨਾ ਕਰਤਾ ਕਿਤੇ ਜਾ ਕੇ ਗਿੱਲ ਸਾਹਿਬ ਗ੍ਰਿਫਤਾਰੀਆਂ ਕਰਤੀਆਂ ਇਹ ਤਰੀਕਾ ਠੀਕ ਨਹੀਂ ਹੈ ਜੀ ਲਓ ਜੀ ਧੰਨਵਾਦ ਫਿਰ ਹੁਣ ਸੋਮਵਾਰ ਪਊਗੀ ਸਾਂਝ ਅਤੇ ਸੋਮਵਾਰ ਘੰਟਾ ਸਾਡਾ ਘੱਟ ਜਾਣਾ ਤੁਹਾਡਾ ਵੱਧ ਜਾਣਾ ਅਤੇ ਹੁਣ ਤਾਂ ਆਪਾਂ ਗੱਲ ਕਰਦੇ ਹਾਂ 11 ਵਜੇ ਨਾਲ ਤੁਹਾਡੇ ਨਾਲ ਫਿਰ ਅੱਧੀ ਰਾਤ ਹੋਇਆ ਕਰੋ ਹੁਣ 3 ਕੁ ਮਹੀਨੇ ਤੰਗੀ ਤੁਹਾਨੂੰ ਦੇਣੀ ਪੈਣੀ ਆ ਸਾਨੂੰ ਮਜਬੂਰੀ ਆ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਜੀ ਸਰ ਨਵਕਿਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ ਲਓ ਜੀ ਹੁਣ ਗੱਲਬਾਤ ਕਰਾਂਗੇ ਮਦਰ ਇੰਡੀਆ ਤੋਂ ਨਰੇਸ਼ ਸ਼ੁਕਲਾ ਜੀ ਨਾਲ ਅਤੇ ਸ਼ੁਕਲਾ ਜੀ ਦੇ ਨਾਲ ਸ਼ੁੱਕਰਵਾਰ ਦੀਆਂ ਗੱਲਾਂ ਬਾਤਾਂ ਹਾਸਾ ਖੇਡਾ ਸ਼ੁਕਲਾ ਜੀ ਸਤਿ ਸ੍ਰੀ ਅਕਾਲ ਹਾਂਜੀ ਭਾਅ ਜੀ ਤੁਹਾਨੂੰ ਤੇ ਪ੍ਰੋਗਰਾਮ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ ਇੰਨੀ ਮੀਂਹ ਦੇ ਵਿੱਚ ਵੀ ਖੁਸ਼ ਰਹਿਣਾ ਇਹਦੀ ਵੀ ਜੜੀ ਬੂਟੀ ਦੱਸੋ ਕਿਹੜੀ ਆ ਬਸ ਤੁਸੀਂ ਮੀਂਹ ਪਵੇ ਸਨੋ ਹੋਵੇ ਧੁੱਪ ਹੋਵੇ ਜੋ ਵੀ ਇਹ ਦਿਨ ਅੱਛਾ ਆ ਉਹ ਪਰਮਾਤਮਾ ਦਾ ਹੀ ਬਸ ਪ੍ਰਸ਼ਾਦ ਹੀ ਆ ਉਹਨੂੰ ਐਕਸੈਪਟ ਕਰੋ ਬਸ ਅੱਛਾ ਸ਼ੁਕਲਾ ਜੀ ਦੀਵਾਲੀ ਦੀ ਸੇਲ ਦੇ ਬਾਰੇ ਖਾਸ ਰੱਖੋ ਗੱਲਬਾਤ ਦੱਸੋ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਵੀ ਆ ਰਿਹਾ ਇਹਨੂੰ ਵੀ ਆਪਾਂ ਵੱਡੇ ਤਰੀਕੇ ਨਾਲ ਮਨਾਉਂਦੇ ਹਾਂ ਤੇ ਦੀਵਾਲੀ ਦੀ ਕੋਈ ਯਾਦ ਦੀਵਾਲੀ ਉੱਤੇ ਇਸ ਵਾਰ ਜਿਹੜੀ ਆ ਰੌਣਕਾਂ ਲੱਗੀਆਂ ਹੈਗੀਆਂ ਆਪਣੇ ਤਾਂ ਭੈਣ ਭਰਾ ਸਾਰੇ ਹੀ ਆਏ ਆ ਲੇਕਿਨ ਇਸ ਵਾਰ ਸ਼ੋਪ ਦੇ ਉੱਤੇ ਜਿਹੜੀ ਸ਼ੋਪਿੰਗ ਜ਼ਿਆਦਾ ਕੀਤੀ ਉਹ ਸਟੂਡੈਂਟ ਬਹੁਤ ਆਏ ਹੈ ਅੱਛਾ
हाँ बिकॉज मैं बिल्कुल स्पष्ट हाँ इन्ना पाठ पूजा का समान लैके गए वो बड़ी श्रद्धा ना समान लैके गए वो बड़ी बड़ी बिल्कुल रूह ना मना दिया वो लिस्टा घरों आई सी इंडिया तो टेलीफोन से करके मेरे मम्मी डैडी ने आहा किया मेरे मम्मी डैडी ने आहा किया और बड़ा ही अच्छा लगा मतलब 80% तकरीबन साढ़े वो स्टूडेंट बच्चे आया जो कि बहुत अच्छी गल हैगी। अच्छा जी ये आप हम शुरुआत दे विच पंजाब नू जाना बहुत ने जिहड़ी हेयर डाई शैंपू है उहदा समझायो जी। हाँ जी बिल्कुल पंजाब में तुम जाना है हूँ तो थोड़ा कई भैन भरावों के विचार आता हूँ मन च भी टैची पा लो कि वो पंप लीक ना कर जाए तो हम बिल्कुल नवा प्रोडक्ट आया है पानी की बोटल हैगी भी लिजा सकते हैं उत्ते टक्कन कोई पंप नहीं है जिनी लोड़ है तुम उन्ना यूज करो बालों लाओ तामी वो वाइट स्टफ वाइट ही पानी आना है जब धोओगे बालों तामी पानी आना है लेकिन 6 मिनट मगरों तुम धोओगे तो थोड़ा रंग बिल्कुल नैचुरल ब्लैक च आ जाएगा। बहुत ही अच्छा प्रोडक्ट है और थोड़ा वेस्ट नहीं होंगे और ये तकरीबन 3 हफ्ते की बजाय 4 हफ्ते थोड़े आराम निकल जाते हैं और ये असं काफ़ी अच्छी जो प्रोडक्ट पाए है थोड़े बालों में शाइनी और स्ट्रोंग भी करता है। अच्छा जी वाल टुटन की गल करिए शैंपू आ जिहड़ा वाल टुटनो बिल्कुल ही बंद कर दिंदा है वह केड़ा जी? ਉਹ ਜਿੰਜਰ ਸ਼ੈਂਪੂ ਹੈ ਮਦਰ ਇੰਡੀਆ ਦਾ ਤੁਸੀਂ ਜ਼ਰੂਰ ਟਰਾਈ ਕਰੋ ਜਿਹੜਾ ਵੀ ਭੈਣ ਭਰਾਵਾਂ ਦੇ ਵਾਲ ਟੁੱਟਦੇ ਆ ਝੜਦੇ ਹੈਗੇ ਆ ਤੁਸੀਂ ਉਹਨਾਂ ਲਈ ਮਦਰ ਇੰਡੀਆ ਦਾ ਜਿੰਜਰ ਸ਼ੈਂਪੂ ਇੱਕ ਵਾਰ ਜ਼ਰੂਰ ਟਰਾਈ ਕਰੋ 30 ਦਿਨ ਦੇ ਵਾਸਤੇ ਤੁਸੀਂ ਬਾਕੀ ਸੋਪ ਸ਼ੈਂਪੂ ਨਾ ਯੂਜ਼ ਕਰੋ ਇਹ ਸਾਡਾ ਪ੍ਰੋਡਕਟ ਯੂਜ਼ ਕਰੋ ਫਿਰ ਤੁਸੀਂ 30 ਦਿਨ ਮਗਰੋਂ ਸਾਨੂੰ ਕਾਲ ਕਰ ਸਕਦੇ ਹੋ ਤੁਹਾਨੂੰ ਕਿੰਨਾ ਅੱਛਾ ਰਿਸਪੋਂਸ ਮਿਲਦਾ ਜਿੰਨੇ ਵੀ ਭੈਣ ਭਰਾ ਲੈ ਕੇ ਗਏ ਆ ਬੱਚੇ ਵੀ ਲੈ ਕੇ ਜਾਂਦੇ ਹੈਗੇ ਉਹ ਬਹੁਤ ਖੁਸ਼ ਹੈਗੇ ਆ। ਚਾਰਕੋਲ ਵਾਲਾ ਇੱਕ ਸਾਬਣ ਵੀ ਆ ਗਿਆ ਭਲਾ? ਹਾਂਜੀ ਬਿਲਕੁਲ ਅੱਗੇ ਚਾਰਕੋਲ ਫੇਸ ਵਾਸ਼ ਆਉਂਦਾ ਸੀ ਹੁਣ ਚਾਰਕੋਲ ਦਾ ਸਾਬਣ ਹੈਗਾ ਬਿਲਕੁਲ ਚਾਰਕੋਲ ਦਾ ਸਾਬਣ 100% ਨੈਚੁਰਲ ਹੈਗਾ ਤੁਸੀਂ ਸਵੇਰੇ ਸ਼ਾਮ ਇਹਨਾਂ ਆਪਣਾ ਫੇਸ ਵਾਸ਼ ਕਰੋ ਤੁਹਾਡਾ ਚਿਹਰਾ ਵੀ ਗਲੋ ਕਰੇਗਾ ਜਿਹੜੇ ਤੁਹਾਡੇ ਬਲੈਕ ਮਾਰਕਸ ਅੱਖਾਂ 'ਤੇ ਆ ਜਾਂ ਪੁਰਾਣੇ ਕੁਛ ਮਾਰਕਸ ਹੈਗੇ ਆ ਉਹਨੂੰ ਵੀ ਕਾਫ਼ੀ ਆਫ ਕਰਨ ਵਿੱਚ ਰਾਹਤ ਦਿੰਦਾ। ਬਹੁਤ ਹੀ ਅੱਛਾ ਪ੍ਰੋਡਕਟ ਸਾਡਾ ਆਇਆ ਹੈ ਚਾਰਕੋਲ ਸੋਪ ਇਹ ਤੁਸੀਂ ਜ਼ਰੂਰ ਟਰਾਈ ਕਰੋ ਪਲੀਜ਼। ਅਤੇ ਨਾਲ ਹੁਣ ਠੰਡ ਦੇ ਸਮੇਂ ਆਯੁਰਵੇਦ ਦੀਆਂ ਜਿਹੜੀਆਂ ਚੀਜ਼ਾਂ ਆਪਣੇ ਕੋਲ ਸਭ ਤੋਂ ਵਧੀਆ ਤਾਂ ਗੱਲ ਹੁਣ ਠੰਡ ਦਾ ਹੁਣ ਸਮਾਂ ਜਿਹੜਾ ਆਪਣੇ ਸ਼ਿਲਾਜੀਤ ਲਿਕੁਇਡ ਜਿਹੜੀ ਜਿਹਨੂੰ ਪਰਖ ਹੈ ਤੁਸੀਂ ਮਾੜਾ ਜੇ ਸੁੰਘ ਕੇ ਦੇਖਦੇ ਹੋ ਤਾਂ ਪਤਾ ਲੱਗਦਾ ਵੀ ਸ਼ਿਲਾਜੀਤ ਦੀ ਸਮੈਲ ਕੀ ਹੈ ਅਤੇ ਤੁਹਾਨੂੰ ਦੱਸਦੀ ਹੈ ਭੋਰਾ ਵੱਧ ਖਾ ਲਓ ਅਤੇ ਫਿਰ ਖੁਸ਼ਕੀ ਮਹਿਸੂਸ ਹੁੰਦੀ ਆ ਅਤੇ ਥੋੜ੍ਹੀ ਖਾਵੋ ਅਤੇ ਤੁਸੀਂ ਬਹੁਤ ਐਨਰਜੀ ਦੇ ਵਿੱਚ ਰਹਿੰਦੇ ਹੋ ਜਿਹੜਾ ਤੁਸੀਂ ਦੱਸਦੇ ਹੋ 20 ਗ੍ਰਾਮ ਆ ਮਤਲਬ 20 ਗ੍ਰਾਮ ਦਾ ਮਤਲਬ ਆ ਉਹ 20 ਦੀ 15 ਦਿਨਾਂ 'ਚ ਨਾ ਨਿਬੇੜੋ 22-25 ਦਿਨ ਹੋ ਜਾਣ ਕੋਈ ਗੱਲ ਨਹੀਂ। ਅਤੇ ਹੋਰ ਵੱਟੀਆਂ ਨੇ ਜਿਹੜੀਆਂ ਪੇਟ ਦੇ ਲਈ ਅਤੇ ਖਾਸ ਤੌਰ 'ਤੇ ਇੱਕ ਕਬਜ਼ ਵਾਲਾ ਚੂਰਨ? ਹਾਂਜੀ ਕੋਨਸਟੀਪੇਸ਼ਨ ਵਾਸਤੇ ਸਾਡੇ ਕੋਲ ਚੂਰਨ ਹੈਗਾ ਕਈ ਵਾਰੀ ਘੱਟ ਵੱਧ ਚੀਜ਼ ਖਾ ਹੋ ਜਾਂਦੀ ਹੈਗੀ ਆ ਗੈਸ ਪ੍ਰੋਬਲਮ ਹੈ ਉਹਨਾਂ ਵਾਸਤੇ ਚੂਰਨ ਹੈ ਤੁਸੀਂ 1/2 ਟੀਸਪੂਨ ਕੋਸੇ ਪਾਣੀ ਨਾਲ ਕਿਸੇ ਵੀ ਸਮੇਂ ਲੈ ਸਕਦੇ ਹਾਂ ਬਹੁਤ ਹੀ ਅੱਛਾ ਪ੍ਰੋਡਕਟ ਹੈ ਉਹ ਵੀ ਟਰਾਈ ਕਰ ਸਕਦੇ ਹਾਂ। ਦੰਦਾਂ ਵਾਸਤੇ ਸਾਡੇ ਕੋਲ ਦਾਂਤ ਮੰਜਨ ਵੀ ਹੈਗਾ ਅਗਰ ਤੁਹਾਡੇ ਤੁਸੀਂ ਦੰਦਾਂ ਵਿੱਚ ਥੋੜ੍ਹੀ ਬਹੁਤੀ ਦਰਦ ਹੁੰਦੀ ਹੈਗੀ ਆ ਖੂਨ ਨਿਕਲਦਾ ਮਸੂੜਿਆਂ 'ਚੋਂ ਤੁਹਾਡਾ ਮਾਊਥ ਫਰੈਸ਼ਨ ਵੀ ਕੰਮ ਕਰਦਾ ਹੈਗਾ ਪਲੱਸ ਦੰਦ ਤੁਹਾਡੇ ਵਾਈਟ ਕਰਦਾ ਇਹ ਵੀ ਬਹੁਤ ਅੱਛਾ ਪ੍ਰੋਡਕਟ ਹੈ ਤੁਸੀਂ ਮਦਰ ਇੰਡੀਆ ਸਟੋਰ ਤੋਂ ਲੈ ਸਕਦੇ ਹਾਂ ਔਰ ਇਸ ਦੇ ਨਾਲ ਜਿਹੜੀ ਵੱਡੀ ਆਰਗਨ ਓਇਲ ਸਾਡਾ ਬਹੁਤ ਅੱਛਾ ਪਾਪੂਲਰ ਆ ਕਾਫੀ ਘੰਟਾ ਲੈ ਕੇ ਜਾਂਦੇ ਆ ਉਹ ਤੁਸੀਂ ਦਾੜੀ ਨੂੰ ਮੁੱਛਾਂ ਨੂੰ ਬਾਲਾਂ ਨੂੰ ਸਕਿਨ ਨੂੰ ਲਾਓ ਬਹੁਤ ਹੀ ਅੱਛਾ ਪ੍ਰੋਡਕਟ ਆ ਸਮੈਲ ਵੀ ਨਾਈਸ ਆਉਂਦੀ ਹੈਗੀ ਆ ਕੋਈ ਗਰੀਸੀ ਨਹੀਂ ਹੈ 15 ਸੈਕਿੰਡ 'ਚ ਡਰਾਈ ਹੋ ਜਾਂਦਾ ਇਹ ਪ੍ਰੋਡਕਟ ਵੀ ਤੁਹਾਨੂੰ ਮਦਰ ਇੰਡੀਆ ਸਟੋਰ ਤੋਂ ਮਿਲ ਜਾਂਦੇ ਆ। ਬਾਕੀ ਹੇਅਰ ਡਾਈ ਦੇ ਵਿੱਚ ਸਾਰੇ ਰੰਗ ਸਾਡੇ ਕੋਲ ਹੈਗੇ ਆ ਚਾਹੇ ਉਹ ਡਾਰਕ ਬਰਾਊਨ ਲਾਈਟ ਮੀਡੀਅਮ ਡਾਰਕ ਬਰਾਊਨ ਬਲੈਕ ਮਹੋਗਨੀ ਚੈਸਟਨਟ ਬਰਗੰਡੀ ਇਹ ਸਾਰੇ ਕਲਰ ਤੁਹਾਨੂੰ ਮਿਲ ਜਾਂਦੇ ਆ। ਅਗਰ ਕਿਸੇ ਵੀ ਭੈਣ ਭਰਾ ਨੂੰ ਪ੍ਰੋਬਲਮ ਹੈ ਐਲਰਜੀ ਵੀ ਹੈਗੀ ਆ ਸੋ ਪਲੀਜ਼ ਜ਼ਰੂਰ ਕਿਸੇ ਵੀ ਦੁਕਾਨ 'ਤੇ ਜਾਂਦੇ ਪਹਿਲਾਂ ਦੱਸ ਦਿਓ ਕਿ ਮੈਨੂੰ ਐਲਰਜੀ ਪ੍ਰੋਬਲਮ ਹੈਗੀ ਆ ਤਾਂ ਕਿ ਤੁਹਾਨੂੰ ਸਹੀ ਪ੍ਰੋਡਕਟਸ ਮਿਲ ਸਕੇ। ਸਾਡੇ ਕੋਲ ਵੀ ਪ੍ਰੋਡਕਟਸ ਹੈਗਾ ਹੈਗਾ ਉਹ ਬਿਲਕੁਲ 100% ਸੇਫ ਹੈ ਤੁਸੀਂ ਲਾ ਸਕਦੇ ਆ ਉਹਨੂੰ ਕਹਿੰਦੇ ਮਦਰ ਇੰਡੀਆ ਆਕਸੀ 99 ਉਹ ਯੂਜ਼ ਕਰੋ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਪਰ ਲੇਕਿਨ ਜ਼ਰੂਰ ਦੱਸ ਦਿਓ ਕਿਸੇ ਵੀ ਸਟੋਰ 'ਤੇ ਜਾਂਦੇ ਹਾਂ ਕਿ ਮੈਨੂੰ ਐਲਰਜੀ ਪ੍ਰੋਬਲਮ ਹੈਗੀ ਆ ਮੈਨੂੰ ਉਹ ਪ੍ਰੋਡਕਟਸ ਜਿਹੜਾ ਮੇਰੇ ਵਾਸਤੇ ਸੇਫ ਹੋਵੇ। ਡਲੀ ਵਾਲਾ ਸੁਰਮਾ ਅਤੇ ਦੰਦਾਸਾ ਵੀ ਦੱਸੋ ਮੈਨੂੰ ਪਤਾ ਲੱਗਾ ਦੰਦਾਸਾ ਵੀ ਆ ਗਿਆ। ਹਾਂਜੀ ਬਿਲਕੁਲ ਦੰਦਾਸਾ ਵੀ ਹੈਗਾ ਉਹ ਤੁਸੀਂ ਲੈ ਕੇ ਜਾਣਾ ਤਾਂ ਲਿਜਾ ਸਕਦੇ ਜਿੰਨੇ ਵੀ ਭੈਣ ਭਰਾ ਸੁਣਦੇ ਹੈਗੇ ਆ ਤੁਸੀਂ ਉਹਨੂੰ ਰਾਤ ਨੂੰ ਪਹਿਲਾਂ ਭੇ ਕੇ ਰੱਖ ਦਿਓ ਤਾਂ ਕਿ ਸੌਫਟ ਹੋ ਜਾਏ ਅਤੇ ਸਵੇਰੇ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੈਗੇ ਆ। ਬਾਕੀ ਡਲੀ ਵਾਲਾ ਸੁਰਮਾ ਵੀ ਆਪਣੇ ਕੋਲ ਹੈਗਾ ਜਿੰਨਾ ਤੁਹਾਨੂੰ ਕੁਆਂਟਿਟੀ 'ਤੇ ਚਾਹੀਦਾ ਉਹ ਵੀ ਮਿਲ ਜਾਂਦਾ ਹੈਗਾ ਪਾਊਡਰ ਸੁਰਮਾ ਵੀ ਹੈਗਾ ਕੱਜਲ ਵੀ ਹੈਗਾ ਕੱਜਲ ਵੀ ਸਾਡਾ 100% ਸੇਫ ਆ ਉਹਦੇ ਵਿੱਚ ਵੀ ਕੋਈ ਕੈਮੀਕਲਸ ਨਹੀਂ ਹੈ ਸਮੰਜ ਫਰੀ ਆ ਵਾਟਰ ਪਰੂਫ ਹੈ ਸਟੇ 10 ਆਵਰਸ ਔਰ ਅੱਖਾਂ ਵਾਸਤੇ ਬਹੁਤ ਹੀ ਸੇਫ ਹੈ ਇਹ ਬਹੁਤ ਅੱਛਾ ਪ੍ਰੋਡਕਟ ਸਾਡਾ ਕੱਜਲ ਹੈਗਾ ਇਹ ਸਾਰੀਆਂ ਆਈਟਮਾਂ ਤੁਹਾਨੂੰ ਮਦਰ ਇੰਡੀਆ ਸਟੋਰ 'ਤੇ ਮਿਲ ਜਾਂਦੀਆਂ। ਬਾਕੀ ਸਾਡੀ 50th ਐਨੀਵਰਸਰੀ ਚੱਲ ਰਹੀ ਹੈਗੀ ਆ
ਤੁਸੀਂ ਕੋਈ ਵੀ 150 ਸਮਾਨ ਡਾਲਰ ਦਾ ਜਾਂ ਉਹ ਸਮਾਨ ਲੈਂਦੇ ਹਾਂ ਮਿਕਸ ਕਰਕੇ ਤੁਸੀਂ ਉਸੇ ਟਾਈਮ ਤੇ 50 ਡਾਲਰ ਦੀ ਆਪਣੀ ਮਰਜ਼ੀ ਦੀ ਚੀਜ਼ ਲੈ ਸਕਦੇ ਹਾਂ ਉਹਦੀ ਕੈਸ਼ ਵੈਲਿਊ ਨਹੀਂ ਹੈਗੀ ਪਰ ਲੇਕਿਨ ਤੁਸੀਂ ਆਪਣਾ ਸਮਾਨ ਆਪਣੀ ਮਰਜ਼ੀ ਦਾ ਲੈ ਸਕਦੇ ਹੋ 50 ਡਾਲਰ ਦਾ ਆਫਟਰ 150 ਅਗਰ ਤੁਸੀਂ 100 ਦਾ ਹੀ ਸਮਾਨ ਲਿਆ ਹੈਗਾ ਤਾਂ ਤੁਹਾਨੂੰ ਅਸੀਂ ਥਰਮਸ ਬਿਲਕੁਲ ਫ੍ਰੀ ਦਿੰਦੇ ਹੈਗੇ ਹਾਂ ਉਹ ਵੀ ਤਕਰੀਬਨ 18 ਡਾਲਰ ਦੀ ਹੈਗੀ ਤੁਹਾਨੂੰ ਫ੍ਰੀ ਦੇ ਦਿੰਦੇ ਹੈਗੇ ਮੰਗਲਵਾਰ ਨੂੰ ਸ਼ਾਹੀ ਗੁਲਾਬ ਮੈਂ ਮਾੜਾ ਜਿਹਾ ਲਾ ਲਿਆ ਬੁੱਧਵਾਰ ਨੂੰ ਸੰਦਰ ਲਾ ਲਿਆ ਦੋਨੇ ਰਚ ਕੇ ਇੱਕ ਬੰਨੇ ਇੱਕ ਸੀ ਦੋਨੇ ਵੀਰਵਾਰ ਨੂੰ ਦੋਨਾਂ ਦੀ ਸੁਗੰਧ ਇਕੱਠੀ ਹੋ ਗਈ ਸਟੂਡੀਓ ਦੇ ਵਿੱਚ ਜਿਹੜਾ ਵੀ ਮਿਲੇ ਉਹ ਕਹਿੰਦਾ ਵੀ ਲਾਇਆ ਕੀ ਹੈ ਮੈਂ ਕਿਹਾ ਤਾਂ ਨਵਾਂ ਤਜਰਬਾ ਹੋ ਗਿਆ ਦੋ ਮੁਸ਼ਕਣ ਬੂਟੀਆਂ ਇਕੱਠੀਆਂ ਹੋ ਗਈਆਂ ਹਾਂਜੀ ਬਿਲਕੁਲ ਸਾਰੇ ਪ੍ਰੋਡਕਟ ਸਾਡੇ ਕੋਲ ਅਵੇਲੇਬਲ ਹੈਗੇ ਮਸ਼ਰੂਮ ਬੂਟੀਆਂ ਤੁਸੀਂ ਅਤਰ ਹੈਗਾ ਤੁਸੀਂ ਬਿਲਕੁਲ 100% ਨੈਚੁਰਲ ਪੱਤਿਆਂ ਤੋਂ ਕੱਢਿਆ ਹੈਗਾ ਤੁਸੀਂ ਆਪਣੇ ਕੱਪੜਿਆਂ ਨੂੰ ਲਾ ਸਕਦੇ ਹਾਂ ਸਕਿਨ ਨੂੰ ਲਾ ਸਕਦੇ ਹਾਂ ਕਾਰ ਦੀ ਸੀਟ ਤੇ ਲਾਓ ਬਹੁਤ ਹੀ ਅੱਛੀ ਸੁਗੰਧ ਹੈ ਇਹ ਬਿਲਕੁਲ ਨੈਚੁਰਲ ਹੈਗਾ ਕੋਈ ਕੈਮੀਕਲਸ ਨਹੀਂ ਇਹ 'ਚ ਮਿਕਸ ਕੀਤਾ ਹੈਗਾ ਇਹ ਵੀ ਤੁਹਾਨੂੰ ਮਿਲ ਜਾਂਦਾ ਬਾਕੀ ਸਾਡੀ ਮਦਰ ਇੰਡੀ ਦੀ ਅਗਰਬੱਤੀ ਪਲੀਜ਼ ਜਿਹਨਾਂ ਭੈਣ ਭਰਾਵਾਂ ਨੇ ਟਰਾਈ ਕੀਤੀ ਆ ਜਿਹਨਾਂ ਨੇ ਨਹੀਂ ਟਰਾਈ ਕੀਤੀ ਆਓ ਫ੍ਰੀ ਸੈਂਪਲ ਵੀ ਲੈ ਜਾਓ ਪਹਿਲਾਂ ਟਰਾਈ ਕਰ ਲਓ ਪਰ ਜਦੋਂ ਵੀ ਤੁਸੀਂ ਕਿਸੇ ਵੀ ਸਟੋਰ ਤੇ ਜਾਂਦੇ ਹੈਗੇ ਆ ਮੇਕ ਸ਼ੋਰ ਬਾਅਦ 'ਚ ਕਈ ਵਾਰੀ ਉਹ ਫੋਨ ਕਰਦੇ ਭੈਣ ਕਿਹਾ ਉਹ ਬਾਈ ਮਿਸਟੇਕ ਹੋਰ ਪ੍ਰੋਡਕਟ ਲੈ ਕੇ ਆਏ ਸਾਡਾ ਮਦਰ ਇੰਡੀਆ ਦਾ ਲੋਗੋ ਤੇ ਸਲੋਗਨ ਜ਼ਰੂਰ ਦੇਖ ਲਓ ਕਈ ਵਾਰੀ ਆਮ ਸ਼ਾਪਾਂ ਤੇ ਕਹਿੰਦੇ ਜੀ ਉਹ ਜਾਂਦੇ ਤਾਂ ਲੋਕ ਭੈਣ ਭਰਾ ਮਦਰ ਇੰਡੀਆ ਦਾ ਨਾਂ ਲੈ ਕੇ ਆ ਲੇਕਿਨ ਦੂਸਰੇ ਉਹ ਦੇ ਦਿੰਦੇ ਚਲੋ ਖੈਰ ਸੁਭਾਅ ਉਹਨਾਂ ਦਾ ਇਹ ਜੀ ਉਹਨਾਂ ਦਾ ਹੀ ਹੈਗਾ ਤੁਸੀਂ ਜ਼ਰੂਰ ਦੇਖੋਗੇ ਉਹਦੇ ਉੱਤੇ ਮਦਰ ਇੰਡੀਆ ਦਾ ਲੋਗੋ ਜਾਂ ਸਲੋਗਨ ਜ਼ਰੂਰ ਪੜ੍ਹ ਲਓ ਸਭ ਤੋਂ ਵਧੀਆ ਜੀ ਲਵਾਨ ਹੈ ਲਵਾਨ ਵਰਗੀ ਅਗਰਬੱਤੀ ਨਹੀਂ ਹੈ ਹਾਂਜੀ ਬਿਲਕੁਲ ਲਵਾਨ ਔਰ ਇਹ ਬਹੁਤ ਹੀ ਲਵਾਨ ਤੁਹਾਨੂੰ ਰੌਕ ਵਿੱਚ ਵੀ ਮਿਲ ਜਾਂਦਾ ਹੈਗਾ ਔਰ ਲਵਾਨ ਤੁਹਾਨੂੰ ਕੋਨ ਵਿੱਚ ਵੀ ਮਿਲ ਜਾਂਦਾ ਔਰ ਲਵਾਨ ਅਗਰਬੱਤੀ ਵਿੱਚ ਵੀ ਮਿਲ ਜਾਂਦਾ ਜਿੰਨੀ ਵਰਾਇਟੀ ਤੁਹਾਡੇ ਕੋਲ ਅਗਰਬੱਤੀ ਸਾਡੇ ਕੋਲ ਹੈਗੀ ਹੈ ਸਾਰੀਆਂ ਚਾਹੇ ਤੁਸੀਂ ਉਹ ਅੱਗ ਤੇ ਪਾਉਣਾ ਚਾਹੇ ਤੁਸੀਂ ਧੂਫ ਦੇਣੀ ਹੈਗੀ ਹੈ ਚਾਹੇ ਉਹ ਕੋਨਸ ਹੈਗੇ ਆ ਲੁਬਾਨ ਤੇ ਗੁੱਗਲ ਤੁਹਾਨੂੰ ਮਦਰ ਇੰਡੀਆ ਤੋਂ ਬਿਲਕੁਲ ਨੈਚੁਰਲ ਕੋਈ ਇਹ 'ਚ ਮਿਕਸ ਨਹੀਂ ਕੀਤਾ ਹੈਗਾ ਤੁਹਾਨੂੰ ਮਿਲ ਸਕਦਾ ਹੈਗਾ ਅਖੀਰ 'ਚ ਫਿਰ ਸ਼ੁੱਕਰਵਾਰ ਦਾ ਦਿਨ ਆ ਵੀਕਐਂਡ ਵਧੀਆ ਹੋਵੇ ਅੱਜ ਦਾ ਵਿਚਾਰ ਸੁਣਾ ਜਿਓ ਫਿਰ ਹਾਂਜੀ ਅੱਜ ਤਾਂ ਵਿਚਾਰ ਸੁਣਾਉਣ ਤੋਂ ਪਹਿਲਾਂ ਪਲੀਜ਼ ਮੈਂ ਦੱਸ ਦੇਵਾਂਗੇ ਅੱਜ ਅਸੀਂ ਫਿਰ ਵੀ 10 ਪ੍ਰਾਈਜ਼ ਦੇਵਾਂਗੇ ਔਰਗਨ ਆਇਲ ਦੇਵਾਂਗੇ ਜਿਹੜੇ ਵੀ ਭੈਣ ਭਰਾ ਅੱਜ ਕੁਐਸਚਨ ਕੋਈ ਨਹੀਂ ਹੈਗਾ ਤੁਸੀਂ ਸਿਰਫ ਮਿਸ ਕਾਲ ਕਰਨੀ ਹੈਗੀ ਆ 604-805-3503 ਮਿਸ ਕਾਲ ਕਰਿਓ ਉਹ ਦੱਸਾਂ ਜਿਹੜੇ ਵੀ ਕਾਲਸ ਹੋਣਗੇ ਉਹਨਾਂ ਨੂੰ ਅਸੀਂ ਔਰਗਨ ਆਇਲ ਮਰਾਕੋ ਆਇਲ ਤੁਹਾਨੂੰ ਇੱਕ ਬਿਲਕੁਲ ਫ੍ਰੀ ਦੇਵਾਂਗੇ ਜਿਹਦੀ ਕੋਸਟ 30 ਡਾਲਰ ਹੈਗੀ ਆ ਪਲੀਜ਼ ਜ਼ਰੂਰ ਟਰਾਈ ਕਰੋ ਔਰ ਹੁਣੇ ਫੋਨ ਕਰੋ 604-805-3503 ਅੱਜ ਦਾ ਵਿਚਾਰ ਸੁਣਾਉਂਦੇ ਹਾਂ ਜੀ ਅੱਜ ਦਾ ਵਿਚਾਰ ਹੈ ਜੀ ਜ਼ਮੀਨ ਜਾਇਦਾਦ ਚਲੇ ਜਾਏਗੀ ਤੋ ਫਿਰ ਪੈਦਾ ਕੀ ਜਾ ਸਕਤੀ ਹੈ ਜ਼ਮੀਨ ਜਾਇਦਾਦ ਚਲੇ ਜਾਏਗੀ ਤੋ ਫਿਰ ਪੈਦਾ ਕੀ ਜਾ ਸਕਤੀ ਹੈ ਘਰ ਬਾਰ ਚਲਾ ਜਾਏ ਤੋ ਫਿਰ ਖੜਾ ਹੋ ਜਾਏਗਾ ਮਗਰ ਇੱਜ਼ਤ ਚਲੇ ਜਾਏਗੀ ਤੋ ਵਹਿ ਫਿਰ ਸੇ ਨਹੀਂ ਆਏਗੀ ਵਾਹ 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 ਸਿਰੇ ਲਾਤੀ ਕਹਾਣੀ ਇੱਕ ਜਗ੍ਹਾ ਤੇ ਲਿਆ ਕੇ ਖੜਾ ਤਾ ਸਾਰਾ ਕੁਛ ਹਾਂਜੀ ਬਸ ਇੱਜ਼ਤ ਬਹੁਤ ਜ਼ਰੂਰੀ ਹੈ ਜੀ ਬਾਕੀ ਪੈਸਾ ਤਾਂ ਬਿਲਕੁਲ ਠੀਕ ਹੈ ਸ਼ੁਕਲਾ ਜੀ ਧੰਨਵਾਦ ਬਹੁਤ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਚੱਕ ਪਰਾਉਣਿਆਂ ਫੁਲਕਾ 11 ਤਰੀਕ ਨੂੰ ਮਾਰਕ ਕਰ ਲਿਓ ਦਰਾਹਾ ਏਰੀਆ ਦਾ ਵੱਡਾ ਇਕੱਠ ਦਰਾਹਾ ਏਰੀਆ ਵੈਲਫੇਅਰ ਸੁਸਾਇਟੀ ਵੱਲੋਂ ਦਰਾਹਾ ਨਾਈਟ ਮਨਾਈ ਜਾ ਰਹੀ ਹੈ ਰੋਇਲ ਕਿੰਗ ਬੈਂਕਟ ਹਾਲ ਦੇ ਵਿੱਚ ਪਾਇਲ ਬਿਜ਼ਨਸ ਸੈਂਟਰ 'ਚ ਦਰਾਹਾ ਸਾਡਾ ਜਿਹੜਾ ਇਲਾਕਾ ਹੈ ਵੱਡਾ ਖੰਨੇ ਤੋਂ ਲੈ ਕੇ ਅਤੇ ਲੁਧਿਆਣੇ ਦੇ ਵਿੱਚ ਉੱਧਰੋਂ ਸਮਰਾਲੇ ਤੋਂ ਮਲਾਓ ਤੱਕ ਦਾ ਏਰੀਆ ਜਿੰਨੇ ਵੀ ਪਿੰਡਾਂ ਦੇ ਹੋ ਸਾਰਿਆਂ ਨਾਲ ਮਿਲਾਂਗੇ ਸਾਰੇ ਪਹੁੰਚਿਓ ਪਰਿਵਾਰਾਂ ਦੇ ਨਾਲ ਅਤੇ ਸੇਵਾ ਤੁਹਾਡੀ ਕਰਾਂਗੇ ਪੂਰੀ ਅਤੇ ਸਾਰੇ ਸ਼ੁੱਕਰਵਾਰ ਦੀ ਛੁੱਟੀ ਆ ਅਗਲੀ 11 ਤਰੀਕ ਦੀ 12 ਅਤੇ 13 ਬਾਰ ਐਤਵਾਰ ਆ ਲੇਟ ਵੀ ਜੇ ਸ਼ੁੱਕਰਵਾਰ ਨੂੰ ਹੋ ਗਏ ਰਾਤ ਨੂੰ ਕੋਈ ਫਿਕਰ ਨਹੀਂ ਦੋ ਦਿਨ ਛੁੱਟੀਆਂ ਨੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਅਤੇ ਦਰਾਹਾ ਏਰੀਆ ਵੈਲਫੇਅਰ ਸੁਸਾਇਟੀ ਵੱਲੋਂ ਦਰਾਹਾ ਨਾਈਟ ਵਿਦਿਆਰਥੀ ਵਿਦਿਆਰਥਣ ਸਾਡੇ ਇਲਾਕੇ ਦੇ ਉਹਨਾਂ ਨੂੰ ਖਾਸ ਬੇਨਤੀ ਜ਼ਰੂਰ ਪਹੁੰਚਿਓ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਕੋਈ ਤੰਗੀ ਤੁਰਸ਼ੀ ਹੈ ਤਾਂ ਵੀ ਆ ਕੇ ਦੱਸਿਓ ਇਲਾਕੇ ਦੇ ਸਾਰੇ ਮੋਤਵਰ ਸੱਜਣ ਅਤੇ ਕਾਰੋਬਾਰੀ ਹੋਰ ਸਾਰੀਆਂ ਸ਼ਖਸੀਅਤਾਂ ਪਹੁੰਚਣਗੀਆਂ ਸੋ ਖੁੱਲ੍ਹਾ ਸੱਦਾ ਦਰਾਹਾ ਏਰੀਆ ਵੈਲਫੇਅਰ ਸੁਸਾਇਟੀ ਵੱਲੋਂ ਦਰਾਹਾ ਨਾਈਟ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ 11 ਤਰੀਕ ਨੂੰ ਕੋਈ ਜਾਣਕਾਰੀ ਹੋਵੇ ਲੈਣੀ ਹੋਵੇ ਤਾਂ ਗੱਲਬਾਤ ਕਰ ਸਕਦੇ ਹੋ ਸਾਡੇ ਅਹੁਦੇਦਾਰਾਂ ਨਾਲ ਜਿਹਦੇ ਵਿੱਚ ਸਰਦਾਰ ਜਸਪਾਲ ਸਿੰਘ ਦਿਓਲ 604-783-4636 ਦਲਵਾਰਾ ਸਿੰਘ ਗਿੱਲ 788-240-4635 ਭੁਪਿੰਦਰ ਸਿੰਘ ਲਿਟ 604-671-1730 ਜਾਂ ਮੇਰੇ ਨਾਲ ਵੀ
कोई जानकारी हो सी तुम चाहो तो गल कर सकते हो 604-729-1224 से। गलबात हुण शुरू करांगे जी सिमरपाल कौर ढिल्लों होरां दे नाल जिहड़े श्री अमृतसर साहिब तों ने। सिमर उन्हां दा छोटा नाम आ, सोशल मीडिया दे उपर बहुत एक्टिव ने। देखो जिंदगी दे विच दुख तकलीफां इंसान नूं जिंदगी जिउंदे जी आउंदियां रहणियां ने, पर उन्हां दुख तकलीफां दे लई बोलणा बोलणा ये नहीं वी कल्ला सिमरपाल अपने कौर बोल अपने वल्लों बोल रहे ने, लोकां लई बोलणा। उन्हां दा जिहड़ा जीवन की कहानी है, जिंदगी की कहानी है, परिवार नाल बच्चियां नाल अपने हसबेंड नाल इत्थे रह रहे ने, इटली तो इत्थे आए श्री अमृतसर साहब माझे तो प्रवास इटली दा है। इटली दे विच पी आर जिहड़ी छड के भी चलो गुड लाइफ दे लई कनेडा आ जाइए, इत्थे आके पिछले 10-11 सालां च जदों तंग हो गए, वो पिछली बार भी उन्होंने गल की सी, हुण आने वाले 3 साल 14.5 लाख बंदा 23-24-25 मंगाउणा चाहुंदी है लिबरल सरकार, उहदे बारे वो गल करना आए ने भी असी जिहड़े LMIA ते सद्दे होए ने वर्क परमिटां वाले विजिट वीज़ियां वाले जिन्हां नूं वर्क परमिट लई तुसीं अलाउ कीता, सिस्टम ने अलाउ कीता कितें 30,000 दी बेगी LMIA कितें 20,000 दी बेगी, सानूं असी ना किसे कंडे ना वट्टे, ना मैं इटली जोगी, ना मेरा परिवार भारत जोगा, ना असी कनेडा जोगे। तो यह जे परिवार किन्ने होणगे जिहड़े बाहर निकल के नहीं बोल सकते होणगे। सिमरपाल कौर उहनां नाल अज इस विषय ते गलबात करने। सिमरपाल कौर जी तुहाडा स्वागत, सत श्री अकाल। सत श्री अकाल भाजी पल्लर ते तुहाडी सारी टीम दा बहुत बहुत स्वागत हैगा या शेरे पंजाब दा, कि जिन्हां ने सानू दोबारा इत्थे आके स्टूडियो दे विच बोलन दा मौका दिता जी। अच्छा उस दिन भी तुसीं अपनी थोड़ी जी हिस्टरी सुनाई सी, अज फिर सांझी करियो पंजाब तो इटली, इटली तो इत्थे दा सफर, ते फिर इत्थे वाली गल तुरुक तोरांगे। बिल्कुल जी। सो इत्थे आके हुण तक बहुत कॉम्प्लिकेशन्स होईयां, बहुत कुछ सुनिया है ना। सो नवंबर दे विच सानू उम्मीद सी सरकार तो इस टाइम कि शायद मे बी कुछ नवा प्रोग्राम आऊगा जां एंड ऑफ दिसंबर होण वाला कि शायद लोकां नू पक्के करनगे, पर जिद्दन शॉन फ्रेजर ने अनाउंसमेंट की हैगी उदन बहुत दिल टुटा, बहुत लोग निराश होए, बहुत लोग फ्रस्ट्रेट होए कि तुसी 23 तो लैके 25 तक का क्राइटेरिया तो मिथ दिता है ना, जिहदे विच तुसी कहिंदे हैगे कि असी 3 सालां दे विच लगाया 14,50,000 करांगे पूरे, पर साडा सवाल गौरमेंटा नूं इह है कि जदों तुहाडे कोल इत्थे ऑलरेडी 35 लाख बंदा तुहाडे कोल बैठा आ ते तुसी ओह क्यों नहीं पक्के करदे हो, ਤੁਸੀਂ ਬਾਹਰੋਂ ਕਿਉਂ ਲੈ ਕੇ ਆਉਣਾ ਚਾਹੁੰਦੇ ਹੋ। ਉਦਣ ਅਸੀਂ ਉਹਨਾਂ ਦੀ ਆਹ ਮੀਟਿੰਗ 'ਚ ਸਾਰਾ ਸੁਣਿਆ ਕਿ ਸ਼ੌਨ ਫ੍ਰੇਜ਼ਰ ਕਹਿੰਦੇ ਕਿ ਸਾਨੂੰ ਮੋਰ ਐਜੂਕੇਟਿਡ ਪੀਪਲ ਚਾਹੀਦੇ ਆ ਕੈਨੇਡਾ ਦੇ ਵਿੱਚ ਹੈ ਨਾ, ਅਸੀਂ ਮੋਰ ਮਾਈਗ੍ਰੈਂਟਸ ਲੈ ਕੇ ਆਉਣਾ ਚਾਹੁੰਦੇ ਹਾਂ, ਅਸੀਂ ਆਪਣੀ ਇਕਾਨਮੀ ਨੂੰ ਅਪ ਕਰਨਾ ਚਾਹੁੰਦੇ ਹਾਂ। ਸੋ ਸਾਡਾ ਸਵਾਲ ਲਿਬਰਲ ਗੌਰਮੈਂਟ ਨੂੰ ਹੈਗਾ, ਆਪਣੇ MPs ਨੂੰ ਹੈਗਾ ਆ ਕਿ ਇਟ ਮੀਨਸ ਕਿ ਜਿਹੜੇ ਕੈਨੇਡਾ 'ਚ ਪਹਿਲੇ ਆਏ ਆ, ਅਨਡਾਕੂਮੈਂਟ ਹੋ ਗਏ, ਸਟੂਡੈਂਟਸ ਹੋ ਗਏ, ਰਿਫਿਊਜੀ ਹੋ ਗਏ, ਵਰਕ ਪਰਮਿਟਸ ਹੋ ਗਏ, ਇਟ ਮੀਨਸ ਕਿ ਉਹ ਸਾਰੇ ਅਨਪੜ੍ਹ ਬੈਠੇ ਹੋਏ ਆ, ਉਹ ਪੜ੍ਹੇ ਲਿਖੇ ਨਹੀਂ ਹੈਗੇ ਆ। ਫਿਰ ਜੇ ਤੁਸੀਂ ਇਹ ਕਹਿੰਦੇ ਹੈਗੇ ਹੋ ਤਾਂ ਫਿਰ ਜਿਹੜੇ ਪਹਿਲੇ PR ਆਏ ਹੋਏ ਆ, ਪਹਿਲੇ ਜਿਹੜੇ ਸਿਟੀਜ਼ਨ ਆਏ, ਉਹ ਵੀ ਸਾਰੇ ਫਿਰ ਅਨਪੜ੍ਹ ਹੋ ਗਏ, ਫਿਰ ਐਜੂਕੇਟਡ ਹੈ ਕੌਣ? ਸਾਨੂੰ ਇਹ ਦੱਸਣ ਕਿ ਇੰਨਾ ਅਸੀਂ ਟੈਕਸ ਪੇ ਕਰ ਰਹੇ ਹੈਗੇ, ਇੰਨੀ ਮਿਹਨਤ ਕਰ ਰਹੇ ਹੈਗੇ, ਫਿਰ ਸਾਡੀ ਉਹ ਕੇਸ ਕੰਮ ਹੈਗੀ ਜੇ ਤੁਸੀਂ ਸਾਨੂੰ PR ਹੀ ਨਹੀਂ ਦੇਣੀ ਹੈਗੀ। ਕਿਹੜੇ ਸਨ ਚ ਇਟਲੀ ਤੋਂ ਆਏ? ਇਟਲੀ 'ਚ ਆਏ ਸੀਗੇ ਅਸੀਂ 2014 ਦੇ ਵਿੱਚ ਇੱਥੇ ਇੱਥੇ। ਸੋ ਪਿਛਲੇ 8 ਸਾਲਾਂ ਦਾ ਜਿਹੜਾ ਸਫ਼ਰ ਆ ਸਿਮਰ, ਉਹ ਦੱਸੋ ਜੀ, ਫਿਰ ਕਿੰਨੀ ਵਾਰ LMIA ਮਿਲੀ, ਕਿੰਨੀ ਵਾਰ IELTS ਦਿੱਤੇ? IELTS ਤੇ ਪੁੱਛੋ ਹੀ ਨਾ ਬਾਜੀ ਕਿ ਕਿੰਨੀ ਵਾਰੀ ਦਿੱਤੇ, ਕਿਉਂਕਿ ਆਏ 2 ਸਾਲ ਤੇ ਮੁੱਕਦੇ ਆ। ਸੋ ਅਸੀਂ ਇਹ ਕਹਿੰਦੇ ਕਿ ਤੁਸੀਂ IELTS ਸਾਡੇ ਤੋਂ ਲੈਂਦੇ ਹੋ, ਤੁਸੀਂ ਸਾਨੂੰ ਕੀ ਗੱਲ ਹੈਗੀ ਇਲੈਕਸ਼ਨ 'ਚ ਖੜਾ ਕਰਨਾ? ਤੁਸੀਂ ਸਾਨੂੰ ਸੋਫਟਵੇਅਰ ਦੀਆਂ ਜੋਬਾਂ ਦੇਣੀਆਂ ਹੈਗੀਆਂ ਆ, ਕੰਮ ਤੇ ਅਕਸਰ ਬੰਦੇ ਨੇ ਕਰਨਾ ਨਾ, IELTS ਕਰਕੇ ਅਸੀਂ ਜੇਬਾਂ 'ਚ ਪਾ ਕੇ ਘਰੇ ਰੱਖ ਦਾਂਗੇ, ਕੰਮ ਕੌਣ ਕਰ ਰਿਹਾ? ਬੰਦਾ ਕਰ ਰਿਹਾ। ਔਰ ਦੂਸਰੀ ਗੱਲ ਇਹ ਆ ਕਿ IELTS ਦੀ ਰਿਕੁਆਇਰਮੈਂਟ ਰੱਖੀ ਕਿੰਨੇ ਆ? ਗੌਰਮੈਂਟਾਂ ਨੇ ਰੱਖੀ ਹੋਈ ਆ, ਨਾ ਕਿ ਪਬਲਿਕ ਮੰਗ ਰਹੀ ਆ, ਨਾ ਇੰਪਲੋਇਰ ਮੰਗ ਰਿਹਾ ਆ, ਠੀਕ ਆ। ਜਿਹੜੇ ਟਰੱਕਿੰਗ ਲਾਈਨ 'ਚ ਹੈਗੇ ਆ, ਵੱਡੀਆਂ ਕੰਪਨੀਆਂ ਹੈਗੀਆਂ, ਜਾਂ ਆਪਣੇ ਵੇਅਰ ਹਾਊਸ ਵਾਲੇ ਹੈਗੇ, ਜਾਂ ਆਪਣੇ ਕੰਸਟਰਕਸ਼ਨ ਆ, ਫਾਰਮਿੰਗ ਵਾਲੇ ਆ, ਕਿਸੇ ਵੀ ਇੱਕ ਇੰਪਲੋਏ ਨੇ ਆ ਕੇ ਇਹਨਾਂ ਨੂੰ ਮਿਨਿਸਟਰਾਂ ਨੂੰ ਕਿਹਾ ਹੈਗਾ ਕਿ ਸਾਡੇ ਵਰਕਰਸ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਇੰਗਲਿਸ਼ ਦੀ ਪ੍ਰੋਬਲਮ ਆ ਰਹੀ? ਅੱਜ ਤੱਕ ਕਿਸੇ ਨੇ ਨਹੀਂ ਕਿਹਾ। ਫਿਰ ਇਹ ਕਿਉਂ ਨਹੀਂ ਉਹਨੂੰ ਬੈਰੀਅਰ ਨੂੰ ਪਰੇ ਕਰਦੇ ਹੈਗੇ? ਚੱਕਣ ਲਈ ਕਿੰਨੀ ਕੁ ਇੰਗਲਿਸ਼ ਦੀ ਲੋੜ ਆ? ਰਿਫਿਊਜੀ ਜਿਹੜੇ ਆਉਂਦੇ ਹੋ ਤੁਸੀਂ ਉਹਨਾਂ ਨੂੰ ਕਹਿੰਦੇ 1 ਸਾਲ ਇਹਨਾਂ ਨੂੰ ਟ੍ਰੇਨਿੰਗ ਦੇਣੀ ਆ, ਅੰਗਰੇਜ਼ੀ ਸਿੱਖ ਲੈਣ, ਤੇ 2x4 ਤੇ ਬੇਰੀ ਤੋੜਨ ਲਈ ਅੰਗਰੇਜ਼ੀ ਦੀ ਲੋੜ ਆ? ਤੁਸੀਂ 29,000 ਯੂਕਰੇਨ ਅਤੇ ਅਫਗਾਨਿਸਤਾਨ ਨੂੰ ਪਰਮਾਨੈਂਟ ਰੈਸੀਡੈਂਸੀ ਦਾ ਐਲਾਨ ਕੀਤਾ ਆ, ਇਟ ਮੀਨਸ ਕਿ ਤੁਸੀਂ ਜਿਹੜਾ ਟਾਰਗੇਟ ਪੂਰਾ ਕਰਨ ਨੂੰ ਕਹਿੰਦੇ ਉਹ ਵਿੱਚ ਪਾਉਣੇ ਆ, ਫਿਰ ਅਸੀਂ ਲੋਕ ਕਿੱਥੇ ਜਾਣਾ ਆ? ਅੱਛਾ ਜਦ ਆ ਗਏ
ਤੇ LMIA ਕਿੰਨੇ ਟੋਟਲ ਕਿੰਨੀ ਮਨੀ ਫੈਮਿਲੀ ਵੱਲੋਂ ਖਰਚ ਚੁੱਕੇ ਹੁਣ ਤੱਕ? ਫੈਮਿਲੀ ਦੀ ਆਈ ਥਿੰਕ 1.5 ਤੋਂ ਤਾਂ ਹੋ ਗਈ ਹੋਣੀ ਆ, ਪਰ ਜਿਹੜਾ ਆਲਰੇਡੀ ਟੈਕਸ ਪੇ ਹੋ ਰਿਹਾ ਕੰਮਾਂ ਦਾ ਜਾ ਰਿਹਾ, ਗੱਡੀ ਇੱਥੇ ਆ ਕੇ ਤੁਸੀਂ ਲੈਂਦੇ ਹੋ, ਲਾਇਸੈਂਸ ਕਰਦੇ ਹੋ ਆਪਣਾ, ਗਰੋਸਰੀ ਆ, ਰੈਂਟ ਪੇ ਕਰ ਰਹੇ ਹੋ, ਉਹ ਤਾਂ ਕਾਊਂਟਿੰਗ 'ਚ ਨਹੀਂ ਹੈਗਾ ਕਿਸੇ ਵੀ। ਸੋ ਹਰ ਵਕਤ LMIA ਹਰ ਵਕਤ IELTS ਤੇ ਮੁੜ ਕੇ ਜ਼ਿਆਦਾ ਤੁਹਾਡੇ ਜਿਹੜੀ ਐਕਸੈਪਟੈਂਸ ਹੋਣੀ ਆ PNP 'ਚ ਹੁੰਦੀ ਨਹੀਂ, ਉਹ ਹੁੰਦੀ ਨਹੀਂ, ਪੁਆਇੰਟਸ ਇਹਨਾਂ ਨੇ ਅਪ ਕੀਤੇ ਹੋਏ ਆ, ਪੁਆਇੰਟਸ ਥੱਲੇ ਸੁੱਟਣ ਦਾ ਕੋਈ ਨਾਮ ਨਹੀਂ ਹੈਗਾ, ਹੈ ਨਾ। ਸੋ ਅਸੀਂ ਤੁਸੀਂ ਕਹਿੰਦੇ ਹੈਗੇ ਹੋ ਕਿ ਆਹ ਚੀਜ਼ਾਂ ਪਹਿਲਾਂ ਬੀਟ ਕਰੋ, ਜਦੋਂ ਚੀਜ਼ਾਂ ਬੀਟ ਕਰ ਰਹੇ ਹਾਂ ਤੁਸੀਂ ਕੁਛ ਕਰ ਹੀ ਨਹੀਂ ਰਹੇ, ਤੁਸੀਂ ਤਾਂ ਮਤਲਬ ਕਿ ਸਾਨੂੰ ਇੰਨਾ ਕੁ ਸਟੱਕ ਕਰ ਦਿੱਤਾ ਹੋਇਆ ਹੈਗਾ ਕਿ ਅਸੀਂ ਤੁਸੀਂ ਬਲੇਮ ਕਰਦੇ ਹੋ ਦੂਜੀਆਂ ਗੌਰਮੈਂਟਾਂ ਨੂੰ ਕਿ ਪਹਿਲੀ ਗੌਰਮੈਂਟ ਨੇ ਕੁਛ ਨਹੀਂ ਕੀਤਾ, ਪਰ ਜੇ ਹੁਣ ਤੁਹਾਡੀ ਗੌਰਮੈਂਟ ਹੈ ਕਿ ਤੁਸੀਂ ਕੀ ਕੀਤਾ, ਜਦੋਂ ਤੁਹਾਡੀ ਇਲੈਕਸ਼ਨ ਆਉਂਦੀ ਆ ਤੁਸੀਂ ਉਦੋਂ ਸਾਰਾ ਕੁਛ ਕਰ ਦਿੰਦੇ, ਓਪਨ ਕਰਦੇ ਹੈਗੇ, ਹੈ ਨਾ, ਤੁਹਾਡੀਆਂ ਇਲੈਕਸ਼ਨ ਮੁੱਕਦੀਆਂ ਤੁਸੀਂ ਫਿਨਿਸ਼ ਕਰ ਦਿੰਦੇ ਹੋ। ਪਹਿਲਾਂ ਮੋਸ਼ਨ ਦਾ ਰੋੜਾ ਪਾਇਆ ਸੀਗਾ ਕਿ ਹਾਂ ਅਸੀਂ ਕਰਾਂਗੇ, ਮੋਸ਼ਨ ਨੂੰ 120 ਦਿਨ ਤੋਂ ਬਾਅਦ ਵੀ ਉੱਪਰ ਡਿਲੇ ਹੋਇਆ, ਫਿਰ ਤੁਸੀਂ ਅਨਾਊਂਸਮੈਂਟ ਕੀਤੀ ਕਿ ਹਾਂ ਜੀ ਅਸੀਂ ਜਲਦੀ ਕੁਛ ਲੈ ਕੇ ਆਉਂਦੇ ਹਾਂ। ਹੁਣ ਕੱਲ੍ਹ ਵਾਲੇ ਨਿਊਜ਼ ਦੇ ਵਿੱਚ ਜਿੱਥੇ ਰਣਦੀਪ ਭਾਅ ਜੀ ਨੇ ਬਿਆਨ ਦਿੱਤਾ ਹੈਗਾ ਕਿ ਅਸੀਂ ਦਸੰਬਰ ਤੱਕ ਪਾਸ ਕਰਾਂਗੇ ਪਰ ਇੰਪਲੀਮੈਂਟ ਹੋਊਗਾ 23 ਦੇ ਵਿੱਚ, ਤੁਸੀਂ ਰਾਈਟ ਵਿੱਚ ਚੀਜ਼ਾਂ ਕਿਉਂ ਨਹੀਂ ਕਰਦੇ? ਕਿਹੜੀ ਗੱਲ ਆਈਡੀ ਜਿਹੜੀ ਪਾਸ, ਕਿਹੜੀ ਰਾਕਟ ਸਾਇੰਸ ਆ ਜਿਹੜੀ ਤੁਸੀਂ ਪਾਸ ਕਰਨੀ, ਕਿਹੜੀ ਔਖੀ ਹੈ? ਕੋਵਿਡ ਟਾਈਮ ਦੇ ਵਿੱਚ ਆਲ ਓਵਰ ਵਰਲਡ ਦੇ ਵਿੱਚ ਇਮੀਗ੍ਰੇਸ਼ਨ ਦਿੱਤੀ ਗਈ ਲੋਕਾਂ ਨੂੰ, ਇਹ ਨਹੀਂ ਕਹਿੰਦੇ ਕਿ ਅਸੀਂ ਸਿਰਫ ਕੈਨੇਡਾ 'ਤੇ ਪ੍ਰੋਬਲਮ ਆਈ ਸੀ, ਪੂਰੇ ਵਰਲਡ 'ਤੇ ਪ੍ਰੋਬਲਮ ਆਈ, ਲੋਕਾਂ ਨੇ ਫੇਸ ਕੀਤੀ, ਇਹਨਾਂ ਨੇ ਤਾਂ ਇਮੀਗ੍ਰੇਸ਼ਨ ਵਾਲਿਆਂ ਨੇ ਕੰਮ ਤੱਕ ਛੱਡ ਦਿੱਤੇ ਸੀ, ਕੰਮ ਨਹੀਂ ਕੀਤਾ, ਰਾਈਟ? ਸੋ ਜੇ ਉਸ ਟਾਈਮ 'ਚ ਉਹ ਕੰਟਰੀਆਂ ਕਰ ਸਕਦੀਆਂ ਤਾਂ ਫਿਰ ਇਹ ਕੰਟਰੀ ਕਿਉਂ ਨਹੀਂ ਕਰਦੀ ਅੱਜ ਤੱਕ? ਅਤੇ 2023-24-25 ਦੇ ਵਿੱਚ ਜਿਹੜਾ ਤੁਸੀਂ ਸੋਚਦੇ ਹਾਂ ਵੀ ਲਿਬਰਲ ਸਰਕਾਰ ਨੇ ਕਿਹਾ ਵੀ 14.5 ਲੱਖ ਬੰਦਾ ਅਸੀਂ ਦੁਨੀਆ ਭਰ ਤੋਂ ਲੈ ਕੇ ਆਉਣਾ, ਕਿਉਂਕਿ 3.5-4 ਲੱਖ ਤੋਂ ਘੱਟ ਸਾਡਾ ਸਰਦਾ ਨਹੀਂ, ਜਿਹੜੀ 35 ਲੱਖ ਦੀ ਗਿਣਤੀ ਹੈ ਤੁਹਾਡੇ ਕੋਲ, ਇਹ ਇਹਦੇ 'ਚ ਕੌਣ ਕੌਣ ਨੇ? 35 ਲੱਖ ਦੀ ਗਿਣਤੀ ਭਾਅ ਜੀ ਜਿਹੜੀ ਹੈਗੀ ਆ 2.6 ਮਿਲੀਅਨ ਦਾ ਤਾਂ ਬੈਕਲੌਗ ਹੈ ਇਹਨਾਂ ਦੇ ਕੋਲ, 5 ਲੱਖ ਜਿਹੜਾ ਕਹਿੰਦੇ ਹੈਗੇ ਅਨਡਾਕੂਮੈਂਟ ਆ, 35 ਸਿੱਧੇ ਹੋ ਗਏ, ਉਸ ਤੋਂ ਬਾਅਦ ਤੁਸੀਂ ਕੱਢੋ ਜਿਹੜੇ ਰਿਫਿਊਜੀ ਇੱਥੇ ਟੈਕਸ ਪੇ ਕਰ ਰਹੇ ਆ, ਉਸ ਤੋਂ ਬਾਅਦ ਸਟੂਡੈਂਟ ਜਿਹੜੇ ਆਲਰੇਡੀ ਬੈਠੇ ਹੋਏ ਆ ਫਾਈਲਾਂ ਲਾਉਣ ਵਾਸਤੇ, ਔਰ ਕਈ ਇੱਦਾਂ ਦੇ ਹੈਗੇ ਆ ਜਿਹੜੇ ਅਨਡਾਕੂਮੈਂਟ ਜਿਨ੍ਹਾਂ ਦੇ ਪੇਪਰ ਵਰਕਸ ਜਿਹੜੇ ਹੈਗੇ ਆ ਲਾਉਣ ਤੋਂ ਬੈਠੇ ਹੋਏ ਆ। ਸੋ ਮਤਲਬ ਪਾ ਲਾ ਕੇ ਤੁਸੀਂ ਕਹੋ ਤੁਹਾਡੇ ਕੋਲ ਤਾਂ ਇੰਨਾ ਬੰਦਾ ਬੈਠਾ ਹੋਇਆ ਇੱਥੇ ਆਲਰੇਡੀ ਬੈਠਾ, ਤੁਸੀਂ ਕਿਉਂ ਨਹੀਂ ਦਿੰਦੇ? 23 ਦੇ ਲਈ ਤਾਂ ਪੂਰਾ ਹੀ ਬੈਠਾ ਨਾ, ਪੂਰਾ ਹੀ ਬੈਠਾ ਹੋਇਆ ਆ, ਤੁਹਾਨੂੰ ਤਾਂ ਬਾਹਰੋਂ ਬੁਲਾਉਣ ਦੀ ਲੋੜ ਹੀ ਨਹੀਂ। ਅੱਛਾ ਇੱਕ ਮੈਨੂੰ ਦੱਸਿਓ ਵੀ ਰਿਫਿਊਜੀ ਕਿੰਨੇ ਕੁ ਨੇ ਜਿਹੜੇ ਜਿਹਨਾਂ ਨੂੰ ਕੁਛ ਨਹੀਂ ਕਰ ਰਹੇ, ਰਿਫਿਊਜੀ ਐਕਸੈਪਟੈਂਸ ਉਹਨਾਂ ਦੀ ਹੋ ਗਈ, ਉਹਨਾਂ ਤੋਂ ਟੈਕਸ ਲੈ ਰਹੇ ਨੇ, ਉਹਨਾਂ ਨੂੰ ਕੋਈ PR ਨਹੀਂ, ਕੋਈ ਕੁਛ ਨਹੀਂ? ਮੋਨਟਰੀਅਲ 'ਚ ਇੱਕ ਲੇਡੀ ਆ, 5 ਸਾਲ ਹੋ ਗਿਆ ਟੈਕਸ ਪੇ ਕਰ ਰਹੀ ਹੈ, ਉਹਨੂੰ ਉਮੀਦ ਸੀਗੀ ਕਿ ਸ਼ਾਇਦ ਹੁਣ ਕੁਛ ਆਊਗਾ, ਜਿੱਦਣ ਸ਼ੋਨ ਫ੍ਰੇਜ਼ਰ ਨੇ ਅਨਾਊਂਸਮੈਂਟ ਕੀਤੀ ਹੈ 23 ਤੋਂ 25 ਲੱਖ ਅਤੇ ਅਗਲੀ ਕਹਿੰਦੀ ਅਸੀਂ ਫਸਟ ਏਡ ਹੋ ਗਏ, ਸਾਡਾ ਜੀ ਕਰਦਾ ਅਸੀਂ ਸੁਸਾਈਡ ਕਰ ਲਈਏ। ਟਰੱਕ ਵਾਲੇ ਮੁੰਡੇ ਹੈਗੇ ਆ ਜਿਹੜੇ ਟਰੱਕ ਕੰਪਨੀਆਂ 'ਚ ਚਲਾ ਰਹੇ ਹੈਗੇ ਆ, LMIA ਮੁੱਕ ਗਈਆਂ, ਉਸੇ ਕੰਪਨੀ 'ਚ ਕੰਮ ਕਰ ਰਹੇ ਆ, ਦੁਬਾਰਾ ਰੀਨਿਊ ਕਰਾਉਣ ਨੂੰ ਅਗਲੇ ਕਹਿੰਦੇ 40,000 ਦੋ, 3 ਸਾਲ ਦਾ ਬੌਂਡ ਭਰਾਓ ਸਾਡੇ ਕੋਲੋਂ। ਓ ਮਾਈ ਗੋਡ, ਕਿੱਥੋਂ ਦੀ ਇਨਸਾਨੀਅਤ ਹੈ ਗੌਰਮੈਂਟ ਦੀ ਇਹ? ਸੋ ਪਹਿਲੀ LMIA ਮੋਗੀ, ਉਹਦੇ 'ਚ PNP ਹੋਈ ਨਹੀਂ, ਹੁਣ LMIA ਨਵੀਂ ਲੈਣੀ ਆ, 40,000 ਦੋ, ਕਿੱਥੋਂ ਲੈ ਕੇ ਆਉਣਗੇ ਉਹ? ਅਸੀਂ ਕਹਿੰਦੇ ਹਾਂ ਕਿ ਤੁਸੀਂ ਸਾਡੇ ਲੈਵਲ 'ਤੇ ਆ ਕੇ ਦੇਖੋ, ਤੁਸੀਂ ਪਰਮਿਟ ਵਾਲਿਆਂ ਨੂੰ ਤਾਂ ਇੰਨਾ ਕੁ ਦੁਖੀ ਕਰ ਦਿੱਤਾ, ਜਿਹੜਾ ਰਹਿ ਰੱਬ ਦਾ ਨਾਂ ਇਹਨਾਂ ਦਾ, ਫਿਰ ਜੇ ਇਹੀ ਕੁਛ ਅਸੀਂ ਕਰਾਂਗੇ ਅਸੀਂ ਘਰ ਕਦੋਂ ਬਾਏ ਕਰਨੇ? ਬੱਚਿਆਂ ਦਾ ਫਿਊਚਰ ਕਿੱਥੋਂ ਸਿਕਿਓਰ ਕਰਾਂਗੇ? ਅਸੀਂ ਕਿਹੜੇ ਹਿਸਾਬ ਨਾਲ ਅਸੀਂ ਤਰੱਕੀ ਕਰਾਂਗੇ, ਸਾਨੂੰ ਇਹ ਦੱਸੋ। 8 ਸਾਲ ਪਹਿਲਾਂ ਬੱਚੇ ਕਿੱਡੇ ਕਿੱਡੇ ਸੀ ਜੀ? ਬੱਚੇ ਉਦੋਂ ਹੋਣੇ ਆ ਮੇਰੇ ਖਿਆਲ ਤੋਂ ਮੇ ਬੀ ਸ਼ਾਇਦ ਅਰਾਊਂਡ 4 ਈਅਰਸ ਦੇ ਹੋਊਗਾ ਬੇਟਾ, ਔਰ ਬੇਟੀ ਉਹ ਤੋਂ ਛੋਟੀ ਹੋਊਗੀ। ਸੋ ਬਸ ਹੁਣ ਉਹ ਸਕੂਲ ਜਾਂਦੇ ਨੇ, ਸਕੂਲ ਜਾਂਦੇ ਆ, ਪਰ ਪ੍ਰੋਬਲਮ ਇਹ ਕਿ ਅਗਲੇ ਕਹਿੰਦੇ PR ਮਿਲਣੀ ਕਦੋਂ ਆ, ਕੀ ਕਰਾਂਗੇ, ਨਾ ਕੋਈ PR ਦੇ ਹੀ ਨਹੀਂ ਰਹੀ ਗਵਰਨਮੈਂਟ ਸਾਨੂੰ, ਕਹਿੰਦੇ ਅਸੀਂ ਜਾਈਏ ਕਿੱਥੇ ਫਿਰ? ਮੈਡੀਕਲ ਕਵਰੇਜ ਦਾ ਕੀ ਕਹਿੰਦੇ? ਮੈਡੀਕਲ ਕਵਰੇਜ ਵੀ ਕੀ ਹੈ, ਜੇ ਤੁਹਾਡਾ ਪਰਮਿਟ ਮੁੱਕ ਗਿਆ ਉਹ ਤੋਂ ਪਹਿਲਾਂ ਮੈਡੀਕਲ ਬੰਦ ਹੋ ਜਾਊਗਾ, ਉਹ ਤੋਂ ਪਹਿਲਾਂ ਹੀ ਚਾਈਲਡ ਬੈਨੀਫਿਟਸ ਬੰਦ ਕਰ ਦਿੰਦੇ ਆ। ਇੱਕ ਬੰਦੇ ਦਾ ਵਰਕ ਪਰਮਿਟ ਸੀਗਾ ਡਿਪਰੈਸ਼ਨ ਕਰਕੇ, ਉਹਨੂੰ ਮੈਡੀਕਲ ਜਿਹੜਾ ਉਹਦਾ MSP ਕਾਰਡ ਸੀਗਾ ਉਹ ਰੀਨਿਊ ਨਹੀਂ ਪੂਰਾ ਕਰਾ ਪਾਇਆ, ਕਿਉਂਕਿ ਉਹ ਇੰਨੀ ਕੁ ਜ਼ਿਆਦਾ ਉਹਨੂੰ ਸਟ੍ਰੈਸ ਸੀਗੀ, ਉਹਨੂੰ ਚੇਤਾ ਹੀ ਨਹੀਂ ਰਿਹਾ। ਹੋਸਪਿਟਲ ਲੈ ਕੇ ਗਿਆ ਆਪਣੀ ਡਾਟਰ ਨੂੰ, 5,000 ਦਾ ਬਿੱਲ ਬਣਾ ਕੇ ਹੋਸਪਿਟਲ ਵਾਲੇ ਘਰ ਨੂੰ ਤੋੜ ਦਿੱਤਾ। ਅੱਛਾ ਸਿਮਰ, ਜਦ ਤੁਸੀਂ ਕਾਰਨ ਇਹ ਆ ਜਿਹੜੇ ਆਪਾਂ ਅੱਜ ਬੈਠੇ ਗੱਲ ਕਰ ਰਹੇ ਹਾਂ, ਇੱਕ ਵਿਕਟਮ ਦੇ ਤੌਰ 'ਤੇ ਨਹੀਂ, ਤੁਸੀਂ ਇੱਕ ਲੀਡਰ ਦੇ ਤੌਰ 'ਤੇ ਵੀ ਇਸ ਇਹ ਜਿਹੜੀ ਬਣ ਗਈ ਆ, ਇਹ ਸੁਸਾਇਟੀ ਆ, ਇਹਨੂੰ ਰੀਪ੍ਰਜੈਂਟ ਕਰਦੇ ਹੋ, ਫਿਰ ਸੋਸ਼ਲ ਮੀਡੀਆ 'ਤੇ ਤੁਸੀਂ ਬਹੁਤ ਐਕਟਿਵ ਹੋ, ਬਹੁਤ ਨੇ ਜਿਹੜੇ ਤੁਹਾਡੇ ਨਾਲ ਨਿੱਜੀ ਜ਼ਿੰਦਗੀ ਦੀ ਸਾਂਝ ਪਾਉਂਦੇ ਹੋਣਗੇ, ਕਿੰਨੇ ਕੁ ਲੋਕ ਦੁਖੀ ਨੇ ਜੀ? ਬਹੁਤ ਜ਼ਿਆਦਾ ਭਾਅ ਜੀ, ਬਹੁਤ, ਇੰਨੇ ਕੁ ਜ਼ਿਆਦਾ। ਅਸੀਂ ਕਹਿੰਦੇ ਤੁਸੀਂ ਇੱਕ ਮੌਕਾ ਦਿਓ, ਆਓ ਜ਼ੂਮ ਮੀਟਿੰਗ ਕਰੋ, ਸੋਸ਼ਲ ਮੀਡੀਆ ਤੇ ਆਓ, ਤੁਹਾਨੂੰ ਪਤਾ ਲੱਗ ਜੂਗਾ ਕੀ ਕੁਛ ਹੋ ਰਿਹਾ ਹੈਗਾ ਆ, ਜਾਂ ਕੋਈ ਬੈਂਕਟ ਹਾਲ ਕਰੋ ਕਰੋ, ਤੁਹਾਨੂੰ ਆਪ ਪਤਾ ਲੱਗ ਜੂਗਾ ਲੋਕੀ ਕਿੰਨੇ ਕੁ ਫਰਸਟ੍ਰੇਟ ਹੋ ਕੇ ਬੈਠੇ ਹੋਏ ਆ। ਫਿਰ ਤੁਸੀਂ ਲਾਟਰੀ ਸਿਸਟਮ ਕੱਢਦੇ ਹੋ ਆਪਣੇ PR ਤੇ ਸਿਟੀਜ਼ਨ ਵਾਸਤੇ, ਰਾਈਟ? ਅਸੀਂ ਕਹਿੰਦੇ ਕਿਉਂ ਕੱਢਦੇ ਹੋ, ਬੰਦ ਕਿਉਂ ਨਹੀਂ ਕਰਦੇ? ਜਦੋਂ PR ਸਿਟੀਜ਼ਨ ਨੇ ਕੰਮ ਕੀਤਾ,
ਟੈਕਸ ਪੇ ਦਿੱਤਾ ਆ ਉਹਦਾ ਰਾਈਟ ਬਣਦਾ ਹੈਗਾ ਉਹ ਆਪਣੇ ਮਾਂ ਪਿਓ ਕਿਉਂ ਨਹੀਂ ਬੁਲਾ ਸਕਦਾ ਜੇ ਇਹੀ ਸਵਾਲ ਅਸੀਂ ਸੁੱਖ ਧਾਰੀਵਾਲ ਨੂੰ ਔਰ ਰਣਦੀਪ ਸਰਾਏ ਨੂੰ ਕਹੀਏ ਕਿ ਭਾਜੀ ਤੁਸੀਂ ਆਪਦੇ ਮਾਂ ਪਿਓ ਇੰਡੀਆ ਛੱਡੋ ਆਪਣੇ ਮਾਂ ਪਿਓ ਦਾ ਨਾਂ ਲਾਟਰੀ ਸਿਸਟਮ ਤੇ ਪਾਓ ਦਸ ਸਾਲ ਪੰਜ ਸਾਲ ਦੀ ਵੇਟ ਕਰੋ ਔਰ ਤੁਹਾਡਾ ਲਾਟਰੀ ਸਿਸਟਮ ਚ ਨਾਂ ਨਹੀਂ ਆਉਂਦਾ ਪਿੱਛੇ ਰੱਬ ਨਾ ਕਰੇ ਤੁਹਾਡੇ ਮਾਂ ਪਿਓ ਉੱਥੇ ਮੁੱਕ ਜਾਂਦੇ ਹੈਗੇ ਤੁਹਾਡੇ ਦਿਲ ਤੇ ਕੀ ਬੀਤੇਗੀ ਸਾਨੂੰ ਇਹਦਾ ਜਵਾਬ ਦਿਓ ਬਹੁਤ ਵੱਡੀ ਗੱਲ ਆ ਉਸ ਸੀਟ ਤੇ ਬਹਿਣਾ ਮਤਲਬ ਤੁਸੀਂ ਬਿਲਕੁਲ ਹੀ ਤੁਸੀਂ ਇੱਕ ਪੋਲਿਟਿਕਸ ਵਾਲਾ ਕੰਮ ਖੇਡੋ ਤੁਸੀਂ ਪਬਲਿਕ ਦੀ ਪ੍ਰੋਬਲਮ ਨੂੰ ਸਮਝਣੀ ਨਹੀਂ ਦੇ ਬਿਲਕੁਲ ਵੀ ਜਿਹੜਾ ਇਹ ਹੁਣ ਡੇਢ ਮਿਲੀਅਨ ਗੱਲ 14.5 ਲੱਖ ਲਿਆਉਣ ਦੀ ਗੱਲ ਹੈ 25 'ਚ ਇਲੈਕਸ਼ਨਾਂ ਨੇ ਇਹ ਇਹ ਕੀ ਕਰ ਰਹੀ ਹੈ ਸਰਕਾਰ ਫਿਰ ਤੁਸੀਂ ਇਹਨਾਂ ਨੂੰ ਪਤਾ 25 ਤੱਕ ਸਾਡੀ ਗੌਰਮੈਂਟ ਹੈਗੀ ਹੈ ਅਸੀਂ ਹੌਲੀ ਹੌਲੀ ਲੈ ਕੇ ਜਾਵਾਂਗੇ ਉਹਨਾਂ ਤੱਕ ਕੁਛ ਨਾ ਕੁਛ ਹੋ ਜੂਗਾ ਬੰਦੇ ਨੂੰ ਲੋੜ ਭਾਜੀ ਅੱਜ ਆ ਭੁੱਖ ਦੀ ਲੋੜ ਜਵਾਕ ਨੂੰ ਅੱਜ ਹੈਗੀ ਹੈ ਖਿਡੌਣਿਆਂ ਦੀ ਲੋੜ ਜਵਾਕ ਨੂੰ ਅੱਜ ਆ 10 ਸਾਲ ਬਾਅਦ ਅਸੀਂ ਕਹਾਂਗੇ ਤੂੰ ਉਸ ਖਿਡੌਣੇ ਨਾਲ ਖੇਡ ਲੈ ਜਵਾਕ ਖੇਡੂਗਾ ਕਦੀ ਵੀ ਨਹੀਂ ਖੇਡੂਗਾ ਸੋ ਇਹ ਗੌਰਮੈਂਟ ਨੂੰ ਕਿਉਂ ਨਹੀਂ ਦੱਸਦਾ ਹੈਗਾ ਅਤੇ ਆਮ ਰੋਜ਼ਮਰਾ ਦੀ ਜ਼ਿੰਦਗੀ ਜੀ ਫਿਰ ਕਿੰਨਾ ਕੁ ਖਰਚਾ ਅਤੇ ਘਰ 'ਚ ਕੌਣ ਕੰਮ ਕਰਦਾ ਹਸਬੈਂਡ ਕੰਮ ਕਰਦਾ ਹਸਬੈਂਡ ਕੰਮ ਕਰਦੇ ਆ ਤੁਸੀਂ ਬੇਸਮੈਂਟਾਂ ਦਾ ਰੈਂਟ ਪੇ ਕਰਨਾ ਹੈਗਾ ਆ ਇੱਕ ਬੰਦਾ ਤੁਹਾਡੀ ਬੇਸਮੈਂਟ 'ਚੋਂ ਵੱਧ ਜਾਵੇ ਨਾਲ ਹੀ ਰੈਂਟ ਅਪ ਹੋ ਜਾਂਦਾ ਹੈਗਾ ਕਿੰਨਾ ਕੁ ਚਿਰ ਅਸੀਂ ਬਰਦਾਸ਼ਤ ਕਰਾਂਗੇ ਇਹਨਾਂ ਨੂੰ ਸੋ ਉਹ ਇਕੱਲੇ ਕੰਮ ਕਰਦੇ ਆ ਇਕੱਲੇ ਕੰਮ ਕਰਦੇ ਕਿਉਂਕਿ ਬੱਚਿਆਂ ਦੀ ਫਿਰ ਟੇਕ ਕੇਅਰ ਕਰਨਾ ਔਖਾ ਆ ਸੋ ਐਵਰੇਜ ਮਹੀਨੇ ਦਾ ਕਿੰਨਾ ਖਰਚਾ ਐਵਰੇਜ ਮਹੀਨੇ ਦਾ ਲਾ ਲਓ ਤੁਸੀਂ ਕਿ ਜੇ ਆਪਾਂ 1200 ਡਿਪੈਂਡ ਕਰਦਾ ਏਰੀਆ 'ਚ ਤੁਸੀਂ ਕਿੱਦਾਂ ਰਹਿ ਰਹੇ ਹੋ ਜੇ ਮੰਥਲੀ ਬੰਦੇ ਦੀ ਤਨਖਾਹ 4000 ਜਾਂ 3000 ਹੈਗੀ ਆ ਅਤੇ ਉਹਦੇ ਵਿੱਚ ਮੰਨ ਲਓ 1500-1800 ਤਾਂ ਤੁਸੀਂ ਰੈਂਟ ਹੀ ਦੇ ਦਿੱਤਾ ਗਰੋਸਰੀ ਤੁਹਾਡੀ ਆਉਣੀ ਆ ਗੱਡੀ ਦੀ ਇੰਸ਼ੋਰੈਂਸ ਜਾਣੀ ਆ ਗੱਡੀ 'ਚ ਤੇਲ ਪੈਣਾ ਤੁਹਾਨੂੰ ਬਚਣਾ ਕੀ ਤੁਸੀਂ ਆਪ ਦੱਸ ਦਿਓ ਅਤੇ ਹੁਣ ਪਿਛਲੇ 8 ਸਾਲਾਂ 'ਚ ਨਾ ਇਟਲੀ ਗਏ ਨਾ ਪੰਜਾਬ ਗਏ ਕਿਤੇ ਨਹੀਂ ਜਾ ਸਕਦੇ ਇੱਦਾਂ ਦੇ ਬੰਦੇ ਭਾਅ ਜੀ ਇੱਥੇ ਬੈਠੇ ਹੋਏ ਹੈਗੇ ਆ ਜਿਹੜੇ ਡਰ ਰਹੇ ਆ ਕਹਿੰਦੇ ਜੇ ਅਸੀਂ ਪਿੱਛੇ ਚਲੇ ਗਏ ਸਾਡਾ ਕੁਛ ਆ ਨਹੀਂ ਰਿਹਾ ਮੁੰਡੇ ਵਿਆਹ ਕਰਾਉਣ ਨੂੰ ਬੈਠੇ ਹੋਏ ਆ ਇੱਥੇ ਮਾਂ ਪਿਓ ਬੁਲਾ ਨਹੀਂ ਸਕਦੇ ਕਈਆਂ ਦੇ ਮਾਂ ਪਿਓ ਦੀ ਡੈਥ ਹੋ ਗਈ ਡਾਕੂਮੈਂਟ ਨਹੀਂ ਸੀ ਉਹਨਾਂ ਦੇ ਕੋਲ ਇਹ ਐਮ ਪੀਜ਼ ਆ ਕੇ ਗਰਾਊਂਡ ਲੈਵਲ 'ਤੇ ਕਿਉਂ ਨਹੀਂ ਦੇਖਦੇ ਹੈਗੇ ਆਪਣੀਆਂ ਚੀਜ਼ਾਂ ਨੂੰ ਇਹ ਸਿਰਫ ਇੱਕ ਪੋਲੀਟਿਕਸ ਕਿਉਂ ਖੇਡ ਰਹੇ ਪਬਲਿਕ ਨਾਲ ਤੁਹਾਡੇ ਕੋਲ ਨਹੀਂ ਕੰਮ ਹੁੰਦਾ ਜਾਂ ਛੱਡ ਦਿਓ ਕੁਰਸੀਆਂ ਆਪਣੀਆਂ ਭਾਈਚਾਰਾ ਤਾਂ ਖਤਮ ਕਰ ਦਿਓ ਫਿਰ ਸਾਰਾ ਕੁਛ ਭਾਈਚਾਰਾ ਤਾਂ ਟਰੂਡੋ ਨੂੰ ਰੱਬੀ ਅਵਤਾਰ ਮੰਨ ਰਿਹਾ ਅਰਦਾਸਾਂ ਪੰਜਾਬ 'ਚ ਹੋ ਰਹੀਆਂ ਟਰੂਡੋ ਆ ਜਾਵੇ ਸਾਡੀ ਇਮੀਗ੍ਰੇਸ਼ਨ ਹੋ ਜੂ ਟਰੂਡੋ ਤੋਂ ਬਿਨਾਂ ਉਹ ਕਹਿੰਦੇ ਇਮੀਗ੍ਰੇਸ਼ਨ ਨਹੀਂ ਹੋਣੀ ਭਾਈਚਾਰਾ ਕਿਉਂ ਨਹੀਂ ਹੋਣੀ ਭਾਅ ਜੀ ਪਹਿਲਾਂ ਕਿੱਦਾਂ ਹੁੰਦੀ ਸੀਗੀ ਅੱਜ ਤੁਸੀਂ ਦੂਜੀਆਂ ਗਵਰਨਮੈਂਟਾਂ ਨੂੰ ਬਲੇਮ ਕਰਦੇ ਹੈਗੇ ਤੁਸੀਂ ਕਦੀ ਉਹਨਾਂ ਨੂੰ ਕਹਿੰਦੇ ਕਦੀ ਉਹਨਾਂ ਨੂੰ ਕਹਿੰਦੇ ਅੱਜ ਤੁਹਾਡੀ ਸਰਕਾਰ ਹੈ ਤੁਸੀਂ ਕੀ ਕੀਤਾ ਲਾਸਟ ਟਾਈਮ ਹਾਲੈਂਡ ਪਾਰਕ ਦੇ ਵਿੱਚ ਮੀਟਿੰਗ ਹੋਈ ਸੀਗੀ ਉਦੋਂ ਸੁੱਖ ਧਾਰੀਵਾਲ ਭਾਜੀ ਆਏ ਸੀਗੇ ਔਰ ਉਹਨਾਂ ਨੇ ਇਹ ਚੀਜ਼ ਕਹੀ ਸੀ ਕਿ ਸਾਡੀ ਗਵਰਨਮੈਂਟ ਆਊਗੀ ਅਸੀਂ ਕੁਛ ਕਰਾਂਗੇ ਕੀਤਾ ਕੀ ਫਿਰ ਦੱਸੋ ਨਾ ਸਾਨੂੰ ਕੀ ਕੀਤਾ ਹੋਇਆ ਤੁਸੀਂ ਫਿਰ ਤੁਸੀਂ ਫਿਰ ਬੰਦੇ ਬਾਹਰੋਂ ਬੁਲਾਉਣ ਨੂੰ ਰੈਡੀ ਬੈਠੇ ਹੋਏ ਹੋ ਫਿਰ ਠੀਕ ਹੈ ਤੁਸੀਂ ਬੰਦੇ ਬਾਹਰੋਂ ਬੁਲਾਉਣੇ ਸਾਡਾ ਟੈਕਸ ਕੱਟਣਾ ਬੰਦ ਕਰੋ ਸਾਡਾ ਮੈਡੀਕਲ ਕੱਟਣਾ ਬੰਦ ਕਰੋ ਸਾਡਾ ਸੀਪੀਪੀ ਕੱਟਣਾ ਬੰਦ ਕਰੋ ਸਾਰਾ ਕੁਝ ਅਸੀਂ ਵੇਟ ਕਰੀਏ ਜਿੱਦਾਂ ਸਾਨੂੰ ਬਣਾ ਦੋਗੇ ਪੀਆਰ ਲੈ ਲਿਓ ਫਿਰ ਕੱਟ ਲਿਓ ਟੈਕਸ ਸਾਡੇ ਕੋਲ ਨਾਲੇ ਤਾਂ ਅਸੀਂ ਟੈਕਸ ਦੇ ਰਹੇ ਇਹਨਾਂ ਨੂੰ ਨਾਲੇ ਅਸੀਂ ਹਾਰਡ ਵਰਕ ਕਰ ਰਹੇ ਹੈਗੇ ਪਰ ਸਾਡੀ ਕਾਊਂਟਿੰਗ 'ਚ ਹੈ ਨਹੀਂ ਗਾ ਕਿਤੇ ਵੀ ਸਟੇਟਸ ਕੋਈ ਨਹੀਂ ਕੁਛ ਵੀ ਸਰਕਾਰ ਨੂੰ ਦੋ ਟੈਕਸ ਹੁਣ ਨਹੀਂ ਜਿੰਨਾ ਮਤਲਬ ਇਹ ਕਿ ਤੁਸੀਂ ਪਹਿਲੀ ਲੁੱਟ ਬਜ਼ਾਰੀ ਕਰ ਲਈ ਖਤਮ ਹੋ ਗਿਆ ਨਵੀਂ ਲੁੱਟ ਬਜ਼ਾਰੀ ਫਿਰ ਸ਼ੁਰੂ ਕਰ ਲਓ ਤੁਹਾਡਾ ਉਹ ਕੰਮ ਆ ਗਵਰਨਮੈਂਟ ਦਾ ਬਿਲਕੁਲ ਲੌਜਿਕ ਆ ਇੱਕ ਗੱਲ ਦਾ ਸਿਮਰ ਉਹਨਾਂ ਦਾ ਵੀ ਜੇ ਤੁਸੀਂ LMI ਇਹ ਸਾਨੂੰ ਵਿਕਦੀ ਆ 40-40 ਹਜ਼ਾਰ ਦੀ ਇੱਥੇ ਪੇਪਰਾਂ 'ਚ ਛਪੀ ਹੈ ਉਹ ਵੀ ਲੈਣੇ ਨੇ ਫਿਰ ਸਾਤੋਂ 20-25% ਟੈਕਸ ਬਰੈਕਟ 'ਚ ਵੀ ਰੱਖਣਾ CPP ਵੀ ਲੈਣੀ ਹੈ ਇੰਪਲਾਇਮੈਂਟ ਇੰਸ਼ੋਰੈਂਸ ਵੀ ਲੈਣੀ ਹੈ ਮੈਡੀਕਲ ਦਾ ਬਿੱਲ ਵੀ ਲੈਣਾ PR ਦੇਣੀ ਨਹੀਂ PR ਦੇਣੀ ਨਹੀਂ ਤੁਸੀਂ 604-729-12 604-204-0600 ਸਿਮਰਪਾਲ ਮੇਰੇ ਨਾਲ ਨੇ ਸਿਮਰਪਾਲ ਕੌਰ ਢਿੱਲੋਂ ਜਿਹੜੇ ਇਟਲੀ ਤੋਂ ਆਏ ਨੇ 2014 ਦੇ 8 ਵਰੇ ਹੋ ਗਏ ਉਹ ਕਹਿੰਦੇ 35 ਲੱਖ ਦੇ ਕਰੀਬ ਮੇਰੇ ਵਰਗੇ ਪਰਿਵਾਰ ਨੇ ਮੇਰੇ ਭੈਣ ਭਾਈ ਨੇ ਜਿਹਦੇ ਵਿੱਚ ਰਿਫਿਊਜ਼ੀ ਨੇ ਜਿਹਦੇ ਵਿੱਚ LMI ਵਾਲੇ ਨੇ ਜਿਹਦੇ ਵਿੱਚ 25-26 ਲੱਖ ਬੈਕਲੌਗ ਹੈ ਉਹਨਾਂ ਨੂੰ ਤੁਸੀਂ ਕਰਦੇ ਨਹੀਂ ਤੁਸੀਂ 14.5 ਲੱਖ ਬੰਦਾ ਹੋਰ ਲਿਆਉਣ ਨੂੰ ਫਿਰਦੇ ਹੋ ਪਲੱਸ ਯੂਕਰੇਨ ਤੋਂ ਅਫਗਾਨਿਸਤਾਨ ਤੋਂ ਸੀਰੀਆ ਤੋਂ ਡੈਜ਼ਿਗਨੇਟਡ ਤੁਸੀਂ ਰਿਫਿਊਜੀ ਲਾ ਰਹੇ ਹੋ ਜਿਨ੍ਹਾਂ ਨੂੰ ਸਾਰੀ ਇਨਕਮ ਅਸਿਸਟੈਂਸ ਹੈ ਸਾਰਿਆਂ ਨੂੰ ਤੁਸੀਂ PR ਦੇਣਾ ਅਤੇ ਉਹਨਾਂ ਦੇ ਵਿੱਚੋਂ 1 ਸਾਲ ਦਾ ਉਹਨਾਂ ਨੂੰ ਸਮਾਂ ਦਿੱਤਾ ਉਹਨਾਂ ਨੇ ਕੰਮ ਨਹੀਂ ਕਰਨਾ ਤੁਹਾਡੇ ਲਈ 1 ਸਾਲ ਬਾਅਦ ਉਹਨਾਂ ਦੇ ਚਾਈਲਡ ਟੈਕਸ ਬੈਨੀਫਿਟ ਸ਼ੁਰੂ ਹੋਣੇ ਨੇ 600-700 ਕਿਸੇ ਦੇ 2 ਬੱਚੇ ਹੋਏ 500-5 ਬੱਚੇ ਹੋਏ 6 ਬੱਚੇ ਹੋਏ ਡਾਲਰ 4500 ਚੜ੍ਹੇ ਮਹੀਨੇ ਆਉਣਾ ਹੈ ਅਤੇ ਜਿਹੜੇ ਕੰਮ ਕਰ ਰਹੇ ਨੇ ਸਟੇਟਸ ਲੈਸ ਉਹ ਕਹਿੰਦੇ ਵੀ ਸਾਡੇ ਕੋਲ ਕੋਈ ਸਟੇਟਸ ਨਹੀਂ 604-204-0600 ਹੁਣੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਸਿਮਰਪਾਲ ਕੌਰ ਮੇਰੇ ਨਾਲ ਰਹਿਣਗੇ 604-204-0600 ਸਿਮਰੋਣੀ ਕਹਿੰਦੇ ਬੱਚੇ ਮੇਰੇ ਹੁਣ ਮੇਰਾ ਸਮਾਂ ਹੈ ਉਹਨਾਂ ਨੂੰ ਐਕਟੀਵਿਟੀਜ਼ ਪਾਉਣ ਦਾ ਸਕੇਟਿੰਗ 'ਚ ਪਾਉਣ ਦਾ ਉਹਨੂੰ ਕਿਊਮਨ 'ਚ ਪਾਉਣ ਦਾ ਉਹਨਾਂ ਨੂੰ ਕਿਤੇ ਵਕੇਸ਼ਨ 'ਤੇ ਲੈ ਕੇ ਜਾਣ ਦਾ ਪਰ ਸਾਡਾ ਸਿਸਟਮ ਸਾਨੂੰ ਅਪਲਾਈ
अलाउ नहीं करता, पैसे नहीं, बराबर नहीं। सतनाम सिंह रंधावा जी ने लिखा, कहिंदा आई केम फ्रॉम ऑस्ट्रेलिया ऑन वर्क परमिट एंड इट टुक 10 ईयर टू सैटल डाउन वाइल वी वर ऑस्ट्रेलियन सिटीजन एंड स्टिल ऑस्ट्रेलियन सिटीजन आई वेस्टड $150,000 एंड 10 ईयर्स एंड लॉस्ट माई पीस ऑफ माइंड। ए करप्ट इमिग्रेशन कंसल्टेंट, ही बॉट हिज ओन जेट, ओन पर्सनल जेट विद आवर मनी। सो ये पेन सरकारां नूं नहीं दिखदी। सो गलबात तुहाडे नाल सारे नाल हुण करांगे, सिमर नाल भी तुसीं कर सकदे हो, मेरे नाल भी। अमरिंदर सिंह लाइन नंबर 1। सत श्री अकाल सर। सत श्री अकाल जी। मैं 2 मिनट का टाइम दियो, मैं इन्हां दे सवालां दे जवाब देने की कोशिश करूंगा ते इन्हां को कुछ सवाल भी पुछने आ। 2 मिनट नहीं जी है, सवाल पुछ लो ते सवाल कर लो प्लीज, बहुत कॉलर ने मेरे कोल। हाँ जी, हाँ जी, दसो। बिल्कुल जी, इन्हां दे बयान तो सिर्फ सियासत लगती है, टैक्स इकल्ले नहीं दिंदे, सारी दुनिया दिंदी है। जे इन्हां नूं टैक्स देने तो कोई प्रॉब्लम है तो टैक्स फ्री कंट्री लभना चाहिदा सीगा। दूसरी गल है कि बैकलॉग जरूर सीगा, बैकलॉग सीगा नहीं हैगा अमरिंदर सिंह जी, 2.7 मिलियन है, 2.7 नहीं घट गया पर हैगा। नो, गवर्नमेंट दी फिगर 26 लाख है। फिर 5 लाख बंदा सरकार पायलट प्रोजेक्ट लिया रही है, उन्होंने पक्के करन दा सोच रहा। ये अपनी लड़ाई नूं लोकां दी लड़ाई ना बनाउण। इन्हां ने हजे तक ये नहीं दस्या भी इन्हां दी फाइल अपनी कित्थे रुकी आ। सुन लियो फिर दस्यो जी, तुसीं अपनी लड़ाई लोकां दी बना रहे हैं। भाजी ये दसो कि जे तुसीं साडी जगह ते हो तुसीं की करोगे, यही चीजा तुहाडे बच्चां नाल होगी तुसीं की फील करोगे। तुहानूं लगदा कि ये जिहड़ी लड़ाई हैगी साडी पर्सनल हैगी, असीं सियासत कर रहे कि तुसीं सानूं टिकटां दित्तियां होईयां इलैक्शन च लड़न वास्ते? ग्राउंड लैवल ते आओ, मेरे नाल चलो, मैं तुहानूं कल्ले कल्ले बंदे नूं मिला दूंगी जिहड़ा ये प्रॉब्लम फेस कर रहा होया। घरे बह के ना गल्लां करनियां बहुत सौखियां हैगियां कि जिन्हें बंदे नूं चीज़ां मिलदियां होवे ना, जिहड़े चीज़ां चों नंगे हो ये उन्हां नूं जाके दर्द पुछो हुंदा की आ। एक अनोनमस कॉलर, जे किसी ने नाम भी नहीं दसना जी, कोई ना बिना नाम दसे भी तुसीं कर सकते हो। लाइन नंबर 2। 567 नंबर है जी लास्ट तुहाडा, दसो जी। हाँ जी पाजी, मैनूं इत्थे आलमोस्ट हो गया 10 to 11 साल रहिंदे नूं जी। दस तो ग्यारह साल सेम यही ही सरवाइव करते पे, कभी LMO खत्म हो गई, कभी आइलट खत्म हो गई, कभी स्कोर नहीं पूरे होंगे। मैं 2-4 बारी सुख धारीवाल के ऑफिस से गई, उन्होंने मैं क्या भी सानू हर बारी 40-40, 50-50 हज़ार, 35-35 हज़ार डालर खर्चना पैंदा LMO ली। तो मैंने कहता, पहला तो कहता तुम इतों अपना प्रविंस चेंज कर लो, तुम कोई छोटे सूबे च चल जाओ, तुम इतने की करते हैं 10-11 साल के। तो फिर दूजे नंबर से कहता भी जे तुम ज्यादा ही लगता तो पैसे देने औखे होंगे, तुम मैनू मिल लियो भी मैं तुम LMI प्रोवाइड कर दूंगा थोड़े पैसों च। भाजी उन्होंने यह नहीं पता लगता भी असं 11 साल वापस इंडिया नहीं गए, भी तुम सा कुछ इतने सोचो भी असं कि पक्के हो ना अपने न्याणियों का फ्यूचर देखना, बट उन्होंने ये कुछ मतलब नहीं। अगे मैनू सवाल करता है भी जो तुम LMI के पैसे देने तुम हार्ड लगते हैं, जो मुक्न वाली होगी 6 महीने पहला मेरे को आ जाई, मैं तैनू फ्री के दवा दूंगा। उन्होंने यही नहीं भी असं कि सरवाइव करते। मैं उन्होंने कहा भी सानू कोई हाल दस अभी कि पक्के होइए की करिए, भी जो सा करते हैं उधर साढ़े पॉइंट नहीं पूरे होंगे है। तो उन्होंने सरकार गवर्नमेंटा ये चीजा का कोई मतलब नहीं। अभी 10 साल 1.5 लाख डालर पौने 2 लाख डालर आप इतने खर्च चुके हैं, तो हूँ जब कभी परमिट मुक जाता, परमिट आता है तो आइलट मुक जाती, जे आइलट करते हैं पॉइंट नहीं पूरे होंगे, सानू कोई समझ ही नहीं लगती। भी तुम एक हिसाब का ला लो भी डिप्रैशन बंदा जे कहो ना भी कुछ अपने आप में कर ले वो हिसाब आ। थैंक यू अमरिंदर सिंह जी। एक मैं तुहानू जवाब दे देवां, ये लोग पता कौन ने जिन्होंने सिस्टम नू, जिन्होंने अलाओ किया इत्थे, जिन्हां दी छिल लै रही है। जे सिस्टम इन्हां नू कहिंदा वी विजिट वीज़ा बिल्कुल वर्क परमिट दे विच नहीं बदलेगा, कोई भी विजिट वीज़े नू वर्क परमिट च ना बदले, वर्क परमिट वाले दी कंडीशन ला दी, वर्क परमिट मीनस वर्क परमिट आ, तैनू बिल्कुल असी PR नहीं देनी। बंदे उत्थों देश तां छड़ दे जे उन्होंने ये क्लीयर किया, वो बाद भी छड़ दे, फिर थोड़ी मैं गल मानता भी ये लोग धक्के आए। जब उन्होंने सिस्टम अलाउ करता भी पहला आओ तुम विजिट तो फिर LMIA तो दो, तो LMIA दे बेचण वाले कंसल्टेंट्स के बारे खबर छपिया ने। ग्लोब एंड मेल च कैथी टॉमलसन ने एक पेज की खबर लाई हुई है फोटो के नाल, किमें टैची भर के स्पेन तो नोटा दे लैके आया कंसल्टेंट, तो वह कंसल्टेंट ट्रूडो दे नाल खड़ खड़ के खिचाऊंदा फोटो जिथे 10,000 का टेबल बिकता। समझते हो तुसी सीकुएंस किवें बनता है? बहुत सौखा सिमर। ओके, तुहाडा सवाल यह है ना कि तुसी इत्थे गलत कर रहे हो। जदों वीजे मिलते आ
इमीग्रेशन होंगी है, असी उतो जहाज तो चढ़ गए तो एयरपोर्ट से उतरे उ सानू क्यों नहीं कहते कि तुम जो एज ए विजिटर आए है तुम विजिटर ही रहना है तुहाडा परमिट जो है कन्वर्ट नहीं होगा नहीं होगा है ना। जे तुसी ए स्कीमा पहला ही अलाउ करते हैं तो की गल साडा दिमाग खराब होया कि असी इत्थे आके एवो जी करप्ट कंट्री दे विच आके असी अपना टाइम खराब करिए, असी बच्चियां दी सारियां जिहड़ियां सहूलतां हैगियां आ असी बेड़ा गर करके रख्या होया उहनां दा। हरपिंदर सिंह जी लाइन नंबर 3। हां जी सत श्री अकाल जी। जी सत श्री अकाल भाई जी, मैं 2016 तो आया हां जी, इत्थे लवाटा दे विच रहना जी मैं। मैं भी इठी तो आया हां जी। चार बार LMI लै चुके हैं जी, हर बार ओही प्रॉब्लम आउंदी जी। पहली बार आप नूं लई, चलो आपकी स्टडी घर सी, फिर मैं अपनी वाइफ वास्ते लई LMI, उन्हां दी सारा कुछ पूरिया पेपर वर्क ला के फाइल लाई उन्हां दी। फाइल लाउण तों बाद उन्हां दी इंटरव्यू होई, 35 मिनट इंटरव्यू लैण तों बाद इमीग्रेशन वाले कहिंदे जी असीं तुहाडे तों सैटिस्फाई नहीं हैगे। हुण सैटिस्फाई दी समझ ए नहीं आ रही, तुहानूं पेपरां नाल सैटिस्फाई करिए जां गल्लां नाल करिए जी। किन्ना खर्चा होया जी टोटल? पैसा तां गल्ले छड्डो जी, हुण चार बार LMI लै ली जी, टोटल किन्ने पैसे तो जी कदे कहिए भी गिनना छड्या होया, $100,000 के करीब हुण तक लग चुके हैं जी। परमिंदर ढिल्लों जी लाइन नंबर 4। सत श्री अकाल जी। जी सत श्री अकाल ढिल्लों साहब। मैं थोड़ा रेगुलर कॉलर हाँ, मैं कदे थोनू दस्या नहीं, देखो तुसी मैं थोड़ा लास्ट टाइम भी थोनू कहा सी भी मैं आस्ट्रेलिया चले जाना वापस ना। बिलकुल ठीक। मेरी स्टोरी जिहड़ा बंदा टैक्स की गल करदा ना, जिहड़ा कहिंदा टैक्स नहीं, गिल साहब ब्रसल दी यूरोपियन कमिशन दे दफ्तर दे सामने मेरा रेस्टोरेंट सी, 6 वर्कर मेरे कोल काम करदे जी फुल टाइम डिक्लेयर। ओहो। ते मैं सिर्फ इत्थे मेरे आउण दी वजह ए सी भी मैं चाहुंदा सी मेरे बच्चे अपने कल्चर च पढ़न, है ना, अपनी मां बोली भी इत्थे जिद्दां अपने सिस्टम आ उहदी वजह नाल मैं डिसीजन लिया इत्थे आउण दा सर। ते 2017 तो मैं इत्थे आया, मैं भैण ना तकरीबन हुणी सुनिया है क्योंकि बंदे नूं इन्ने चोगा छड्दे ही नहीं भी बंदा कुछ सुन सके आले दुआले, तुम दस्सो नहीं ना कमला कर दिंदे ने, घंटे ही नहीं पूरे हुंदे। बिलकुल ठीक, घंटे ही नहीं पूरे हुंदे। ते मेरा इरादा सी भी जिहड़ा ओह बिजनेस आ मैं अपना 2-2.5 लाख यूरो सी जिद्दां भी करके भी इधर लावां, इत्थे मैं 10 बंदे रखणे सी सर, उत्थे जे 4 रखणे सी मैं इत्थे 10 रखणे सी, मैं सस्ते ने उदों ठीक है। ਤੇ ਅਗਰ ਇਹਨੂੰ ਸ਼ੱਕ ਆ ਨਾ ਕਿਸੇ ਨੂੰ ਕਿਤੇ ਸਰਚ ਕਰਕੇ ਦੇਖ ਲਵੇ, ਜਿਹੜਾ ਯੂਰਪੀਅਨ ਕਮਿਸ਼ਨ ਦਾ ਦਫ਼ਤਰ ਆ ਉਹਦੇ ਨਾਲ ਰੂਈ ਜਾਂਦੀ ਆ, ਰੂਈ ਦੇ ਉੱਤੇ ਰੋਇਲ ਇੰਡੀਅਨ ਗ੍ਰਿਲ ਪੀਐਸਟ ਲੋ ਨਾਂ ਦੀ ਕੰਪਨੀ ਸੀ, ਉਹ ਚੱਲਦਾ ਸੀ ਉੱਤੇ, ਤੇ ਉਹ ਛੱਡਿਆ ਜੀ ਸਰ। ਮੈਂ ਇੱਥੇ ਆ ਗਿਆ, ਮੈਂ ਕੇ LMI ਲਈ ਫਰੇਮਿੰਗ ਦੀ LMI ਲਈ ਪਹਿਲਾਂ, ਠੀਕ ਹੈ ਨਾ, ਉਹਦੇ ਵਿੱਚ ਦੇਖੋ ਤੁਸੀਂ। ਤੇ ਮੇਰਾ ਪਿੱਛੇ ਬਾਅਦ ਚੋਂ ਮੈਂ ਫਿਰ ਫੈਮਿਲੀ ਮੇਰੀ ਸਾਲ ਬਾਅਦ ਆਈ ਇੱਥੇ, ਤੇ ਹੁਣ ਜਿਹੜਾ ਮਾਈਂਡ ਮੇਰਾ ਚੱਲਦਾ ਸੀ ਜਿਹੜਾ ਮੈਂ ਚਲਾਉਣਾ ਸੀ ਬਿਜ਼ਨਸ, ਬੱਚੇ ਨੇ ਥੋੜਾ ਚਲਾ ਲੈਣਾ ਸੀ, ਹੁਣ ਇਹ ਕੰਮ ਕੀ ਕਰਦੀ ਉਹ ਚੱਲਿਆ ਇਹ ਉੱਥੇ ਨਹੀਂ। ਉੱਥੇ ਸਾਡਾ ਯੂਰਪ ਦੇ ਵਿੱਚ ਸਾਡਾ ਸਿਸਟਮ ਏਦਾਂ ਨਹੀਂ ਹੈ ਵੀ ਅਸੀਂ ਝੋਲਾ ਚੱਕ ਕੇ ਤੁਰੇ ਰਹੀਏ ਜਾਂ ਸਵੇਰੇ ਚਲੇ ਗਏ ਤਾਂ ਸ਼ਾਮ ਨੂੰ ਆ ਗਏ, ਬਾਈ ਜੀ ਬੱਚਿਆਂ ਨੂੰ ਪੂਰਾ ਟਾਈਮ ਦਿੰਦੇ ਸੀ ਹਰੇਕ ਚੀਜ਼, ਏਦਾਂ ਦੀ ਜ਼ਿੰਦਗੀ ਮੈਂ ਕਹਿੰਦਾ ਕਦੇ ਸੋਚ ਵੀ ਨੀ ਸਕਦੇ ਵੀ ਜਿੱਦਾਂ ਦੀ ਉੱਥੇ ਕੱਢੀ। ਹੁਣ ਹੁਣ ਕੋਈ ਸਟੇਟਸ ਨਹੀਂ ਜੀ ਢਿੱਲੋਂ ਸਾਹਿਬ? ਸਰ ਜੀ ਤੀਜੀ ਵਾਰੀ LMI ਲੈ ਲਈ, ਕੋਈ ਸਟੇਟਸ ਨਹੀਂ, ਵਰਕ ਪਰਮਿਟ ਤੇ ਆ। ਓ ਮਾਈ ਗੁੱਡਨੈਸ। ਇੱਕ ਹੋਰ ਅਨੋਨਿਮਸ ਕਾਲਰ ਨੇ ਜੀ 520। ਹਾਂਜੀ ਸਤਿ ਸ਼੍ਰੀ ਅਕਾਲ ਗੱਲ ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵੈਸੇ ਤਾਂ ਜੋ ਕੁਛ ਕਹਿ ਗਿਆ ਭੈਣ ਜੀ ਹੁਣੀ ਭਾਜੀ ਹੁਣੀ ਜੋ ਸਾਰਾ ਸੇਮ ਹੀ ਆ ਜੀ, ਮੈਂ ਵੀ ਇਟਲੀ ਤੋਂ ਆਇਆ ਹੋਇਆ, 5 ਸਾਲ ਹੋ ਗਏ ਭਾਜੀ ਮੈਨੂੰ ਵੀ। ਤੇ ਉਹੀ ਸੇਮ ਉਹੀ ਪੋਜੀਸ਼ਨ ਆਈ, 3 ਵਾਰ LMI ਲੈ ਚੁੱਕੇ ਆ, ਅਜੇ ਤੱਕ ਜਾਣੀ ਕੁਛ ਨੀ ਬਣਿਆ, ਉਹੀ ਜੋ ਵੀ ਕੁਛ ਚੱਲ ਰਿਹਾ ਸਭ ਕੁਛ ਸੇਮ ਆ, ਸੇਮ ਹੀ ਗੱਲਾਂ ਵਾਰੀ ਵਾਰੀ ਕਹਿਣ ਦੀ ਲੋੜ ਹੀ ਨਹੀਂ ਕੁਛ। ਮੇਰੇ 2 ਬੱਚੇ ਸੀਗੇ, ਇੱਕ ਮੇਰੀ ਬੇਟੀ ਆ ਉਹ ਪਿਛਲੇ ਸਾਲ ਗ੍ਰੈਜੂਏਸ਼ਨ ਹੋ ਗਈ ਸੀ, ਪਹਿਲਾਂ 6 ਮਹੀਨੇ ਹੁਣ ਮੈਂ ਘਰ ਬਿਠਾਈ ਰੱਖਿਆ ਜੀ। ਮੈਂ ਕਿਹਾ ਚਲੋ ਸੋਚਦੇ ਸੀਗੇ ਚਲੋ PR ਹੋ ਜਾਏ, ਚਲੋ ਇਹ ਤਾਂ ਇਧਰੋਂ ਤਾਂ ਪੜ੍ਹਾਈ ਦੇ ਪੈਸੇ ਬਾਜਾਂ ਚੱਲ ਗਈਆਂ ਜਿਹੜਾ, ਹਾਂਜੀ, ਪਰ ਉਹ ਨਹੀਂ, ਫਿਰ ਮੁੜ ਕੇ ਹਾਰ ਕੇ ਮੈਂ ਕਿਹਾ ਵੀ ਘਰੇ ਵੀ ਨੀ ਬਿਠਾ ਸਕਦੇ ਬਾਲਾ, ਜਦ ਉਹਨੂੰ ਮੈਂ ਚਲੋ ਕਾਲਜ ਲਾਇਆ ਪੜ੍ਹਨ, ਤੇ ਹੁਣ ਉਹਨੂੰ 1 ਸਾਲ ਹੋ ਗਿਆ ਪੜ੍ਹਦੀ ਨੂੰ, ਤੇ ਹੁਣ ਅਗਲੇ ਸਾਲ ਨੂੰ ਮੇਰੇ ਮੁੰਡੇ ਦੀ ਗ੍ਰੈਜੂਏਸ਼ਨ ਹੋ ਜਾਣੀ ਆ, ਉਹਨੂੰ ਵੀ ਅਗਲੇ ਸਾਲ ਲਾਉਣਾ ਪੈਣਾ ਜੀ। ਆਹ ਹਾਲ ਆ ਦੇਖ ਲਓ, ਪਹਿਲਾਂ ਆਪ LMI ਦੇ ਪੈਸੇ ਪੱਟੇ ਆ, ਹੁਣ ਗਾਂ ਜਵਾਕਾਂ ਦੇ ਪੱਟ ਰਹੇ ਆ। PR ਹੋਏ ਨੀ ਹਲੇ? ਨਾ ਨਾ ਹਜੇ ਨਹੀਂ ਜੀ। ਮਨਪ੍ਰੀਤ ਸਿੰਘ ਲਾਈਨ ਨੰਬਰ 6। ਸਤਿ ਸ਼੍ਰੀ ਅਕਾਲ ਭਾਜੀ। ਜੀ ਸਤਿ ਸ਼੍ਰੀ ਅਕਾਲ ਭਾਜੀ, ਮੈਂ ਵੀ ਇਟਲੀ ਤੋਂ ਆਇਆ। ਮਾਈ ਗੋਡ, ਮੈਂ 18 ਚ ਆਇਆ ਸੀ ਭਾਜੀ। ਤੇ ਕੰਟੀਨਿਊ ਮੈਂ ਹੁਣ ਉਹੀ ਇੱਕੋ ਕੰਪਨੀ ਤੋਂ ਹੀ ਕੰਮ ਕਰਦਾ ਆ, ਬਾਰ ਬਾਰ ਉੱਥੋਂ LMI ਲੈ ਕੇ, ਤੇ ਹੋ ਨਹੀਂ ਰਹੀ।
ਹੋ ਨੀ ਰਿਹਾ ਪੀ ਆਰ। ਭਾਈ ਜੀ ਤੁਹਾਨੂੰ ਮੈਂ ਦੱਸਦਾ ਇੱਕ ਗੱਲ ਹੋਰ, ਜਿਹੜੇ ਸਾਰੇ ਜਾਣੇ ਇਹ ਕਹਿੰਦੇ ਆ ਹਨਾ, ਜਿਹੜੇ ਪਹਿਲਾਂ ਭਾਜੀ ਨੂੰ ਕਹਿੰਦੇ ਆ ਸੇਮ ਸਾਰਿਆਂ ਦੀ ਕੀਤੀ ਵੀ ਉਹੀ ਸਿਚੁਏਸ਼ਨ ਆ। ਮੈਂ ਭਾਈ ਜੀ ਹੁਣ ਕੰਮ ਕਰਦੇ ਹਾਂ ਆਪਾਂ, ਸਾਡੀ ਬਹੁਤ ਵੱਡੀ ਕੰਪਨੀ ਓਵਰਆਲ ਕੈਨੇਡਾ ਕੰਪਨੀ ਆ ਆਪਣੇ ਸਿੰਘ ਸਾਹਿਬ ਦੀ ਆ, ਚੜ੍ਹਦੀ ਕਲਾ ਵਾਲੇ ਆ, ਤੇ ਸਾਨੂੰ ਸਾਡੇ ਤੋਂ ਭਾਜੀ ਉਹਨੇ ਕਦੀ ਪੈਸੇ ਨੀ ਲਏ, ਪੈਸੇ ਨੀ ਲਏ। ਜਿਹੜਾ ਉਹਨੇ ਸਾਨੂੰ ਇੱਕ ਵਾਰ ਵਕੀਲ ਦੱਸਿਆ ਸੀ ਸੁੱਖਧਾਰੀ ਵਾਲੇ ਦਫ਼ਤਰ ਦੇ ਕੋਲ ਹੀ ਵਕੀਲ ਸੀਗਾ ਜੀ, ਪਹਿਲੀ ਵਾਰ ਜਦੋਂ ਮੈਂ ਐਲ ਐਮ ਆਈ ਲਈ, ਉਹ ਵਕੀਲ ਨੇ ਮੈਨੂੰ ਕਹਿੰਦਾ ਜਦੋਂ ਮੈਂ ਉਦੋਂ ਤਾਂ ਮੈਂ ਉਹਨੂੰ ਮਨੀ ਦੇ ਦਿੱਤੀ, ਦੂਜੀ ਵਾਰ ਜਦੋਂ ਮੈਂ ਐਲ ਐਮ ਆਈ ਲੈਣ ਗਿਆ, ਮੈਂ ਸਾਡੀ ਕੰਪਨੀ ਓਵਰਆਲ ਕੈਨੇਡਾ ਆ ਕਲੀਨਪ ਦੀ ਕੰਪਨੀ, ਮੈਂ ਸਮਝ ਗਿਆ ਮੈਂ ਕੌਣ ਹੋ ਤੁਸੀਂ, ਮੈਂ ਸਮਝ ਗਿਆ। ਹਾਂਜੀ ਠੀਕ ਭਾਜੀ, ਤੇ ਅਸੀਂ ਓਵਰਆਲ ਕੈਨੇਡਾ ਆ, ਤੇ ਮੈਂ ਅਸੀਂ ਹੈਗੇ ਹਾਂ ਬੰਦੇ ਥੋੜੇ ਬਹੁਤੇ ਐਲ ਐਮ ਆਈ ਵਾਲੇ ਭਾਜੀ, ਮੈਂ ਕਹਿੰਦਾ ਸਾਡੇ ਨਾਲ ਪੀ ਆਰ ਕੀ ਸਿਟੀਜ਼ਨ ਬੰਦਾ ਸਾਡੇ ਨਾਲ ਕੰਮ ਕਰਕੇ ਦੇਖ ਲਵੇ, ਪੂਰੀ ਕੰਪਨੀ ਚ ਓਵਰਆਲ ਕੈਨੇਡਾ ਕੰਪਨੀ ਆ ਜਿਹਨੂੰ ਅਸੀਂ ਆਪ ਹੈਂਡਲ ਕਰ ਰਹੇ ਕੰਮ ਕਰ ਰਹੇ ਹਾਂ। ਸਾਡੇ ਓਨਰ ਨੇ ਸਾਨੂੰ ਕਿਹਾ ਕਿ ਆ ਚੁੱਕੋ ਐਲ ਐਮ ਆਈ, ਤੁਸੀਂ ਜਾਓ ਲੈ ਲਓ ਜਿੱਥੋਂ ਵਕੀਲ ਕੋਲ ਲੈਣੀ ਆ। ਆਪਾਂ ਵਕੀਲ ਕੋਲ ਗਏ, ਸੁੱਖਧਾਰੀ ਵਾਲ ਦੇ ਕੋਲ ਵਕੀਲ ਸੀ, ਕਹਿੰਦਾ ਜੀ ਮੈਂ $10,000 ਲਊਗਾ। ਮੈਂ ਕੰਪਨੀ ਤਾਂ ਸਾਨੂੰ ਫ੍ਰੀ ਐਲ ਐਮ ਆਈ ਦੇ ਰਹੀ ਆ, ਦੱਸ ਕਾਹਦਾ ਮੰਗਦਾ ਤੂੰ, ਦੱਸ ਕਾਹਦਾ ਮੰਗਦਾ, ਤੇਰਾ ਪੇਪਰ ਵਰਕ ਆ, ਤੂੰ ਸਾਡੇ ਕੋਲ 500 ਲੈ ਲਾ, 1000 ਲੈ ਲਾ ਹੈ, ਤੇ ਪੇਪਰ ਵੀ ਕਿੰਨੇ ਲੱਗਦੇ ਆ ਜੀ। ਮੁੜ ਕੇ ਮੈਂ ਉਹਨੂੰ ਸਿੱਧੀ ਗੱਲ ਕਹੀ ਜੀ, ਮੈਂ ਕਿਹਾ ਤੂੰ ਜੇਠ ਮਲਾਨੀ ਆ। ਕਮਾਲ ਹੋ ਗਈ ਸਿਮਰ, ਇੱਕੋ ਹੀ ਸਿਚੁਏਸ਼ਨ ਮੁੜ ਜੀ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ, ਜਿਹੜਾ ਕੋਵਿਡ ਟਾਈਮ 'ਚ ਕਹਿੰਦੇ ਸੀਗੇ ਕਿ ਟਰੱਕਿੰਗ ਵਾਲੀ ਅਸੈਂਸ਼ੀਅਲ ਜੋਬ ਹੈਗੀ, ਜਦੋਂ ਲੋਕਾਂ ਨੇ ਹੱਥ ਖੜੇ ਕਰ ਦਿੱਤੇ ਸੀਗੇ, ਇਹਨਾਂ ਨੇ ਕੱਲਿਆਂ ਨੇ ਟਰੱਕਾਂ ਵਾਲਿਆਂ ਨੇ ਘਰਾਂ ਘਰਾਂ 'ਚ ਫੂਡ ਪਹੁੰਚਾਇਆ ਸੀ, ਈਵਨ ਕਿ ਜਿਹੜੇ ਆਹ ਆਪਣੇ ਐਮ ਪੀ ਅਤੇ ਜਿਹੜੇ ਮਿਨਿਸਟਰ ਨੇ, ਇਹਨਾਂ ਦੇ ਵੀ ਬੱਚਿਆਂ ਨੂੰ ਫੂਡ ਇਹਨਾਂ ਨੇ ਮੂੰਹਾਂ 'ਚੋਂ ਪਾਇਆ ਸੀਗਾ। ਬਿਲਕੁਲ, ਅੱਜ ਜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਇੱਕ ਵਾਰੀ ਇਹ ਜਾ ਕੇ ਟਰੱਕਾਂ ਦਾ ਸਟੇਰਿੰਗ ਫੜ ਲੈਣਾ, ਬੀ ਸੀ ਤੋਂ ਲੈ ਕੇ ਟੋਰਾਂਟੋ ਤੱਕ ਹੀ ਲੈ ਕੇ ਚੱਲ ਜਾਣ, ਮੰਨ ਜਾਂਗੇ ਜੇ ਟਰੱਕ ਚਲਾ ਲੈਣਗੇ। ਸੜਕਾਂ ਇਹਨਾਂ ਦੀਆਂ ਖਰਾਬ ਹੋਈਆਂ, ਸਨੋਵਾਂ ਉੱਥੇ ਪਈਆਂ ਹੋਈਆਂ, ਜਾਣ ਇਹ ਲੈ ਕੇ ਤੁਰ ਰਹੇ ਹੈਗੇ, ਇਹਨਾਂ ਨੇ ਦਿੱਤਾ ਕੀ ਆ ਸਾਨੂੰ। ਪ੍ਰਸ਼ਾਂਤ ਜੀ ਲਾਈਨ ਨੰਬਰ 1। ਹੈਲੋ ਜੀ ਪ੍ਰਸ਼ਾਂਤ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਸਿੰਮੀ ਮੈਮ ਨੂੰ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਮੈਂ ਭਾਜੀ ਗੱਲ ਕਰਨੀ ਸੀ, ਜਿੱਦਾਂ ਹੈ ਨਾ ਪਹਿਲੀ ਗੱਲ ਤਾਂ ਇਹ ਹੈ ਨਾ, ਇੱਕ ਰੂਲ ਨੂੰ ਬਹੁਤ ਟਾਈਮ ਤੱਕ ਚਲਾ ਕੇ ਨਹੀਂ ਰੱਖਦੇ, ਜਿੱਦਾਂ ਕਿ ਹੁਣ ਪਹਿਲਾਂ 75 ਦਾ ਡਰਾਅ ਆਇਆ ਸੀਗਾ, ਤੁਹਾਨੂੰ ਸਭ ਨੂੰ ਪਤਾ ਨਾ ਜੀ, ਉਸ ਵੇਲੇ ਹੈ ਨਾ ਪੂਰੇ ਟਿਕਟਾਕ ਦੇ ਜਿੰਨੇ ਵੀ ਇਮੀਗ੍ਰੇਸ਼ਨ ਕੰਸਲਟੈਂਟ ਸੀ, ਸਾਰੇ ਜਣਿਆਂ ਨੇ ਇੱਕੋ ਗੱਲ ਫੈਲਾ ਦਿੱਤੀ ਕਿ ਨੌਕ ਵੀ ਨਹੀਂ ਕਿਹੜੀ ਜੋਬ ਆਪਣੀ ਸਿਕਿਓਰ ਕਰ ਲਓ। ਉਹੀ ਗੱਲ ਸੁਣ ਕੇ ਭਾਜੀ ਮੈਂ ਸੁਪਰਵਾਈਜ਼ਰ ਦਾ ਐਕਸਪੀਰੀਅੰਸ ਲੈਣ ਲੱਗ ਪਿਆ ਆਪਦਾ ਸਿਕਿਉਰਟੀ ਦੇ ਵਿੱਚ, ਜਿੱਦੇ ਭਾਜੀ ਮੇਰਾ ਐਕਸਪੀਰੀਅੰਸ ਪੂਰਾ ਹੋਇਆ, ਇਹਨਾਂ ਨੇ ਡਰਾਅ ਕੱਢਣੇ ਬੰਦ ਕਰ ਦਿੱਤੇ, ਤੇ ਜਦੋਂ ਹੁਣ ਡਰਾਅ ਰਿਜ਼ਿਊਮ ਕੀਤੇ ਆ ਤੇ ਇਹਨਾਂ ਨੇ ਸਕੋਰੇ 500 ਤੇ ਜਾ ਕੇ ਚੱਕ ਕੇ ਸਿੱਟਤਾ, ਪਰ ਉਹ ਇੱਕ ਸਾਲ ਜਿਹੜਾ ਮੇਰਾ ਵੇਸਟ ਹੋਇਆ ਉਹ ਹੁਣ ਉਹ ਕੌਣ ਭਰੂਗਾ ਹੁਣ। ਉਸ ਤੋਂ ਬਾਅਦ ਮੈਂ ਟਰੈਕਿੰਗ ਦੇ ਵਿੱਚ ਹੁਣ ਕੰਮ ਕਰ ਰਿਹਾ ਇਸ ਟਾਈਮ, ਹੁਣ ਟਰੈਕਿੰਗ ਦੇ ਵਿੱਚ ਕੋਈ ਹੋਪ ਨਹੀਂ ਹੈਗੀ ਕਿਉਂਕਿ ਇਹ 2 ਵੀਕਾਂ ਬਾਅਦ ਜਾਂ ਮਹੀਨੇ ਬਾਅਦ ਹਰ ਵੇਲੇ ਰੂਲ ਚੇਂਜ ਕਰਦੇ ਰਹਿੰਦੇ ਆ, ਸਾਨੂੰ ਇਹੀ ਨਹੀਂ ਪਤਾ ਅਸੀਂ ਕਿਹੜਾ ਕੰਮ ਸਟਾਰਟ ਕਰੀਏ ਕਿਹੜਾ ਨਾ ਕਰੀਏ। ਪਰਮਜੋਤ ਸੰਧੂ ਜੀ। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਮੈਂ ਤੇ ਐਕਚੁਅਲੀ ਨਾ ਭਾਜੀ ਮੈਂ ਇੱਥੇ ਪੀ ਆ ਰਹੀ ਹਾਂ, ਮੈਂ ਆਈਲਟਸ ਕਰਵਾ ਰਹੀ ਕਾਫੀ ਸਾਲਾਂ ਤੋਂ, ਤੇ ਜਿੰਨੇ ਵੀ ਮੇਰੇ ਕੋ ਆਉਂਦੇ ਆ ਵਰਕ ਪਰਮਿਟ ਹੋਲਡਰ ਮੋਸਟਲੀ ਆਉਂਦੇ ਆ, ਤੇ ਮੇਰੇ ਕੋ ਇੰਨੀਆਂ ਸਟੋਰੀਜ਼ ਆ ਕਿ ਜੇ ਮੈਂ ਤੁਹਾਨੂੰ ਨਾ ਸ਼ਾਮਾਂ ਪੈ ਜਾਣੀ ਆ ਜੇ ਮੈਂ ਤੁਹਾਨੂੰ ਦੱਸਣ ਲੱਗਾ ਕਿ ਇੱਥੇ ਕੀ ਹੋ ਰਿਹਾ ਹੈ। ਇੱਕ ਤੇ ਸਭ ਤੋਂ ਵੱਡੀ ਗੱਲ ਆ, ਆਪਾਂ ਆਪਣਿਆਂ ਦੇ ਦੁਸ਼ਮਣ ਆ, ਮੀਨਸ ਆਪਾਂ ਪੰਜਾਬੀ, ਬਿਲਕੁਲ ਠੀਕ, ਜਿਹੜੀ ਆਪਣੀ ਕਮਿਊਨਿਟੀ ਆ ਨਾ, ਜਿਵੇਂ ਹੁਣ ਕਹਿੰਦੇ ਟੈਕਸ ਨਾ ਦਓ, 25 ਬੰਦੇ ਇੱਕ ਤਰ੍ਹਾਂ ਨਾਲ ਬੋਲਦੇ ਆ, ਕੱਲਾ ਇੱਕ ਬੰਦਾ ਇੱਕ ਤਰੀਕੇ ਨਾਲ ਬੋਲ ਗਿਆ, ਕਹਿੰਦਾ ਨਹੀਂ ਨਹੀਂ ਇਹ ਤਾਂ ਗੱਲਾਂ ਕਰ ਰਹੇ ਨੇ ਸ਼ੁਰੂ ਚ। ਉਹ ਵੇਖੋ ਹੁਣ ਵੇਖੋ ਟੈਕਸ, ਅੱਜ ਜਦੋਂ ਕੋਵਿਡ ਦੇ ਵਿੱਚ ਸਾਰੇ ਲੋਕਡਾਊਨ ਚ ਘਰ ਬੈਠੇ ਸੀ ਤੇ ਕੰਮ ਕਿੰਨਾ ਨੇ ਕੀਤਾ, ਬਿਲਕੁਲ, ਅਸੀਂ EI ਲਈਆਂ ਤੇ ਵਰਕ ਪਰਮਿਟ ਹੋਲਡਰ ਜਿਹੜੇ ਆ ਟਰੱਕਾਂ ਵਾਲੇ ਸੜਕਾਂ ਤੇ ਰਹੇ, ਮੈਂ ਵੇਖਿਆ ਸਟੂਡੈਂਟ ਜਿਹੜੇ ਆ ਰੈਸਟੋਰੈਂਟਾਂ ਚ, ਮੀਨਸ ਸਟੂਡੈਂਟ ਬੈਠੇ ਨੀ ਬੱਸਾਂ ਚ ਸੁੱਤੇ, ਆਪਾਂ ਹਮੇਸ਼ਾ ਵੇਖਦੇ ਇਹਨਾਂ ਨੂੰ ਗਾਲਾਂ ਜਿੰਨਾਂ ਨੂੰ ਕੱਢਦੇ ਆਪਾਂ ਨਾ, ਬਿਲਕੁਲ ਬਿਲਕੁਲ, ਤੇ ਵਰਕ ਪਰਮਿਟ ਹੋਲਡਰਸ ਦੀ ਤੇ ਇੰਨੀ ਕੁ ਬੁਰੀ ਦਸ਼ਾ ਹੈ, ਮੈਂ ਕਹਿੰਦੀ ਇਹਨੂੰ ਤੇ ਆਪਾਂ ਪੰਜਾਬ ਚ ਚੰਗੇ ਸੀ, ਠੀਕ ਆ, ਕਿ ਮੇਰੇ ਕੋ ਆਉਂਦੇ ਆ ਮੁੰਡੇ ਜਿਹੜੇ ਟਰੈਕਿੰਗ ਵਾਲਿਆਂ ਦੀ, ਕੀ ਤੁਹਾਨੂੰ ਮੈਂ ਕਹਾਣੀ ਦੱਸਾਂ ਕਿ ਉਹ ਕਹਿੰਦੇ ਕਿ LMI ਦੇ ਤੇ ਦਿੰਦੇ ਆ ਨਾ, ਸਾਨੂੰ ਰਾਤ ਆਉਣੇ ਆ 2 ਘੰਟੇ ਚ, ਕਹਿੰਦੇ ਅਗਲਾ ਤੁਹਾਡਾ ਲੋਡ ਰੈਡੀ ਆ, ਬਿਲਕੁਲ ਠੀਕ ਆ, ਤੇ ਦੂਜਾ ਵੇਖੋਗੇ ਜਿਹੜੇ ਰੈਸਟੋਰੈਂਟ ਆ ਕੁੜੀਆਂ ਕੰਮ ਕਰਦੀਆਂ ਆ, ਉਹਨਾਂ ਦਾ ਕੀ ਹਾਲ ਆ, ਕਿ ਇੰਨਾ ਐਕਸਪਲੋਇਟੇਸ਼ਨ ਆ, ਮੈਂ ਵੇਖਿਆ ਸਵੇਰੇ 9 ਵਜੇ ਚਲੇ ਜਾਂਦੀਆਂ ਭਾਂਡੇ ਰਾਤ ਦੇ ਮਾਂਜ ਕੇ ਉੱਥੋਂ ਰੈਸਟੋਰੈਂਟਾਂ ਚ ਨਿਕਲਦੀਆਂ, ਠੀਕ ਆ, ਵੇਖੋ ਟੈਕਸ ਬਚਾਉਣ ਵਾਲੀਆਂ ਬੀਬੀਆਂ ਜਿਹੜੀਆਂ ਘਰਾਂ ਚ ਤੇ ਪੈਨਸ਼ਨਾਂ ਲੈਂਦੀਆਂ ਆ, ਰੈਸਟੋਰੈਂਟਾਂ ਸਾਰਿਆਂ ਦੇ ਛਾਪੇ ਜੇ ਵੱਜਣ ਨਾ, ਤੇ ਕਿੰਨੀਆਂ ਬਜ਼ੁਰਗ ਉੱਥੋਂ ਫੜੀਆਂ ਜਾਣੀਆਂ ਆ ਜਿਹੜੀਆਂ 60 ਸਾਲ ਤੋਂ ਉੱਪਰਲੀਆਂ ਬੀਬੀਆਂ ਇੰਨਾ ਕੰਮ ਕਰਦੀਆਂ ਨੇ, ਮੈਂ ਤਾਂ ਹੈਰਾਨ ਆ ਕਿਵੇਂ ਕੰਮ ਕਰਦੀਆਂ। ਉਹ ਵੇਖੋ ਕਿ ਦੋ ਕੰਮ, ਇੱਕ ਤੁਸੀਂ ਇੱਕ ਪਾਸੇ ਪੈਨਸ਼ਨ ਲੈ ਕੇ, ਦੂਜਾ ਟੈਕਸ, ਮੀਨਸ ਇਹਨਾਂ ਨੂੰ ਕੋਈ ਨਾ ਫੜੇ,
ਤੁਸੀਂ ਆਏ ਜਿਹੜੇ ਬਾਹਰੋਂ ਆ ਉਹਨਾਂ ਦੇ ਹਾਲਾਤ ਵੇਖੋ, ਜਿਹੜਾ ਇੰਡੀਆ ਤੋਂ ਆਇਆ ਕਿਹੜੇ ਹਾਲਾਤਾਂ 'ਚ ਇੱਥੇ ਆਇਆ, ਆਪਣੀਆਂ ਫੈਮਲੀਆਂ ਨੂੰ ਬਚਾਉਣ ਲਈ ਆਇਆ, ਮੀਨਸ ਜੇ ਉੱਥੇ ਸਭ ਕੁਛ ਹੋਵੇ ਕੋਈ ਇੱਥੇ ਆਵੇ ਕਿਉਂ, ਤੁਸੀਂ ਕਿਉਂ ਆਏ ਸੀ 40-50 ਸਾਲ? ਬਿਲਕੁਲ ਠੀਕ ਆ, ਬਿਲਕੁਲ ਠੀਕ ਆ, ਮੈਂ ਆਪਣੇ ਆਪ 'ਤੇ ਰੱਖਾਂ, ਸਾਨੂੰ ਤਾਂ ਜਿਵੇਂ ਮੈਂ ਅੱਜ ਸੁਣਦਾ ਸਾਨੂੰ ਤਾਂ ਹਿੰਗ ਦੀ ਨਹੀਂ ਲੱਗੀ, ਸਾਡੀਆਂ ਪੜ੍ਹਾਈਆਂ ਅਸੀਂ ਦਿੱਤੀਆਂ, ਪੁਆਇੰਟ ਬਣੇ 67, ਟੈਚੀ ਚੱਕੇ ਜਵਾਕਾਂ ਦੇ ਨਾਲ, $1100 ਟੋਟਲ ਲੱਗਿਆ ਇਮੀਗ੍ਰੇਸ਼ਨ ਦਾ, ਇਹ ਤਾਂ ਸਿਸਟਮ ਹੋਇਆ ਨਾ। ਚਲੋ ਨਹੀਂ ਕੰਮ ਸਾਨੂੰ ਮਿਲਿਆ ਆਪਣੇ, ਉਹਦੇ 'ਚ ਕੋਈ ਗੱਲ ਨਹੀਂ, ਐਟਲੀਸਟ ਅਸੀਂ ਤੰਗ ਤਾਂ ਨਹੀਂ ਹੋਏ। ਗੁਰਮੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਦੂਸਰੀ ਗੱਲ ਇਹ ਆ ਵੀ ਜੇ ਮੈਂ ਮੈਂ ਟੈਕਸ ਦਿੰਦਾ, ਠੀਕ ਹੈ, ਤੇ ਮੇਰਾ ਟੈਕਸ ਦਾ ਪੈਸਾ ਸਹੀ ਪਾਸੇ ਨਹੀਂ ਲੱਗ ਰਿਹਾ ਤਾਂ ਉਸ ਲੋਕਾਂ ਦਾ ਮੁੱਦਾ? ਬਿਲਕੁਲ ਠੀਕ। ਜੇ ਉਸ ਤੇ ਕਿਸੇ ਗੱਲ ਨਹੀਂ ਹੋ ਰਹੀ, ਗੱਲ ਹੋਣੀ ਚਾਹੀਦੀ ਹੈ। ਇਹ ਨਾ ਗਿੱਲ ਸਾਹਿਬ, ਮੈਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰਦਾ, ਇਹ ਉਹ ਬੰਦੇ ਨੇ ਜਿੱਦਾਂ ਤੁਸੀਂ ਹੁਣ ਦੱਸ ਕੇ ਹੀ ਹਟੇ ਆ, ਤੁਸੀਂ ਆਪ ਆਏ ਆ ਤੁਹਾਡੇ, ਬਿਲਕੁਲ $1100 ਲੱਗੇ ਆ, ਚਲੋ ਨਹੀਂ ਸਾਨੂੰ ਕੰਮ ਆਪਣੇ 'ਚ ਮਿਲਿਆ, ਸਾਨੂੰ ਦਰਦ ਨਹੀਂ, ਟੈਕਸੀਆਂ ਚਲਾ ਲਈਆਂ, ਟਰੱਕ ਚਲਾ ਲਏ, ਪਰ ਸਾਡੀ ਖੋ ਖਿੰਚ ਤਾਂ ਨਹੀਂ ਹੋਈ, $2,00,000 ਤਾਂ ਨਹੀਂ ਲੱਗਿਆ ਸਾਡਾ? ਬਿਲਕੁਲ। ਮੈਂ ਇੱਕ ਨਾ ਮੈਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰਦਾ, ਮੈਂ ਇੱਕ ਗੱਲ ਹੋਰ ਜੋੜਨਾ, ਠੀਕ ਹੈ, ਜਿੱਦਾਂ ਜਿਵੇਂ ਤੁਸੀਂ ਗੱਲ ਕੀਤੀ ਵੀ ਵਿਜ਼ਟਰ ਆਇਆ, ਉਹ ਵਿਜ਼ਟਰ ਹੀ ਰਵੇ। ਬਿਲਕੁਲ। ਮੈਂ ਕਹਿੰਦਾ ਵੀ ਇਹ ਉਹ ਬੰਦੇ ਆ, ਉਹਨਾਂ ਦੀ ਝੱਗ ਉਦੋਂ ਨਿਕਲਣੀ ਆ ਵੀ ਕਹਿ ਦੇਣ ਵੀ ਜਿਹੜਾ ਬੰਦਾ ਵਿਆਹ ਕਰਾ ਕੇ ਆਇਆ ਉਹ ਇੱਥੇ ਹਮੇਸ਼ਾ ਵਰਕ ਪਰਮਿਟ ਤੇ ਹੀ ਰਹੂਗਾ, ਫਿਰ ਦੇਖਦੇ ਨਾ ਲੋਕਾਂ ਦਾ ਮੁੱਦਾ ਕਿਵੇਂ ਨਹੀਂ ਹੈਗਾ, ਫਿਰ ਪਿੱਟਣਾ ਭਾਜੀਆਂ ਨੇ, ਫਿਰ ਪਿੱਟਣਾ ਇਹਨਾਂ ਨੇ। ਇਹ ਤਾਂ ਪੀਆਰ 2 ਸਾਲ ਲੇਟ ਕਰਤੀ ਸੀ, ਬਈ 2 ਸਾਲ ਪਹਿਲਾਂ ਇਕੱਠੇ ਰਹੋ, ਪੀਆਰ ਫੇਰ ਮਿਲੂ, ਝੰਗਿਆੜਾਂ ਪੈਂਦੀਆਂ ਸੀ ਲੋਕਾਂ ਦੀਆਂ ਬਈ ਕਿਵੇਂ ਕਰਨ ਜੀ। ਬੈਂਕਰਪਸੀ ਹੋ ਗਈ, ਸਾਡਾ ਬਿਜ਼ਨਸ ਘਾਟੇ ਚ ਹੋ ਗਿਆ, ਔਰ ਉਹ ਲੋਨ ਦੇ ਪੈਸੇ ਚੱਕੇ ਉਹਨਾਂ ਨੇ ਇੰਸ਼ੋਰੈਂਸਾਂ ਦੇ ਉੱਤੇ, ਉਹ ਗਵਰਨਮੈਂਟਾਂ ਨੂੰ ਦੇਸੀਆਂ। ਅਸੀਂ ਜੇ ਅੱਜ ਸੱਚ ਬੋਲਦੇ ਹੈਗੇ ਤੇ ਇਹ ਕਹਿੰਦੇ ਹੈਗੇ ਪੋਲਿਟਿਕਸ ਕਰਦੇ ਆ, ਇਹ ਟੈਕਸ ਕਿਉਂ ਪੇ ਕਰਦੇ, ਤੁਸੀਂ ਟੈਕਸ ਖੁਦ ਚੋਰੀ ਕਰਦੇ ਹੋ। ਹਰਪਿੰਦਰ ਸਿੰਘ ਜੀ, ਲਾਈਨ ਨੰਬਰ 4। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਲਾਈਨ ਕੱਟ ਗਈ, ਸੋਰੀ। ਹਾਂਜੀ, ਮੈਂ ਦੱਸਿਆ ਸੀ ਮੈਂ 16 ਤਾਂ ਜੀ, ਪਹਿਲਾਂ ਪੇਪਰ ਦਿੱਤਾ ਜੀ, ਅੱਧਾ ਬੈਂਡ ਕੱਟ ਗਿਆ, ਹਰ ਵਾਰ ਇਹਦੇ ਚ ਕਦੇ ਵਰਕ ਪਰਮਿਟ ਮੁੱਕ ਜਾਂਦਾ ਜੀ। ਤੁਸੀਂ ਗੱਲ ਕਰ ਲਈ ਸੀ ਜੀ ਸਾਰੀ, ਮੈਂ ਸਮਝ ਗਿਆ ਤੁਹਾਡੀ ਗੱਲ ਜੀ। ਹਾਂ ਹਾਂਜੀ, ਥੈਂਕ ਯੂ, ਬਹੁਤ ਪੇਨ ਆ ਜੀ। ਦਲਵੀਰ ਸਿੰਘ ਜੀ, ਲਾਈਨ ਨੰਬਰ 5। ਮੈਂ ਇੱਥੇ ਪਿਛਲੇ ਤਕਰੀਬਨ 26 ਮੰਥਸ ਤੋਂ ਹੈਗਾ ਜੀ ਇੱਥੇ, ਐਂਡ ਮੇਰਾ ਕੋਈ ਪੁਆਇੰਟ ਤਾਂ ਵੀ ਨੀ ਹੈਗਾ ਕਿ ਮੇਰੇ ਪੁਆਇੰਟਸ ਨੀ ਪੂਰੇ ਹੈਗੇ। ਮੇਰਾ ਸਿਰਫ ਇਹਨਾਂ ਨੇ ਜਿਹੜਾ ਲੋਕਲ ਆਫਿਸ ਆ ਉਹਦੇ ਵਿੱਚ ਮੇਰਾ ਵਰਕ ਪਰਮਿਟ, ਮੇਰਾ ਔਰ ਮੇਰੀ ਫੈਮਿਲੀ ਦਾ, 2 ਮੇਰੇ ਨਾਲ ਬੱਚੇ ਹੈਗੇ ਆ ਜੀ, ਆਮ ਡੂਇੰਗ ਅ ਫਾਰਮ ਸੁਪਰਵਾਈਜ਼ਰ, ਐਨੀ ਉਹਦਾ ਡਿਸੀਜਨ ਨਹੀਂ ਦਿੱਤਾ। ਐਂਡ ਅਪਾਰਟ ਫਰੋਮ ਦੈਟ, ਉਹ ਤੋਂ ਬਾਅਦ ਵਿੱਚ ਮੇਰੀ PNP ਕਲੀਅਰ ਹੋ ਗਈ ਆ, ਮੇਰੀ PNP ਤੋਂ ਬਾਅਦ ਵਿੱਚ ਮੈਂ PR ਦੀ ਫਾਈਲ ਲਾ ਕੇ ਬੈਠਾ ਹੋਇਆ, ਔਰ ਸਿਰਫ ਇਹਨਾਂ ਨੇ ਇਹ ਕੀਤਾ ਹੋਇਆ ਕਿ ਉੱਥੇ ਰੱਖੇ ਹੋਏ ਆ ਡਿਊ ਟੂ ਕੋਵਿਡ ਐਂਡ ਡਿਊ ਟੂ ਅਫਗਾਨਿਸਤਾਨ ਐਂਡ ਡਿਊ ਟੂ ਵਟ ਐਵਰ ਵੀ ਕੈਨ ਸੇ, ਜਿਹੜੀ ਆ ਰਸ਼ੀਆ ਐਂਡ ਯੂਕਰੇਨ ਦੀ ਵਾਰ ਆ, ਉਹਨਾਂ ਦੇ ਨਾਂ ਦੇ ਉੱਤੇ ਇੰਨੀ ਜ਼ਿਆਦਾ ਹਰਾਸਮੈਂਟ ਹੋ ਰਹੀ ਹੈ। ਐਂਡ ਮੈਂ ਆਪਣੀ ਜੇਬ ਦੇ ਵਿੱਚੋਂ ਉਦੋਂ ਦਾ ਫਰੋਮ ਲਾਸਟ 26 ਮੰਥ ਮੈਂ ਨਾ ਜਿਹੜੀ ਪ੍ਰਾਈਵੇਟ ਇੰਸ਼ੋਰੈਂਸ ਹੈਗੀ ਆ ਮੈਂ ਉਹ ਆਪਣੀ ਦੇ ਰਿਹਾ। ਐਂਡ ਜਦੋਂ ਮੈਂ ਇਹਨਾਂ ਦੇ ਕੋਲ MSP ਦੀ ਡਿਮਾਂਡ ਕਰਦਾ, ਉਹ ਕਹਿੰਦੇ ਕਿ ਜਿਹੜਾ ਤੇਰਾ ਸਟਿਲ ਇਨ ਪ੍ਰੋਸੈਸ ਹੈਗਾ, ਤੇਰਾ ਲੋਕਲ ਆਫਿਸ ਵਿੱਚ ਪਿਆ ਹੈਗਾ, ਡਿਸੀਜਨ ਤੇਰਾ ਪੈਂਡਿੰਗ ਹੈਗਾ, ਤੇ ਮੈਂ ਉਦੋਂ ਦਾ ਹੀ ਇਹਨਾਂ ਨੂੰ ਮੈਂ ਜਿਹੜਾ ਹੈਗਾ ਜੀ ਮੈਂ ਟੈਕਸ ਪੇ ਕਰ ਰਿਹਾ। ਜੇ ਮੈਂ ਟੈਕਸ ਪੇ ਕਰ ਰਿਹਾ, ਦੈਟ ਮੀਨਸ ਆਮ ਇਨ ਦੀਅਰ ਸਿਸਟਮ, ਮੈਂ ਉਹਨਾਂ ਨੂੰ ਸਾਰਾ ਕੁਛ ਕਰ ਰਿਹਾ। ਐਂਡ ਉਹ ਸਾਰਾ ਜਾਣਦੇ ਆ, ਜਿੱਦਾਂ ਇਹ ਭੈਣ ਜੀ ਦੱਸ ਰਹੇ ਆ, ਜਿੰਨਾ ਵੀ 2.6 million ਜੋ ਵੀ ਜਿਹੜਾ ਹੈਗਾ ਉੱਪਰ ਥੱਲੇ ਜਾਂਦਾ ਰਹਿੰਦਾ, ਉਹਦੇ ਵਿੱਚ ਇਹ ਗੱਲ ਹੈਗੀ ਆ ਕਿ ਇਹਨਾਂ ਦੇ ਸਿਸਟਮ ਵਿੱਚ ਹਰ ਇੱਕ ਚੀਜ਼ ਹੈਗੀ ਆ, ਇਹਨੂੰ ਆਪਾਂ ਕਹਿ ਲਈਏ ਚਾਹੇ ਦੇ ਆਰ ਲਿਬਰਲ ਔਰ ਜਿਹੜੇ ਵੀ ਹੈਗੇ ਆ, ਇਹ ਹਰ ਇੱਕ ਪੁਆਇੰਟ ਹੈਗਾ ਜੀ, ਯੈਸ ਦੇ ਨੋ। ਐਂਡ ਇਨ ਸਪਾਈਟ ਆਫ, ਜੇ ਉਹ ਸਾਰਾ ਕੁਛ ਜਾਣਦੇ ਆ, ਏਦਾਂ ਦੀ ਕੰਟਰੀ ਦੇ ਵਿੱਚ ਇਹ ਹਾਲ ਆ ਕਿ ਜਿਹੜਾ ਇੰਨੇ, ਜਿੱਦਾਂ ਤੁਸੀਂ ਪਹਿਲਾਂ ਕੈਲਕੂਲੇਟ ਕਰਕੇ ਦੱਸਿਆ ਕਿੰਨੇ ਬੰਦੇ ਤੁਰੇ ਫਿਰਦੇ ਆ, ਹਨਾ ਜੀ, ਉਹਨਾਂ ਦਾ ਤੁਸੀਂ ਜੇ ਉਹਨਾਂ ਦਾ ਦੁੱਖ ਇਹਨੂੰ ਕੈਨੇਡਾ ਵਰਗੀ ਕੰਟਰੀ ਵਿੱਚ ਨਹੀਂ ਦੇਖ ਰਿਹਾ, ਤੇ ਫਿਰ ਇਹਤੋਂ ਤਾਂ ਬੰਗਲਾਦੇਸ਼ ਬੈਟਰ ਹੈਗਾ ਜੀ। ਨਾਲੇ ਲਿਆ ਰਹੇ ਨੂੰ ਜੀ ਦੁਨੀਆਂ 'ਚੋਂ, ਤੁਸੀਂ ਅਫਗਾਨਿਸਤਾਨ ਦੀਆਂ ਕੁੰਦਰਾਂ ਤੋਂ ਤੁਹਾਨੂੰ ਦਰਦਾ ਬੰਦੇ ਲਿਆਉਣ ਨੂੰ, ਯੂਕਰੇਨ ਤੋਂ ਦਰਦਾ, ਰਸ਼ੀਆ ਤੋਂ, ਸੀਰੀਆ ਤੋਂ ਦਰਦਾ, ਆਈਸਿਸ ਵਾਲਿਆਂ ਦੇ ਜਿਹੜੇ ਜਵਾਕ ਜੰਮਣ ਗਈਆਂ ਕੈਨੇਡੀਅਨਸ, ਉਹ ਜਵਾਕ ਜੰਮ ਕੇ ਆਈਆਂ, ਉਹਨਾਂ ਦੇ ਜਿਹੜੇ ਗਏ ਕਤਲ ਕਰਦੇ ਸੀ ਲੋਕਾਂ ਦੇ, ਗਰਦਨ 'ਤੇ ਚਾਕੂ ਫਿਰਦੇ ਸੀ, ਉਹਨਾਂ ਦੇ ਮੁੜ ਵਸੇਬੇ ਦੀ ਗੱਲ ਆ, ਜਿਹੜੇ ਤੁਹਾਡੇ ਲਈ ਰੁਲੇ ਫਿਰਦੇ ਇੱਥੇ 25 ਲੱਖ ਬੰਦਾ, ਉਹ ਕਿੱਧਰ ਜਾਊਗਾ ਬਈ? ਉਹ ਕਿੱਥੇ ਜਾਣਗੇ ਜਿਹੜੇ ਟੈਕਸ ਪੇਅਰ ਨੇ, ਜਿਨ੍ਹਾਂ ਨੇ ਫੈਮਿਲੀ ਰੀਯੂਨੀਫਿਕੇਸ਼ਨ 'ਤੇ ਉਹਨੂੰ ਕਹਿੰਦੇ ਵੀ ਲਾਟਰੀ ਪਾ ਲਓ, 9 ਆ ਗਿਆ, ਆ ਗਿਆ, ਨਹੀਂ ਤੁਸੀਂ ਗਏ,
क्यों पैसे लेने उन्हां तो फिर उन्होंने कह भी जिदन तू फैमिली रीयूनिफिकेशन तेरी एक्सैप्ट होगी अर्जी उस साल का सानू तू टैक्स दिखा दी टैक्स हर साल लेना है तो ऊ ना लाटरी च है। रणजीत परमार जी सत श्रीकाल भाई जी जी सत श्रीकाल परमार साहब भाई जी मैं वैसे विक्टिम तो है नहीं गा मैं सिटीजन हाँ बड़ा अपने हुणे हरसिमरन ने दस्या इन्नी फैमिलीज विक्टिम है इस चीज दियां बड़ा एज ए पंजाबी या सिख होने के नाते एक आपां ये कर सकते हैं कनेडा वाइड कि जिहड़ी भी लुट खसुट है एज ए ओनर सारे सेम नहीं गए जी बिल्कुल ठीक साडी कंपनी च जी चार पांच होए है जी उन्होंने कुछ नहीं लिया चलो आपका एस्टैबलिश करना बिजनेस या कुछ भी है ना बड़ा ओहो ए लुट खसेटो कहना असीं तुहानूं कैरी ऑन फ्री रखदे आं जी इस तुहाडे वर परमंडो तो दूजा जी इमीग्रेशन वाले दुकानदारियां नूं भी हत्थ बेन के बेनती है भी ए जे जे तुसीं ਘੱਟ ਕਰ ਦੋ ਥੋੜੇ ਜਿਹੇ ਇੱਥੇ ਮੈਂ ਇੱਕ ਚੀਜ਼ ਹੋਰ ਦੱਸਦੀ ਆ ਕੇ ਪੀ ਓ ਦੀ ਸਟੂਡੈਂਟ ਆ ਆਈ ਸੀਗੀ ਇਸ ਟਾਈਮ ਉਹ ਐਲ ਐਮ ਆਈਆਂ ਵੇਚ ਰਹੀ ਆ ਰਨ ਕਰ ਰਹੀ ਆ ਐਲ ਐਮ ਆਈਆਂ ਉਹਦੀਆਂ ਡੀ ਪੀ ਦੇ ਉੱਤੇ ਲੱਗੀਆਂ ਹੋਈਆਂ ਆ ਉਸ ਕੁੜੀ ਦੇ ਔਰ ਪਲੱਸ ਉਹਨੇ ਆਪਦੀ ਸਿਕਿਉਰਿਟੀ ਦੀ ਜਿਹੜੀ ਹੈਗੀ ਆ ਜੋਬ ਹੈਗੀ ਆ ਉਹ ਉਹਨੇ ਆਪਣੀ ਕੰਪਨੀ ਓਪਨ ਕੀਤੀ ਹੋਈ ਆ ਕਮਾਲ ਹੋ ਗਈ ਸੁਖਵੀਰ ਪੂਨੀਆ ਜੀ ਲਾਈਨ ਨੰਬਰ 1 ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਪੂਨੀਆ ਸਾਹਿਬ ਜਦ ਸਾਹਿਬ ਆ ਗੱਲਾਂ ਸੁਣ ਕੇ ਦਰਦ ਭਰਦਾ ਜੀ ਮਨ ਦੇ ਵਿੱਚ ਮੈਂ ਤਾਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਕਿ ਆ ਜਿਹੜੇ ਸਾਡੇ ਐਮ ਪੀ ਹੈਗੇ ਆ ਨਾ ਇੱਕ ਸਾਡੇ ਐਮ ਪੀ ਹੁਣ ਇਲੈਕਸ਼ਨ 'ਚ ਖੜੇ ਹੋਏ ਸੀ ਕਿ ਅਸੀਂ ਸਿਟੀ ਦੇ ਵਿੱਚ ਸਫਾਈ ਕਰਨੀ ਹੈ ਉਹਨਾਂ ਨੂੰ ਬੇਨਤੀ ਕਰੋ ਤੇ ਇੱਕ ਆਪਣੇ ਸਰਾਏ ਸਾਹਿਬ ਨੂੰ ਪਲੀਜ਼ ਕਿਸੇ ਦਿਨ ਨਾ ਉਹਨਾਂ ਨੂੰ ਰਿਕੁਐਸਟ ਕਰਕੇ ਇੱਥੇ ਏਅਰ ਤੇ ਜਾ ਕੇ ਆ ਨਾ ਲਾਈਨਾਂ ਓਪਨ ਕਰਿਓ ਤੇ ਲੋਕਾਂ ਦੇ ਕੁਐਸਚਨ ਤੋਂ ਇਹਨਾਂ ਦੇ ਆ ਕੇ ਜਵਾਬ ਦਿਓ ਜਦੋਂ ਤਾਂ ਨਾ ਟੁੱਡੂ ਨੂੰ ਕੁਛ ਵੰਡਿਆ ਹੁੰਦਾ ਫਿਰ ਤਾਂ ਬਹੁਤ ਆ ਕੇ ਦੱਸ ਦੇ ਕਿ ਟੁੱਡੂ ਆ ਕੁਛ ਦੇਣ ਲੱਗੀ ਇੱਥੋਂ ਤੱਕ ਵੀ ਚੈਲੰਜ ਕਰਦੀ ਹੈਗੀ ਆ ਕਿ ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀਗਾ ਜਦੋਂ ਮੈਂ ਖੁਦ ਸੁਖ ਧਾਰੀਵਾਲ ਦੇ ਆਫਿਸ 'ਚ ਗਈ ਸੀ ਮੈਂ ਕਿਹਾ ਭਾਜੀ ਇੱਕ ਮੌਕਾ ਦਿਓ ਮੈਨੂੰ ਮੈਨੂੰ ਪਾਰਲੀਮੈਂਟ 'ਚ ਲੈ ਕੇ ਚੱਲੋ ਮੈਂ ਕਿਹਾ ਮੈਂ ਉੱਥੇ ਬੋਲੂੰਗੀ ਮੈਂ ਕਿਹਾ ਮੈਂ ਦੱਸੂੰਗੀ ਮੈਂ ਕਿਹਾ ਨਾ ਮੈਂ ਤੁਹਾਡੀ ਗਵਰਨਮੈਂਟ ਦੀ ਗੱਲ ਕਰਦੀ ਹਾਂ ਮੈਂ ਦੂਜੀ ਦੀ ਗੱਲ ਕਰਦੀ ਹਾਂ ਮੈਂ ਕਿਹਾ ਪਰ ਅਸੀਂ ਆਪਣੀ ਰਿਐਲਿਟੀ ਦੱਸੀਏ ਤਾਂ ਸਹੀ ਇਹਨਾਂ ਨੂੰ ਮੈਂ ਕਿਹਾ ਅਸੀਂ ਉਹ ਵੀ ਨਹੀਂ ਸਾਥ ਦਿੱਤਾ ਕਿਸੇ ਨੇ ਸਾਡਾ ਲਾਈਨਾਂ ਸਾਰੀਆਂ ਪੈਕ ਨੇ ਜੀ ਸਮਾਂ ਮੇਰੇ ਕੋਲ ਮੁੱਕ ਗਿਆ ਇੱਕ ਆਖਰੀ ਕਾਲਰ ਮੈਂ ਲੈਣੀ ਚਾਹੁੰਦਾ ਜੀ ਅਨਾਨਮਸ ਕਾਲਰ ਨੇ ਜੀ 373 ਲਾਈਨ ਨੰਬਰ 2 ਜੀ ਸਤਿ ਸ਼੍ਰੀ ਅਕਾਲ ਹਾਂਜੀ ਸਰ ਪਹਿਲਾਂ ਵੀ ਤੁਸੀਂ ਮੈਨੂੰ ਲੱਗਦਾ ਤੋਂ ਮੈਂ ਤੁਹਾਡਾ ਰੈਗੂਲਰ ਹੀ ਲਿਸਨਰ ਹਾਂ ਜੀ ਮੈਂ ਤੁਸੀਂ ਇੱਕ ਵਾਰੀ ਲੈ ਕੇ ਆਏ ਸੀ ਟੌਪਿਕ ਇਮੀਗ੍ਰੇਸ਼ਨ ਏਜੰਟ ਦੇ ਉੱਤੇ ਜੀ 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 ਮੈਂ ਉਦੋਂ ਵੀ ਭਾਜੀ ਤੁਹਾਨੂੰ ਮੈਂ ਇਹੀ ਕਿਹਾ ਸੀਗਾ ਕਿ ਆਹ ਹੁਣ ਭੈਣ ਜੀ ਆਏ ਨੇ ਜੀ ਇਹਨਾਂ ਨੂੰ ਜਦੋਂ ਤੱਕ ਤੁਸੀਂ ਇਹਨਾਂ ਨੂੰ ਸਿਸਟਮ ਚੋਂ ਨਹੀਂ ਕੱਟੋਗੇ ਇਹਨਾਂ ਨੇ ਇਹਨੂੰ ਬਿਜ਼ਨਸ ਬਣਾਇਆ ਹੋਇਆ ਹੈ ਤੁਸੀਂ ਮੰਨੋਗੇ ਨਹੀਂ ਮੈਂ ਆਪਦਾ ਨਾਂ ਤਾਂ ਨਹੀਂ ਦੱਸ ਰਿਹਾ ਕਿਉਂਕਿ ਇਹ ਗੱਲਾਂ ਬਹੁਤ ਜਾਣੇ ਨੇ ਚੁੱਭਣੀਆਂ ਤੇ ਇਹ ਮੈਂ ਭੈਣ ਜੀ ਨੂੰ ਸਿਰਫ ਬੇਨਤੀ ਕਰਦਾ ਵੀ ਪਟੀਸ਼ਨ ਬਣਾਓ ਤੁਸੀਂ ਪਲੀਸ ਅਸੀਂ ਸਾਈਨ ਕਰਾਵਾਂਗੇ ਅਸੀਂ ਸ਼ੇਅਰ ਕਰਾਵਾਂਗੇ ਵੱਧ ਤੋਂ ਵੱਧ ਇਹਨਾਂ ਨੂੰ ਪਹਿਲਾਂ ਕਰ ਦਿਓ ਤੁਸੀਂ ਸੌਖੇ ਹੋ ਜਾਓਗੇ ਤੁਸੀਂ ਆਪ ਇਟਲੀ ਤੋਂ ਆਏ ਆ ਤੁਹਾਨੂੰ ਪਤਾ ਉੱਥੇ ਇਹ ਕੰਮ ਹੈ ਨਹੀਂ ਗਾ ਬਿਲਕੁਲ ਸਹੀ ਗੱਲ ਇਹ ਤਾਂ ਇਹਨਾਂ ਦੀ ਆਪਸੀ ਜੀ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਜੀ ਇਹਨਾਂ ਦੀ ਆਪਸੀ ਗੱਲਬਾਤ ਆ ਮੈਨੂੰ ਕਹਿ ਦੂਗਾ ਜੀ ਕੋਈ ਸੱਦਣਾ ਮੁੰਡਾ ਤਾਂ ਦੱਸੀ ਮੈਨੂੰ ਮੇਰੇ ਕੋਲ ਰੈਸਟੋਰੈਂਟ ਦਾ ਹੈਗਾ ਮੈਂ ਕਿਹਾ ਮੈਨੂੰ ਪਤਾ ਸਾਲ ਹੋ ਜਾਊਗਾ ਬਾਅਦ ਚ ਕਹਿ ਦੇਣਾ ਮੇਰੇ ਵਰਗੇ ਨੂੰ ABC ਨਹੀਂ ਆਉਂਦੇ ਕਹਿੰਦੇ ਉਹ ਨਵਾਂ ਰੂਲ ਆਇਆ ਤੈਨੂੰ ਸਾਲ ਹੋਰ ਪਾਉਣਾ ਅਗਲੇ ਦੇ ਤਾਂ ਗੈਟਮੈਟ ਹੈਗੀ ਆ ਜੀ ਓਨਰ ਦੇ ਨਾਲ ਉਹਨੂੰ ਕਹਿ ਦਿੰਦਾ ਤੈਨੂੰ ਸਾਲ ਲਈ ਬੰਦਾ ਲੈ ਹੋਰ ਪੱਕਾ ਕਰਦਾ ਇੰਨੇ ਨੂੰ ਇਹਨੂੰ ਘਸਾਈ ਚੱਲ ਤੇ ਤੂੰ ਕੜੈਲ ਕੱਢੀ ਚੱਲ ਤੇ ਜੀ ਮੈਂ ਤਾਂ ਸਿਰਫ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਪਟੀਸ਼ਨ ਪਾਓ ਪਹਿਲਾਂ ਜੇ ਤੁਸੀਂ ਕੋਈ ਸਟੈਪ ਚੱਕਣਾ ਤੁਸੀਂ ਇਹਨਾਂ ਨੂੰ ਕੱਢ ਦਿਓ ਤੇ ਗਵਰਨਮੈਂਟ ਦੇ ਹੱਥ 'ਚ ਦਿਓ ਫਿਰ ਆਪਾਂ ਗਵਰਨਮੈਂਟ ਤੇ ਪ੍ਰੈਸ਼ਰ ਪਾਵਾਂਗੇ ਤੇ ਫਿਰ ਆਪਣਾ ਕੰਮ ਹੋਊਗਾ ਜੇ ਇਹਨਾਂ ਨੂੰ ਇਹਨਾਂ ਵਿਚਾਲਿਓ ਕੱਢਿਆ ਤੁਸੀਂ ਬਹੁਤ ਬਹੁਤ ਨੁਕਸਾਨ ਕਰਨਾ ਸਿਮਰ ਸਮਾਂ ਪੂਰਾ ਹੋ ਗਿਆ ਜੀ ਮੈਂ ਤਾਂ ਹਲੇ ਵੀ ਦੇਖੋ ਕਰਨ ਬਸਰਾਮ ਅਮਰੀਕ ਸਿੰਘ ਜਗਸੀਰ ਸਿੰਘ ਸਿੱਧੂ ਸੰਦੀਪ ਸਿੰਘ ਕੀ ਕਰੀ ਕਿੰਨੇ ਫਰਸਟ੍ਰੇਟਡ ਆ ਬਾਜੀ ਕਿੰਨੇ ਕੁ ਜ਼ਿਆਦੇ ਆ ਕਿ ਇਹ ਅੱਖਾਂ ਕਿਉਂ ਬੰਦ ਕਰਕੇ ਬੈਠੇ ਆ ਕਿਉਂ ਇਹ ਐਵਰੀ ਟਾਈਮ ਨਵੀਆਂ ਰੂਲਾਂ ਨੂੰ ਕਿ ਤੁਸੀਂ ਇੱਥੇ 2 ਸਾਲ ਬੰਦ ਕਰ ਦੋਗਾ ਇਮੀਗ੍ਰੇਸ਼ਨ ਆਪਦੀ ਤੁਸੀਂ ਇੱਥੋਂ ਚੱਕੋ ਤੁਹਾਡੀ ਨਾ ਇਕਨੋਮੀ ਅਪ ਹੋਗੀ ਸਾਡਾ ਭਾਜੀ ਨਾ ਵਟਾ ਦੇਣੇ ਲੋਕੀ ਕੰਮਾਂ ਤੋਂ ਬੈਠੇ ਹੋਏ ਆ ਮੈਂ 2-3 ਕਾਲਰ ਹੋਰ ਲੈਣਾ ਜੀ ਬਸਰਾਂ ਸਾਹਿਬ ਥੋੜਾ ਸਮਾਂ ਲਾਇਓ ਦੱਸੋ ਜੀ ਬਿਲਕੁਲ ਪਹਿਲਾਂ ਵੀ ਜਦੋਂ ਭੈਣ ਜੀ ਆਈ ਸੀ ਉਦੋਂ ਵੀ ਸੁਣਿਆ ਸੀਗਾ ਗਿੱਲ ਸਾਹਿਬ ਆਪਾਂ ਹਮੇਸ਼ਾ ਹੀ ਗੱਲ ਕਰਦੇ ਆ ਪਰ ਪੰਗਾ ਤਾਂ ਇੱਥੇ ਆ ਕਹਿੰਦੇ ਆਪੇ ਫਾਥੜੀਏ ਤੈਨੂੰ ਕੌਣ ਸਟਾਵੇ ਯਾ ਯਾ ਗੱਲ ਹੈਗੀ ਇਹ ਕਿ ਬੇਨਤੀ ਇਹੀ ਹੈ ਇਹਨਾਂ ਭੈਣਾਂ ਨੂੰ ਸਾਰਿਆਂ ਨੂੰ ਜਿੰਨੇ ਵੀ ਹੈਗੇ ਆ ਦੇਖੋ ਨਾ ਤਾਂ ਸੁਖ ਧਾਰੀਵਾਲ ਸਾਹਿਬ ਇਮੀਗ੍ਰੇਸ਼ਨ ਮਿਨਿਸਟਰ ਆ ਜਿਹੜਾ ਇਹ ਸਾਡੇ ਲੋਕਾਂ 'ਚ ਬਹੁਤ ਹੈ ਨਾ ਜੀ ਮੈਂ ਸੁਖ ਧਾਰੀਵਾਲ ਦੇ ਦਫ਼ਤਰ ਗਈ ਸੀ ਆਮ ਸੌਰੀ ਮੈਂ ਇਹਨਾਂ ਨੂੰ ਨਹੀਂ ਕਹਿ ਰਿਹਾ ਬਿਲਕੁਲ ਠੀਕ ਹੈ ਬਿਲਕੁਲ ਔਰ ਦੂਸਰੀ ਗੱਲ ਇਹ ਹੈਗੀ ਆ ਕਿ ਸਾਹਮਣੇ ਆ ਕੇ ਗੱਲ ਕਰੋ ਨਾ ਫਿਰ ਤੁਸੀਂ ਆਮ ਸੌਰੀ ਗਿੱਲ ਸਾਹਿਬ ਸਾਹਮਣੇ ਖੜਨਾ ਪੈਂਦਾ ਹੈਗਾ ਆ ਪਟੀਸ਼ਨ ਹੁਣ ਪਿਛਲੇ ਭਾਈ ਸਾਹਿਬ ਵੀ ਇਹੀ ਗੱਲ ਕਹਿ ਕੇ ਗਏ ਆ ਨੈਸ਼ਨਲ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਰੱਖਣ ਇਹ
ਤੁਹਾਡੇ ਵਰਗੇ ਸਵੈਤ ਸੱਜਣਾਂ ਨੂੰ ਤੇ ਸੱਜਣ ਆਪਣਾ ਪੰਜਾਬੀ ਮੀਡੀਆ ਬਹੁਤ ਹੈਗਾ ਆ, ਜਿੰਨਾ ਚਿਰ ਇਸ ਗੱਲ ਨੂੰ ਤੁਸੀਂ ਨੈਸ਼ਨਲ ਮੀਡੀਆ 'ਚ ਨਹੀਂ ਲੈ ਕੇ ਜਾਂਦੇ ਹੈਗੇ ਤੁਹਾਡੀ ਕਿਤੇ ਸੁਣਵਾਈ ਨਹੀਂ ਹੋਣੀ ਹੈਗੀ। ਔਰ ਅਸੀਂ ਮੁੜ ਮੁੜ ਕੇ ਭਾਈ ਜੀ ਨੈਸ਼ਨਲ ਤੇ ਬਸਰਾਂ ਸਾਹਿਬ ਗਲੋਬਲ ਐਂਡ ਮੇਲ ਤੋਂ ਵੱਡਾ ਤਾਂ ਨੈਸ਼ਨਲ ਮੀਡੀਆ ਹੈ ਨਹੀਂ, ਕਿ ਕਾਦੀਆਂ ਛਪੀਆਂ ਖਬਰਾਂ ਮੈਨੂੰ ਦੱਸੋ ਕਿਤੇ ਛਪੀਆਂ ਨਹੀਂ। ਗਿੱਲ ਸਾਹਿਬ ਗੱਲ ਤਾਂ ਇਹੀ ਆ ਨਾ ਕਿ ਉਹ ਜਿਹੜਾ ਇਮੀਗ੍ਰੇਸ਼ਨ ਮਿਨਿਸਟਰ ਆ ਕੇ ਤੁਹਾਨੂੰ ਕਹਿੰਦਾ ਹੈਗਾ ਕਿ ਸਾਡੀ ਤਾਂ ਇਕਨੋਮੀ ਵਿੱਚ ਬਿਲਕੁਲ ਕੰਟਰੀਬਿਊਸ਼ਨ ਹੋ ਰਿਹਾ ਹੈਗਾ, ਇਹ ਮਤਲਬ ਕਿ ਗੱਲ ਤਾਂ ਇਹ ਹੈਗੀ ਹੈ ਨਾ ਕਿ ਇਹਨਾਂ ਕੋਲ ਅਨਸਟੇਬਲ ਹੈ ਨਹੀਂ, ਫਿਰ ਵੀ ਘੱਟੋ ਘੱਟ ਜਦੋਂ ਦਫਾ ਪੱਟ ਹੋਊਗੀ ਨਾ ਫਿਰ ਇਹ ਦੁੱਖ ਦਰਦ ਦੂਰ ਹੋਣੇ ਆ। ਬਿਲਕੁਲ ਜੀ, ਇਨਵੋਲਵ ਕਰਾਂਗੇ। ਹਾਂ ਸਿਮਰ ਭਾਜੀ, ਇਨਫੋਰਮੇਸ਼ਨ ਵੀ ਤੇ ਜਾ ਕੇ ਆਪਣੇ MP ਉੱਪਰ ਗਰਾਊਂਡ ਲੈਵਲ ਦੀ ਪ੍ਰੋਬਲਮਾਂ ਦੱਸਦੇ ਆ ਨਾ, ਇਹੀ ਜਾ ਕੇ ਉੱਪਰ ਕਹਿ ਕੇ ਆਉਂਦੇ ਕਿ ਆਹ ਚੀਜ਼ਾਂ ਕਰ ਦਿਓ, ਆਹ ਇੱਦਾਂ ਕਰ ਦਿਓ, ਫਿਰ ਇਹ ਸਿੱਧਾ ਕਿਉਂ ਨਹੀਂ ਪਬਲਿਕ ਨੂੰ ਕਹਿੰਦੇ ਕਿ ਠੀਕ ਹੈ ਇੱਕ ਮੀਟਿੰਗ ਰੱਖੋ ਪਬਲਿਕ ਨਾਲ, ਪਬਲਿਕ ਆਪ ਦੱਸ ਦੀ ਸਾਰਾ ਕੁਝ। ਜਗਸੀਰ ਸਿੰਘ ਸਿੱਧੂ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਭਾਜੀ। ਮੈਂ ਕਲੀਨ ਅਪ ਦੀ ਕੰਪਨੀ 'ਚ ਕੰਮ ਕਰਦਾ ਜੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਦੱਸੋ। ਮੈਂ $20,000 ਦੇ ਕੇ ਲੰਮਾਈ ਲੈਤੀ ਤੇ ਪੱਕੇ ਹੋਏ ਨਹੀਂ ਜੀ, 4 ਸਾਲ ਹੋ ਗਏ ਮੈਨੂੰ, ਤੇ ਕੰਮ ਵੀ ਅਸੀਂ 14-14 ਘੰਟੇ ਕਰੀਦਾ, ਦੇਖ ਲਓ ਕੋਈ ਓਵਰ ਟਾਈਮ ਨੀ, ਕੋਈ ਵਕੇਸ਼ਨ ਪੇ ਨੀ, ਜੇ ਛੁੱਟੀ ਮੰਗੀ ਜੇ ਤਾਂ ਮੂਹਰੋਂ ਅੱਖਾਂ ਦਿਖਾਈਆਂ ਜਾਂਦੀਆਂ ਨੇ, ਤੇ ਹੋ ਸਕਦਾ ਮੈਨੂੰ ਹੁਣ ਵੀ ਕਾਲ ਆ ਜੇ ਕਿਉਂਕਿ ਤੁਹਾਡਾ ਰੇਡੀਓ ਸੁਣਦੇ ਹੁਣ ਉਹ, ਤੇ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਸਰਕਾਰ। ਕਰਾਂਗੇ ਜੀ, ਕਰਾਂਗੇ, ਤੁਹਾਡੇ ਨਾਲ ਵਾਅਦਾ ਰਿਹਾ ਜਿੰਨਾ ਹੋ ਸਕਿਆ ਕਰਾਂਗੇ। ਸੰਦੀਪ ਸਿੰਘ ਆਖਰੀ ਕਾਲਰ। ਹਾਂਜੀ ਸਤਿ ਸ਼੍ਰੀ ਅਕਾਲ ਭਾਈ ਜੀ, ਮੈਂ ਤੁਹਾਡੇ ਨਾਲ 2 ਗੱਲਾਂ ਸ਼ੇਅਰ ਕਰੋ ਜੀ। ਮੈਂ ਤਾਂ ਜੀ ਇੰਡੀਆ ਤੋਂ PR ਆਇਆ ਸੀਗਾ ਜੀ, ਪਰ ਮੈਂ ਜਿਹੜੀ PR ਲੈ ਕੇ ਆਇਆ ਸੀਗਾ, ਮੈਂ 2 ਵਾਰੀ ਇਮੀਗ੍ਰੇਸ਼ਨ ਦੇ ਉੱਤੇ ਕੇਸ ਕਰਿਆ ਜੀ, ਮੇਰੀ ਫਾਈਲ ਤੁਸੀਂ ਕਿਉਂ ਨਹੀਂ ਚੱਕ ਰਹੇ, ਫਿਰ ਇਹਨਾਂ ਨੇ ਮੈਨੂੰ ਸਿੱਧੀ PR ਦੇਤੀ ਸੀ ਜੀ, ਇੱਥੇ ਮੈਂ ਐਕਸਪ੍ਰੈਸ ਐਂਟਰੀ 'ਚ ਆਇਆ ਸੀਗਾ ਤੁਹਾਡੇ ਨਾਲ ਜੀ। ਮੈਂ ਇੱਕ ਹੋਰ ਗੱਲ ਕਰਨੀ ਹੈ ਜੀ, ਤੁਸੀਂ ਇਹ ਨਾ ਕਾਨੂੰਨ ਕੰਘਾਲੋ ਜੀ ਥੋੜੇ ਜਿਹੇ ਆਪਣੇ ਵਕੀਲ ਹੈਗੇ ਨਾ, ਠੀਕ ਹੈ ਜੀ, ਆਪਾਂ ਇਮੀਗ੍ਰੇਸ਼ਨ ਦੇ ਉੱਤੇ ਕੁਛ ਕਰ ਸਕਦੇ ਨਹੀਂ ਕਰ ਸਕਦੇ। ਇੱਕ ਜੀ ਸਾਡੇ ਪਿੰਡ ਦੇ ਮੁੰਡੇ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਉਹ 18 ਸਾਲ ਜੀ ਡਬਈ ਦੇ ਵਿੱਚ ਲਾ ਕੇ ਆਇਆ, 2 ਭਰਾ ਨੇ ਜੀ, ਉਹਨਾਂ ਨੇ ਆਪਦੀ ਸਾਰੀ ਕਮਾਈ $42,000 ਇੱਥੇ ਲਾਤਾ ਜੀ, $42,000 ਬੰਦਾ ਲੈ ਕੇ ਮੁੱਕਰ ਗਿਆ ਜੀ ਹੁਣ ਉਹ। ਸਿਮਰ ਅਖੀਰ ਚ। ਹਾਂਜੀ ਭਾਜੀ, ਜਿਹੜਾ ਵਕੀਲ ਵਾਲਾ ਕਹਿੰਦੇ ਹੈਗੇ ਨਾ, ਮੈਂ ਅੱਜ ਤੋਂ 3 ਸਾਲ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਪੋਸਟ ਕੀਤੀ ਸੀਗੀ ਕਿ ਆਪਾਂ ਨੂੰ ਇਮੀਗ੍ਰੇਸ਼ਨ ਦੇ ਨਾਲ ਇਹਨਾਂ ਦੇ ਨਾਲ ਸਾਨੂੰ ਕਾਨੂੰਨ ਦੇ ਹਿਸਾਬ ਨਾਲ ਲੜਨਾ ਪੈਣਾ ਆ, ਸਾਰੇ ਇਕੱਠੇ ਹੋ ਜਾਓ, ਗੋ ਫੰਡ ਸਟਾਰਟ ਕਰਦੇ, $1-2 ਪਾ ਲਓ ਤੁਸੀਂ, ਜਿੰਨਾ ਪੈਸਾ ਇਕੱਠਾ ਹੋਊਗਾ, ਜੇ 26 ਲੱਖ ਦੀਆਂ ਫਾਈਲ ਆ ਗਈ ਇਟ ਮੀਨਸ 26 ਲੱਖ ਆਪਣੇ ਕੋਲ ਸਿੱਧਾ ਗੋ ਫੰਡ 'ਚ ਜਾਂਦਾ ਆ, ਹੈ ਨਾ। ਸੋ ਉਹ ਤੋਂ ਉੱਪਰ ਜਿੰਨਾ ਵੀ ਹੁੰਦਾ ਆਪਾਂ ਟੋਪ ਦੇ ਲਾਇਰ ਕਰੀਏ, ਐਟਲੀਸਟ ਹਰ ਪ੍ਰੋਵਿੰਸ ਦੇ ਵਿੱਚ ਅਸੀਂ ਇੱਕ ਲਾਇਰ ਖੜਾ ਕਰੀਏ ਔਰ ਉਹਨੂੰ ਵੱਖਰੇ ਕੇਸ ਦੇਈਏ, ਜਿੰਨਾ ਚਿਰ ਇਹ ਕਾਨੂੰਨ ਦੇ $1 ਇੱਕ ਕੇਸ ਸਿਰਫ ਤਾਂ 2.6 million ਇਕੱਠਾ ਹੁੰਦਾ, ਆਰਾਮ ਨਾਲ ਇਕੱਠਾ ਹੁੰਦਾ। ਵਾਹ, ਪਰ ਇਹ ਉਹ ਵੀ ਨਹੀਂ ਕਰਦੇ, ਜੇ ਅੱਜ ਨਹੀਂ ਬੋਲਣਗੇ, ਅੱਜ ਨਹੀਂ ਬੋਲਣਗੇ ਤੇ ਮੈਨੂੰ ਨਹੀਂ ਲੱਗਦਾ ਭਾਜੀ ਇਹ ਕੁਛ ਹੋ ਸਕਦਾ ਹੈਗਾ। ਗੌਰਮੈਂਟਾਂ ਨੇ ਇੱਦਾਂ ਹੀ ਲਹੂ ਪੀਣਾ, ਕੰਸਲਟੈਂਟ ਵੀ ਕਈ ਇੱਥੇ ਹੈਗੇ ਜਿਹਨਾਂ ਨੇ ਇੱਦਾਂ ਹੀ ਲਹੂ ਪੀਣਾ, ਆਪਣਾ ਬਿਜ਼ਨਸ ਰੱਖਣਾ ਹੈਗਾ, ਇਹ ਖਤਮ ਨਹੀਂ ਹੋਣਾ ਜਿੰਨਾ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ। ਅਸੀਂ PR ਵਾਲੇ ਨੂੰ ਵੀ ਰਿਕੁਐਸਟ ਕਰਦੇ ਕਿ ਤੁਸੀਂ ਵੀ ਆਓ ਅੱਗੇ, ਸਿਟੀਜ਼ਨ ਵੀ ਅੱਗੇ ਆਓ, ਰਿਫਿਊਜੀ, ਸਟੂਡੈਂਟਸ, ਵਰਕ ਪਰਮਿਟ, ਅਨਡਾਕੂਮੈਂਟ ਸਾਰੇ ਇਕੱਠੇ ਹੋ, ਤਾਂ ਕਿ ਜਿਹੜਾ ਤੁਹਾਡਾ ਲਾਟਰੀ ਸਿਸਟਮ ਦਾ ਹੈਗਾ ਇਹਨੂੰ ਵੀ ਫਿਨਿਸ਼ ਕਰੀਏ, ਔਰ ਜਿੰਨੀ ਇੱਥੇ ਕਰਪਟ ਸਿਸਟਮ ਹੋਇਆ ਪਿਆ ਅਸੀਂ ਉਹਨੂੰ ਫਿਨਿਸ਼ ਕਰੀਏ। ਸਿਮਰ, ਕੋਈ ਕੰਟੈਕਟ ਦੇਣਾ ਚਾਹੋਗੇ ਸੁਣਨ ਵਾਲਿਆਂ ਨੂੰ ਕੁਛ ਤੁਸੀਂ? ਜੀ ਬਸ ਤੇ ਇਹੀ ਕਹੂੰਗੀ ਕਿ ਪਲੀਜ਼ ਬਾਹਰੋਂ ਲਿਆਉਣੇ ਬੰਦੇ ਬੰਦ ਕਰੋ, ਪਹਿਲਾਂ ਤੁਸੀਂ ਆਪਣਾ ਕੋਈ ਕੰਟੈਕਟ, ਤੁਹਾਡੇ ਨਾਲ ਕੰਟੈਕਟ, ਕੋਈ ਈਮੇਲ, ਮੇਰਾ ਨੰਬਰ ਆਲਰੇਡੀ ਸੋਸ਼ਲ ਮੀਡੀਆ ਤੇ ਪਿਆ ਹੋਇਆ ਹੈ। ਤੇ ਸੋਸ਼ਲ ਮੀਡੀਆ ਤੇ ਤੁਸੀਂ ਫੇਸਬੁੱਕ ਤੇ ਕਿੱਥੇ ਹੋ? ਆ ਮੈਂ ਟਿਕਟੌਕ ਤੇ ਆ। ਟਿਕਟੌਕ ਤੇ ਉਹਦਾ ਕੀ ਆਈਡੀ ਹੈ? ਉਹਦੀ ਹੈਗੀ ਆ ਸਿਮਰਪਾਲ ਢਿੱਲੋਂ ਕਰਕੇ ਆ। ਓਕੇ, ਸੋ ਕਿਸੇ ਨੇ ਮੈਨੂੰ ਇਹ ਆ ਵੀ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕਿਉਂਕਿ ਆਪਾਂ ਨੂੰ ਇਹ ਡੇਟਾ ਲੈਣਾ ਪੈਣਾ ਤੇ ਫਿਰ ਇੱਥੋਂ ਅੱਗੇ ਚੱਲਾਂਗੇ। ਬਿਲਕੁਲ, ਧੰਨਵਾਦ। ਤੇ ਤੁਸੀਂ ਲੜਾਈ ਲੜ ਰਹੇ ਹੋ, ਅਸੀਂ ਤੁਹਾਨੂੰ ਇਸ ਮੰਚ ਤੋਂ ਸਦਾ ਸਮਾਂ ਦੇਵਾਂਗੇ, ਫਿਰ ਆਪਾਂ 10-15 ਦਿਨਾਂ ਬਾਅਦ ਗੱਲ ਕਰਾਂਗੇ। ਅੱਜ ਘੱਟੋ ਘੱਟ 50 ਕਾਲਰ ਹੋਣਗੇ ਜਿਹੜੇ ਅੜੀਕ ਰਹੇ ਨੇ, ਅੱਜ ਗੱਲ ਨਹੀਂ ਕਰ ਸਕੇ ਆਪਾਂ। ਧੰਨਵਾਦ ਤੁਹਾਡਾ ਆਉਣ ਦਾ। ਥੈਂਕ ਯੂ ਸੋ ਮਚ ਭਾਅ ਜੀ ਤੁਹਾਡਾ। ਇਹਨੂੰ ਸਾਰੀ ਨੂੰ ਆਪਾਂ ਫੇਸਬੁੱਕ 'ਤੇ ਪਾਵਾਂਗੇ, ਸਿਮਰ ਉਹਨਾਂ ਨੂੰ ਵੀ ਭੇਜਾਂਗੇ, ਇਹ ਵੀ ਸ਼ੇਅਰ ਕਰਨਗੇ, ਇਸੇ ਤਰ੍ਹਾਂ ਹੀ ਅਵੇਅਰਨੈਸ ਲਿਆ ਕੇ ਆਪਾਂ ਇਹ ਦਰਦ ਜਿਹੜਾ ਹੈ ਦੂਰ ਕੀਤਾ ਜਾਵੇ। ਧੰਨਵਾਦ ਤੁਹਾਡਾ ਸਾਰਿਆਂ ਦਾ ਸੁਣਨ ਲਈ। ਸਾਡੇ ਪੁਰਖਿਆਂ ਦੀ ਬਣਾਈ ਹੋਈ ਖਾਲਸਾ ਦੀਵਾਨ ਸੁਸਾਇਟੀ, ਜਦ ਵੈਨਕੂਵਰ ਦਾ ਇਤਿਹਾਸ ਤੁਰਨਾ ਤਾਂ ਸਭ ਤੋਂ ਪਹਿਲਾਂ ਖਾਲਸਾ ਦੀਵਾਨ ਸੁਸਾਇਟੀ ਦੀ ਗੱਲ ਹੋਣੀ ਹੈ। ਨਿੱਜੀ ਤੌਰ 'ਤੇ ਮੈਂ ਅਨਫੋਰਚੂਨੇਟ ਸਮਝਦਾ, ਗੁਰਦੁਆਰਾ ਸਾਹਿਬ ਦੇ ਵਿੱਚ ਜੇ ਕਿਤੇ ਇਲੈਕਸ਼ਨਾਂ ਹੁੰਦੀਆਂ ਨੇ, ਸਿਲੈਕਸ਼ਨ ਹੀ ਹੋਣੀ ਚਾਹੀਦੀ ਹੈ। ਅਤੇ ਹੁਣ ਅਸੀਂ ਸੈਟਲ ਹੋ ਗਏ ਮੇਰੇ ਖਿਆਲ ਕਮਿਊਨਿਟੀ ਦੇ ਤੌਰ 'ਤੇ, ਆਪਣੀ ਆਪਣੀ ਜਿੱਥੇ ਤੁਹਾਡਾ ਮਨ ਹੈ ਉੱਥੇ ਤੁਸੀਂ ਸੇਵਾ ਕਰਦੇ ਹੋ ਜਾ ਕੇ। ਪਰ ਫਿਰ ਇਸ ਇਲੈਕਸ਼ਨ ਜਿਹੜੀ ਰੌਸ ਗੁਰਦੁਆਰਾ ਸਾਹਿਬ ਦੀ ਹੋ ਰਹੀ ਹੈ, ਪਿਛਲੇ ਦਿਨੀ ਜਿਹੜੇ ਨੇ ਸਿੱਖ ਸੰਗਤ ਯੂਨਾਈਟਿਡ ਫਰੰਟ
ਸਰਦਾਰ ਮਲਕੀਤ ਸਿੰਘ ਧਾਮੀ, ਸਰਦਾਰ ਸੋਹਣ ਸਿੰਘ ਦਿਓ ਆ ਕੇ ਗਏ ਸੀ ਮੋਡਰੇਟ ਸਿੱਖ ਸੰਗਤ ਵੱਲੋਂ। ਅੱਜ ਮੇਰੇ ਨਾਲ ਫਿਰ ਧਾਮੀ ਸਾਹਿਬ ਨੇ ਅਤੇ ਸਰਦਾਰ ਜਰਨੈਲ ਸਿੰਘ ਪੰਡਾਲ ਨੇ, ਉਹ ਆਪਣਾ ਵੀ ਸੁਨੇਹਾ ਦੇਣ ਆਏ ਨੇ ਕਿ ਚੋਣਾਂ ਨੇ ਕੱਲ੍ਹ ਨੂੰ, ਅਤੇ ਉਹ ਕਿਸ ਤਰ੍ਹਾਂ ਸੋਚਦੇ ਨੇ, ਬਹੁਤ ਲੰਮੇ ਸਮੇਂ ਤੋਂ ਸੇਵਾ ਦੇ ਵਿੱਚ ਨੇ, ਕੀ ਉਹਨਾਂ ਨੇ ਗੁਰਦੁਆਰਾ ਸਾਹਿਬ ਕੀਤਾ, ਅਤੇ ਕੁਛ ਸਵਾਲ ਸਨ ਸੰਤੋਖ ਸਿੰਘ ਸੂਰੀ ਉਹਨਾਂ ਦੇ ਜਿਹੜੇ ਉਹ ਕਰਕੇ ਗਏ ਨੇ, ਜਿਹੜੇ ਉਹਨਾਂ ਨੇ ਜਵਾਬ ਦਿੱਤੇ ਸੀ ਉਹ ਵੀ ਧਾਮੀ ਅਤੇ ਦਿਓ ਸਾਹਿਬ ਦਾ ਪ੍ਰੋਗਰਾਮ ਸੁਣ ਕੇ ਦਿੱਤੇ ਸੀ। ਹੁਣ ਇਹ ਵੀ ਸੱਜਣ ਜਿਹੜਾ ਜਵਾਬ ਦੇਣਗੇ, ਇਹਨਾਂ ਨੇ ਪ੍ਰੋਗਰਾਮ ਸੁਣਿਆ, ਮੈਂ ਸਵਾਲ ਨਹੀਂ ਕਰਨੇ, ਮੈਂ ਦੋਨੇ ਪਾਸੇ ਨਹੀਂ ਸਵਾਲ ਕੀਤੇ, ਨਾ ਮੈਂ ਪਹਿਲਾਂ ਕਰਨੇ ਨੇ ਨਾ ਮੈਂ ਹੁਣ ਕਰਨੇ, ਕਿਉਂਕਿ ਇਹਦੇ ਵਿੱਚ ਫਿਰ ਮੀਡੀਆ ਸਵਾਦ ਲੈਣ ਵਾਲੀ ਗੱਲ 'ਚ ਮੈਂ ਨਹੀਂ ਆਉਣਾ ਚਾਹੁੰਦਾ ਵੀ ਉਹਨਾਂ ਨੇ ਕਿਹਾ ਹੁਣ ਤੁਸੀਂ ਦੱਸੋ ਜੀ, ਫਿਰ ਇਹਨਾਂ ਨੂੰ ਕਹਾ ਉਹ ਕਹਿ ਕੇ ਤੁਸੀਂ ਦੱਸੋ ਜੀ। ਆਪਣੇ ਤੌਰ 'ਤੇ ਜਿਹੜਾ ਵੀ ਇਹ ਸਵਾਲ ਜਵਾਬ ਦੇਣਾ ਚਾਹੁਣ ਉਹ ਇਹ ਦੇਣਗੇ। ਸਭ ਤੋਂ ਪਹਿਲਾਂ ਧਾਮੀ ਸਾਹਿਬ ਦਾ ਸਵਾਗਤ ਕਰਦੇ ਹਾਂ। ਧਾਮੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਗਿੱਲ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਸ਼ੇਰੇ ਪੰਜਾਬ ਦੇ ਸਮੁੱਚੇ ਸਟਾਫ ਨੂੰ ਅਤੇ ਸਰੋਤਿਆਂ ਨੂੰ ਅਤੇ ਆਪ ਜੀ ਨੂੰ ਅਗੇਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਸਭ ਤੋਂ ਪਹਿਲਾਂ ਮੈਂ ਸੰਗਤ ਨੂੰ ਜਾਣਕਾਰੀ ਦੇਣਾ ਚਾਹੁੰਦਾ ਜੀ, ਭਈ ਜਿਸ ਤਰ੍ਹਾਂ ਪਤਾ ਵਿੱਚ ਇਲੈਕਸ਼ਨ ਕੱਲ੍ਹ ਨੂੰ ਆ, ਸੈਟਰਡੇ 8 ਵਜੇ ਵੋਟਾਂ ਸ਼ੁਰੂ ਹੋਣੀਆਂ, ਤਾਂ 8 ਤੋਂ 8 ਤਾਂ ਹੀ ਵੋਟਾਂ ਪੈਣੀਆਂ ਜੀ। ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਵੋਟਾਂ ਆ ਕੇ ਜ਼ਰੂਰ ਪਾਇਓ। ਔਫਕੋਰਸ ਮੇਰਾ ਇਹ ਵੀ ਕਹਿਣਾ ਫਰਜ਼ ਬਣਦਾ ਵੀ ਵੋਟਾਂ ਤੁਸੀਂ ਕੁਲਦੀਪ ਸਿੰਘ ਥਾਂਦੀ ਦੀ ਸਲੇਟ ਨੂੰ ਪਾਇਓ ਜੀ, ਜਿਹੜੀ ਕਿ ਸੱਜੇ ਪਾਸੇ ਆ, ਐਂਡ ਸਾਰੇ ਮਾਰ ਕੇ ਸੱਜੇ ਪਾਸੇ, ਸਾਰਿਆਂ ਨੂੰ ਸੱਜੇ ਪਾਸੇ ਮਾਰ ਕੇ ਵੋਟ ਪਾਇਓ। ਠੀਕ ਜੀ। ਇਸ ਦੇ ਨਾਲ ਹੀ ਮੈਂ ਸਾਧ ਸੰਗਤ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਵੀ ਪਾਰਕਿੰਗ ਦੀ ਵੀ ਪ੍ਰੋਬਲਮ ਆ ਸਕਦੀ ਆ, ਥੋੜ੍ਹਾ ਆਲੇ ਦੁਆਲੇ ਪਾਰਕਿੰਗ ਹੈਗੀਆਂ ਸਟਰੀਟਾਂ 'ਤੇ, ਪਰ ਅਸੀਂ ਜਿਹੜਾ ਮੋਬਰਲੀ ਸਕੂਲ ਆ ਉੱਥੇ ਤਕਰੀਬਨ 100-125 ਕਾਰ ਪਾਰਕਿੰਗ ਦਾ ਹੈਗਾ, ਉਹਨਾਂ ਤੋਂ ਅਸੀਂ ਉਹ ਜਗ੍ਹਾ ਲੈ ਲਈ ਆ ਪਾਰਕਿੰਗ, ਉੱਥੇ ਕਰਕੇ 2 ਕੁ ਬਲਾਕ ਤੁਰਨੇ ਪੈਣੇ ਆ, ਤੁਰ ਕੇ ਆ ਕੇ ਵੋਟ ਪਾਇਓ ਜੀ। ਵੋਟਾਂ ਗੁਰਦੁਆਰਾ ਸਾਹਿਬ 'ਚ ਪੈਣੀਆਂ, ਵੋਟਾਂ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਅਮਰਦਾਸ ਨਿਵਾਸ ਹੈਗਾ ਆ, ਉੱਥੇ ਉਧਰਲੇ ਪਾਸੇ ਟੈਂਟ ਲੱਗਾ ਆ, ਜਿਹੜਾ ਅਸੀਂ ਜਦੋਂ ਸਾਡੇ 'ਤੇ ਬਿਪਤਾ ਪਈ ਆ ਉਹ ਟੈਂਟ ਅਸੀਂ ਲੰਗਰ ਲਈ ਵਰਤਦੇ ਸੀਗੇ, ਉਹ ਟੈਂਟ ਅਜੇ ਵੀ ਉੱਥੇ ਹੀ ਆ ਜੀ, ਉੱਥੇ ਆ ਕੇ ਵੋਟਾਂ ਪਾਉਣ। ਠੀਕ ਜੀ। ਦੂਸਰਾ ਹੈਗਾ ਪਾਰਕਿੰਗ ਦਾ, ਜਿਹੜੀ ਫਰੇਜ਼ਰ ਵਿਊ ਹਾਲ ਆ ਖਾਨੇ ਦਾ, ਉਹਦੀ ਜਿਹੜੀ ਪਾਰਕਿੰਗ ਵੀ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਆ, 2 ਬੱਸਾਂ ਦਾ ਅਸੀਂ ਅਰੇਂਜ ਕੀਤਾ, ਉੱਥੋਂ 1 ਬੱਸ ਚੱਕ ਲਿਆਇਆ ਕਰੂਗੀ ਅਤੇ ਦੂਸਰੀ ਬੱਸ ਉੱਥੇ ਲੈ ਜਾਇਆ ਕਰੂਗੀ, ਸੋ ਉੱਥੇ ਪਾਰਕ ਕਰਕੇ ਜਿਹੜੇ ਵੋਟਰਸ ਹੈਗੇ ਆ, ਸੰਗਤ ਹੈਗੀ ਆ, ਉਹ ਵੀ ਆਪਣਾ ਸਹੂਲਤ ਹੈਗੀ ਆ। ਜੀ ਜੀ। ਬਾਕੀ ਆਲੇ ਦੁਆਲੇ ਹੋਰ ਪਾਰਕਾਂ ਹੈਗੀਆਂ ਜੀ। ਜੀ ਜੀ। ਹੁਣ ਮੈਂ ਆਉਣਾ ਜੀ ਮੇਨ ਮੁੱਦੇ 'ਤੇ ਜੀ, ਜਿਹੜਾ ਕਿ ਪਿਛਲੇ ਹਫ਼ਤੇ ਕੁਛ ਦਿਨ ਹੋਏ ਆ, ਮੈਂ ਸੁਣਿਆ ਸੀਗਾ ਕਿ ਉਹ ਕਹਿ ਕੇ ਗਏ ਆ, ਮੇਰਾ ਫਰਜ਼ ਬਣਦਾ ਕਿਉਂਕਿ ਮੇਰੇ ਦੌਰਾਨ ਚੀਜ਼ਾਂ ਹੋਈਆਂ, ਮੈਂ ਜਵਾਬ ਉਹਦੇ ਮੈਂ ਹੀ ਦੇਵਾਂ ਤਾਂ ਚੰਗਾ ਲੱਗਦਾ। ਬਿਲਕੁਲ ਠੀਕ। ਨੰਬਰ 1, ਉਹਨੇ ਕਿਹਾ ਵੀ ਜਿਹੜੀ ਸਾਡੀ ਸਮੁੱਚੀ ਸਲੇਟ ਆ, ਇਹਨਾਂ ਨੇ ਕੰਸਟਰਕਸ਼ਨ ਦੇ ਦੌਰਾਨ ਗੁਰਦੁਆਰਾ ਸਾਹਿਬ ਦੀ ਬੜੀ ਮਾਇਕ ਸਹਾਇਤਾ ਕੀਤੀ ਆ। ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਇਹਨਾਂ 'ਚੋਂ ਸਿਵਾਏ 2-3 ਬੰਦਿਆਂ ਤੋਂ ਬਾਕੀ ਸਲੇਟ ਨੇ ਕਿਸੇ ਨੇ $1 ਵੀ ਕੰਸਟਰਕਸ਼ਨ ਵਿੱਚ ਯੋਗਦਾਨ ਨਹੀਂ ਪਾਇਆ। ਠੀਕ। ਸਾਡੇ ਉੱਥੇ ਬੋਰਡਾਂ ਦੇ ਉੱਤੇ ਜਦੋਂ ਵੀ ਸਾਨੂੰ ਪੈਸੇ ਦਿੰਦਾ ਸੀ, 1000 ਦਿੰਦਾ ਸੀ, 500 ਦਿੰਦਾ ਸੀ, 5000, 10000, ਲੱਖ ਤਾਂ ਵੀ ਦਿੱਤਾ ਜੀ, ਉਹ ਅਸੀਂ ਲਿਖਦੇ ਸੀਗੇ। ਠੀਕ ਹੈ। ਐਂਡ ਮੈਂ ਨਹੀਂ ਕਹਿੰਦਾ, ਮੈਨੂੰ ਕਈ ਸਾਡੇ ਬੰਦੇ ਜਿਹੜੇ ਸਾਡੇ ਹੈਗੇ ਉਹਨੂੰ ਦੱਸਿਆ, ਧਾਮੀ ਸਾਹਿਬ ਉਹਨਾਂ ਦਾ ਤਾਂ ਕਦੀ ਨਾਂ ਵੀ ਨਹੀਂ ਦੇਖਿਆ ਸੀ, ਉਹ ਕਿੱਦਾਂ ਕਲੇਮ ਕਰ ਸਕਦੇ ਆ। ਮੈਂ ਕਿਹਾ ਜੀ ਮੈਂ ਸੰਗਤ ਨੂੰ ਜ਼ਰੂਰ ਦੱਸ ਦਊਂਗਾ ਵੀ ਬਿਲਕੁਲ ਸਰਾਸਰ ਸਹੀ ਨਹੀਂ ਹੈਗਾ ਜੋ ਕਹਿ ਰਹੇ ਆ, ਇਹਨਾਂ 'ਚੋਂ ਕਿਸੇ ਨੇ ਉੱਥੇ ਕੋਈ ਕੰਸਟਰਕਸ਼ਨ ਵਿੱਚ ਯੋਗਦਾਨ ਨਹੀਂ ਪਾਇਆ ਸਿਵਾਏ 2-3 ਬੰਦਿਆਂ ਤੋਂ। ਠੀਕ ਜੀ। ਨੰਬਰ 2, ਉੱਥੇ ਯੋਗਦਾਨ ਦੀ ਤਾਂ ਵੱਖਰੀ ਗੱਲ ਆ, ਅੱਧਿਆਂ ਬੰਦਿਆਂ ਨੂੰ ਜ਼ਿਆਦਾ ਕਦੀ ਅੱਜ ਤਾਈਂ ਗੁਰਦੁਆਰਾ ਸਾਹਿਬ ਰਸੀਦ ਵੀ ਨਹੀਂ ਕਟਾਈ ਹੋਣੀ, ਨਾ ਉਹਨਾਂ ਨੂੰ ਪਤਾ ਹੋਣਾ ਵੀ ਗੁਰਦੁਆਰਾ ਸਾਹਿਬ ਦੇ ਥੱਲੇ ਸਟਰਕਚਰ ਕਿੱਦਾਂ ਆ ਅਤੇ ਉਹਦੀ ਬਣਤਰ ਕਿੱਦਾਂ ਆ, ਕਿਉਂਕਿ ਗੁਰਦੁਆਰਾ ਸਾਹਿਬ ਕਦੀ ਸੰਗਤ ਨੇ ਦੇਖੇ ਹੀ ਨਹੀਂ ਗਏ, ਬੜੇ ਹੀ ਨਹੀਂ ਗਏ। ਸੋ ਇਹ ਜਿਹੜੀ ਇਹ ਝੂਠੀ ਗੱਲ ਹੈਗੀ ਆ, ਇਹ ਮੈਂ ਸੰਗਤ ਨੂੰ ਦੱਸਣਾ ਮੰਗਦਾ ਹਾਂ, ਪਲੀਜ਼ ਇਹਨਾਂ ਚੀਜ਼ਾਂ ਨੂੰ ਫੋਲੋ ਨਾ ਕਰਿਓ। ਦੂਸਰਾ, ਉਹਨਾਂ ਨੇ ਇੱਕ ਹੋਰ ਕਿਹਾ, ਇੱਥੇ ਬੈਠਿਆਂ ਨੇ ਖੰਗੂਰਾ ਸਾਹਿਬ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਸੂਰੀ ਸਿੰਘ ਜੀ ਟੀਮ ਸੇਵਾ ਦੇ ਮੈਂਬਰ ਆ, ਵੀ ਜਦੋਂ ਜੀ ਇਹ ਸਾਨੂੰ ਕਾਲ ਕਰਦੇ ਸੀ ਅਸੀਂ ਦੂਰ ਰਹਿੰਦੇ ਸੀਗੇ, ਇਹ ਅਸੀਂ ਅਚਲ ਜਾਂਦੇ ਦੀ ਸੇਵਾ ਕਰਦੇ ਸੀਗੇ, ਬਿਲਕੁਲ ਗਲਤ ਗੱਲ ਆ। ਨਾ ਇਹ ਟੀਮ ਸੇਵਾ ਦੇ ਮੈਂਬਰ ਸੀਗੇ, ਨਾ ਇਹ ਟੀਮ ਸੇਵਾ ਦੇ ਮੈਂਬਰ ਹੈਗੇ ਆ। ਟੀਮ ਸੇਵਾ ਦੇ ਮੈਂਬਰ ਨੇ ਪੇਪਰ 'ਚ ਆਪਣੀ ਸਪੋਰਟ ਦੀ ਐਡ ਪਾਈ ਆ, ਵੀ 61 ਬੰਦਿਆਂ ਦੇ ਨਾਂ ਆ ਜੀ। ਉਹਨਾਂ ਨੇ ਕਿਹਾ ਵੀ ਅਸੀਂ ਕੁਲਦੀਪ ਸਿੰਘ ਥਾਂਦੀ ਨੂੰ ਸਮੁੱਚੀ ਸਲੇਟ ਨੂੰ ਸਪੋਰਟ ਕਰਦੇ ਹਾਂ। ਸੋ ਮੈਂ ਇਹ ਫੇਰ ਕਹਿੰਦਾ ਵੀ ਨਾ ਸੂਰੀ ਸਾਹਿਬ ਉਹਦੇ ਮੈਂਬਰ ਸੀਗੇ ਤਾਂ ਨਾ ਸੂਰੀ ਸਾਹਿਬ ਉਹਦੇ ਮੈਂਬਰ ਹੈਗੇ ਆ ਜੀ। ਪਲੀਜ਼ ਜੇ ਤੁਸੀਂ ਨਹੀਂ ਹੈਗੇ ਤਾਂ ਕਹਿਣਾ ਨਹੀਂ ਚਾਹੀਦਾ। ਠੀਕ। ਤੀਸਰੀ ਗੱਲ, ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਛੱਪਣ ਦਾ ਗੱਲ ਆਈ ਆ,
असी जरूर असी अपने नाल दी सहयोगी सोसाइटियां नू इकट्ठे करके असी प्रेस रिलीज किया सीगा उस एक हुक्मनामा पुराना लभ्या सीगा जिहदे विच इह लिखिया सीगा वी गुरु साहिब दीआं बीड़ां सिर्फ ते सिर्फ श्रोमणी कमेटी की अगवाई थले अमृतसर छपनिया चाहीदियां। ठीक जी, असी वह बकायदा साढ़े नाल जिहड़ियां बीसी दीआं बाकी सोसाइटियां ने योगदान दित्ता साडे नाल मीडिया ने योगदान दित्ता असी बड़ी डट के उस चीज़ की मुखालफत की सीगी। सूरी साहब इत्थे तुहाडे कह के गए आ माध्यम से ਪੇ ਮੈਂ ਜੀ ਮੋਢੇ ਨਾਲ ਮੋਢਾ ਲਾ ਕੇ ਮਲਕੀਤ ਸਿੰਘ ਦਾ ਸਾਥ ਦਿੱਤਾ ਜੀ ਕਿਆ ਕੁਐਸਚਨ ਸੂਰੀ ਸਾਹਿਬ ਨੂੰ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਸਾਥ ਦੇਣੇ ਦੀ ਲੋੜ ਨਹੀਂ ਸੀਗੀ ਜੀ ਨਾ ਦਿੱਤਾ ਗਿਆ ਇਹਨਾਂ ਦੀ ਇੱਕ ਸੰਸਥਾ ਜਿਹੜੀ ਥੱਲੇ ਇਲੈਕਸ਼ਨ ਲੜ ਰਹੇ ਆ ਸਿੱਖ ਸੰਗਤ ਔਰ ਬੀ ਸੀ ਦੇ ਹੈਵ ਦੀਅਰ ਓਨ ਸੰਸਥਾ ਵਾਈ ਡਿਡਨਟ ਦੇ ਉਹਦੇ 'ਤੇ ਇਹਨਾਂ ਨੇ ਆਪਣੀ ਸਟੇਟਮੈਂਟ ਕਿਉਂ ਨਹੀਂ ਦਿੱਤੀ ਵੀ ਅਸੀਂ ਨਹੀਂ ਚਾਹੁੰਦੇ ਜਿਹੜੀਆਂ ਗੁਰੂ ਸਾਹਿਬ ਦੀਆਂ ਬੀੜਾਂ ਇੱਥੇ ਛਾਪੀਆਂ ਜਾਣ ਦੇ ਸਕਦੇ ਜੀ ਕਿਉਂ ਇਹਨਾਂ ਨੂੰ ਆਪਣਾ ਨਾਂ ਬਣਾਉਣਾ ਚਾਹੀਦਾ ਇਸ ਚੀਜ਼ ਦੇ ਉੱਤੇ ਤਾਂ ਚਾਹੀਦੀ। ਦੂਸਰੀ ਗੱਲ ਕਿਉਂ ਨਹੀਂ ਦਿੱਤਾ ਇਹਨਾਂ ਨੇ ਕਿਉਂਕਿ ਉਹ ਤੋਂ ਪਹਿਲਾਂ ਦੋ ਇਲੈਕਸ਼ਨਾਂ ਹੋਈਆਂ ਮੇਰੀ ਇਲੈਕਸ਼ਨ ਹੋਈ ਆ ਸੋਹਣ ਸਿੰਘ ਦਿਓ ਵਾਲੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਜਿਹੜੇ ਬੰਦੇ ਚਲੋ ਮਹਿਰੂਮ ਚਲੇ ਗਏ ਹੁਣ ਉਹ ਮਲਕ ਸਾਹਿਬ ਉਹ ਇਹਨਾਂ ਦੇ ਕੀ ਸਪੋਰਟਰ ਰਹੇ ਆ ਇਹਨਾਂ ਦੇ ਉੱਥੇ ਆ ਕੇ ਜਿੱਥੇ ਇਹਨਾਂ ਦੀ ਕੰਪੇਨ ਹੁੰਦੀ ਸੀ ਉਹ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਸੀ ਇਹਨਾਂ ਦੀ ਸਪੋਰਟ ਕਰਦੇ ਸੀਗੇ ਤਾਂ ਫਿਰ ਉਹਨਾਂ ਨੇ ਕਾਹਤੇ ਇਹਨਾਂ ਨੇ ਉਹਦੇ ਅਗੇਂਸਟ ਜਾ ਸਕਦੇ ਜ਼ਿਆਦਾ ਸਪੋਰਟਰ ਦੇ ਜਾ ਨਹੀਂ ਸਕਦੇ ਬਿਲਕੁਲ ਲੁਕਵੀਂ ਨਹੀਂ ਇਹ ਗੱਲ ਇਹ ਸਾਹਮਣੇ ਸਾਫ ਗੱਲ ਆ ਜੀ। ਤੀਸਰਾ ਇਹਦੇ ਵਿੱਚ ਇੱਕ ਹੋਰ ਇਸ਼ੂ ਆਉਂਦਾ ਜੀ ਜਿਹੜੇ ਇਹਨਾਂ ਦੇ ਇਸ ਲਈ ਕੀ ਸਪੋਰਟਰ ਹੈਗੇ ਆ ਗੁਰਦੁਆਰਾ ਕਈ ਗੁਰਦੇ ਮੈਂ ਨਾਂ ਨਹੀਂ ਲਊਂਗਾ ਜਿਹੜੇ ਮੈਕ 'ਤੇ ਇਹਨਾਂ ਦੀ ਸਪੋਰਟ ਕਰਦੇ ਆ ਕਿਉਂ ਅੱਗੇ ਉਹ ਮੋਹਰੇ ਸੀਗੇ ਐਕੀ ਪਿੱਛੇ ਹੋ ਗਏ ਆ ਐਕੀ ਮੋਹਰੇ ਹੋਰ ਕਰ ਦਿੱਤੇ ਆ ਉਹਨਾਂ ਨੇ ਇੱਕ ਲੈਟਰ ਲਿਖਿਆ ਸੀਗਾ ਲੈਟਰ ਇਹਨਾਂ ਦੇ ਗੁਰਦੁਆਰਿਆਂ ਸਾਹਿਬ ਨੇ ਸਾਈਨ ਕੀਤਾ ਆ ਮੇਰੇ ਕੋਲ ਹਲੇ ਕਾਪੀ ਪਈ ਆ ਵੀ ਇਹਨਾਂ ਨੂੰ ਮਲਕ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਸਰੀ ਵਿੱਚ ਛਾਪਣ ਦੀ ਇਜਾਜ਼ਤ ਦਿੱਤੀ ਜੀ। ਇਹ ਕੋਈ ਲੁਕਵੀਂ ਗੱਲ ਨਹੀਂ ਜੀ ਮੀਡੀਆ 'ਚ ਹੈਗੀ ਸਾਰਿਆਂ ਨੂੰ ਪਤਾ ਆ ਜੇ ਸਾਰਾ ਚੀਜ਼ਾਂ ਹੈਗੀ ਤਾਂ ਫਿਰ ਇਹ ਕਿੱਦਾਂ ਕਹਿ ਸਕਦੇ ਆ ਵੀ ਮੈਂ ਮਲਕੀਤ ਸਿੰਘ ਧਾਮੀ ਦੇ ਨਾਲ ਉਸ ਵੇਲੇ ਖੜਾ ਸੀਗਾ ਤਾਂ ਮੈਂ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਗਲਤ ਸਟੇਟਮੈਂਟ ਆ ਜੀ। ਦੇਖੋ ਮੈਂ ਗੱਲ ਤਾਂ ਜਿਹੜੀ ਵੀ ਗੱਲ ਕਹਿਣੀ ਆ ਸਹੀ ਕਹੋ ਕਹੋ ਸੰਗਤ ਨੂੰ ਭੁਲੇਖੇ 'ਚ ਨਾ ਪਾਓ ਜਿੱਥੇ ਤੁਸੀਂ ਖੜੇ ਆ ਮੈਂ ਬੜਾ ਲਾਈਕ ਕਰਦਾ ਜਿਹੜੇ ਬੰਦਿਆਂ ਦਾ ਪਰ ਇੱਕ ਸਟੈਂਡ ਹੁੰਦਾ ਆ ਉਸ ਸਟੈਂਡ 'ਤੇ ਰਹੋ ਕੁਛ ਨਹੀਂ ਹੋਣ ਲੱਗਾ ਰਾਈਟ ਤੁਸੀਂ ਸੱਚੇ ਆ ਤਾਂ ਸੰਗਤ ਨੂੰ ਪਤਾ ਲੱਗ ਜਾਂਦਾ ਤੁਸੀਂ ਸੱਚ ਬੋਲਦੇ ਆ ਕੋਈ ਝੂਠ ਦਾ ਨਹੀਂ ਗੱਲ ਹੈਗੀ ਜੀ। ਤੀਸਰੀ ਗੱਲ ਇਹਨਾਂ ਨੇ ਇੱਕ ਹੋਰ ਨਹੀਂ ਦੋ ਤਿੰਨ ਦਿਨ ਹੋਏ ਆ ਇੱਕ ਹੋਰ ਨਵੀਂ ਇਸ਼ੂ ਲਿਆਂਦਾ ਇਹਨਾਂ ਨੇ ਵੀ ਇਹ ਕਹਿੰਦੇ ਆ ਵੀ ਅਸੀਂ $5,00,000 ਵਾਪਸ ਕੀਤਾ ਲੋਨ ਦਾ $9,86,000 ਸਾਡੇ ਕੋਲ ਰਹਿ ਗਿਆ ਤਾਂ ਜੇ ਇਹਨਾਂ ਦੇ ਕੋਲ $6,00,000 ਕਹਿੰਦੇ ਸਾਡੇ ਕੋਲ ਹੈਗਾ ਆ ਜੇ $6,00,000 ਹੈਗਾ ਨਹੀਂ ਉਹਵੇ ਕਾਹਤੇ ਨਹੀਂ ਮੋਰਗੇਜ ਲਾਤੀ। ਮੈਂ ਇਹਨਾਂ ਨੂੰ ਦੱਸਣਾ ਮੰਗਦਾ ਇਹ ਆਪਣੇ ਆਪ ਨੂੰ ਮੈਂ ਸੁਣਿਆ ਕਹਿੰਦੇ ਜੀ ਮੈਂ ਸਕਸੈਸਫੁਲ ਬਿਜ਼ਨਸਮੈਨ ਹਾਂ ਬਿਜ਼ਨਸਮੈਨ ਕਦੀ ਵੀ ਆਪਣੇ ਅਕਾਊਂਟ ਨੂੰ ਖਾਲੀ ਨਹੀਂ ਕਰਦਾ ਕੰਟੈਂਜੈਂਸੀ ਫੰਡ ਲਈ ਹਮੇਸ਼ਾ ਤੁਹਾਨੂੰ ਪੈਸੇ ਰੱਖਣੇ ਪੈਂਦੇ ਆ ਜੀ। ਅਸੀਂ ਨਹੀਂ ਚਾਹੁੰਦੇ ਅੱਗੇ ਸੰਗਤ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ ਗੁਰਦੁਆਰਾ ਬਣਾਉਣ 'ਤੇ ਖੜੇ ਪੈਰ ਲਿਆਉਣੇ ਬਹੁਤ ਔਖੇ 24-25 ਲੱਖ ਸੰਗਤ ਨੇ ਦਿੱਤਾ ਜੇ ਲੋੜ ਪੈ ਜਾਏ ਤਾਂ ਫਿੱਕੇ ਅਸੀਂ ਉਸ ਸੰਗਤ ਦੇ ਕੋਲ ਫੇਰ ਦੌੜੀਏ ਨੋ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਉਹਨਾਂ ਨੇ ਇਹ ਕਹੀ ਵੀ ਕਰਾਊਨ ਤੋਂ 10,00,000 ਲਿਆ ਅਤੇ ਕਰਾਊਨ ਨੂੰ ਲਿਖਤਾ ਵੀ ਜੇ ਰੋਸ ਗੁਰਦੁਆਰਾ ਸਾਹਿਬ ਦੀ ਪ੍ਰੋਸੀਡਿੰਗ ਜਿਹੜੀ ਪਹਿਲਾਂ ਅਕਾਲ ਤਖਤ ਸਾਹਿਬ ਨੂੰ ਜਾਣੀ ਸੀ ਹਾਂਜੀ ਹੁਣ ਅਸੀਂ ਕਰਾਊਨ ਨੂੰ ਲਿਖ ਕੇ ਦਿੱਤੀ ਇਹੋ ਜਿਹੀ ਗੱਲ ਹੋਈ ਕੋਈ? ਮੈਂ ਕਿਹਾ ਜੀ ਬਣਾਲ ਸਾਹਿਬ ਗਿੱਲ ਸਾਹਿਬ ਅਤੇ ਜਿੰਨੇ ਵੀ ਸਰੋਤੇ ਮੇਰੇ ਭੈਣ ਭਰਾ ਸੁਣਦੇ ਨੇ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਸਮਝਦਾ ਵੀ ਸੂਰੀ ਸਾਹਿਬ ਨੂੰ ਮੋਰ ਨੌਲੇਜੇਬਲ ਹੋਣਾ ਚਾਹੀਦਾ ਠੀਕ ਮੁੱਖ ਕੈਂਡੀਡੇਟ ਨੇ ਠੀਕ ਉਹਨਾਂ ਨੂੰ ਫੈਕਟਸ ਐਂਡ ਫਿਗਰ ਦਾ ਪਤਾ ਮੁੱਖ ਸੇਵਾਦਾਰ ਦੀ ਚੋਣ ਹਾਂ ਉਸ ਵਕਤ ਭਾਈ ਹਰਦਿਆਲ ਸਿੰਘ ਜੀ ਜੌਲ ਪ੍ਰਧਾਨ ਸਨ ਜਾਂ ਸ਼ੁਰੂ ਹੋਇਆ ਜਦੋਂ ਲਿਖ ਕੇ ਦਿੱਤਾ ਜਦੋਂ ਲਿਖ ਕੇ ਦਿੱਤਾ ਠੀਕ ਹੈ ਉਹਨਾਂ ਨੇ ਸੰਵਿਧਾਨ ਵਿੱਚ ਸੋਧ ਕੀਤੀ ਉਹ ਫਿਰ ਗਲਤ ਇੱਥੇ ਇਨਫੋਰਮੇਸ਼ਨ ਦੇ ਗਏ ਠੀਕ ਹੈ ਬੀ ਸੀ ਸੁਸਾਇਟੀਜ਼ ਐਕਟ ਦੇ ਵਿੱਚ ਕਦੋਂ ਵੀ ਤੁਸੀਂ ਗ੍ਰਾਂਟ ਕੋਈ ਲੈਣੀ ਹੈ ਠੀਕ ਪਰਮਾਤਮਾ ਨਾ ਕਰੇ ਇਹ ਖਾਲਸਾ ਦੁਆਨ ਸਾਡੀ ਤਾਂ ਨਹੀਂ ਹੋਣਾ ਪਰ ਜਿਵੇਂ ਹੁਣ ਪੋਰਟਲ ਬੰਦ ਨਹੀਂ ਹੋਇਆ ਪਰਮਾਤਮਾ ਨਾ ਕਰੇ ਕੋਈ ਕਿਸ ਦਿਨ ਸੁਸਾਇਟੀ ਵਾਈਂਡ ਅਪ ਹੁੰਦੀ ਹੈ ਅਤੇ ਉਹਦੇ ਐਸੈਟ ਸਰਕਾਰ ਨੂੰ ਨਹੀਂ ਜਾਣੇ ਉਹਦੇ ਇੱਥੇ ਦੀ ਕਿਸੇ ਵੀ ਚੈਰੀਟੇਬਲ ਸੁਸਾਇਟੀ ਨੂੰ ਜਾਣਗੇ ਸਿਰਫ ਇਹ ਗੱਲ ਫੈਕਟ ਹੈ ਔਰ ਅਸੀਂ ਨਹੀਂ ਕੀਤਾ ਜੀ ਸਾਡੀ ਸਾਂਝੀ ਕਮੇਟੀ ਬਣੀ 97 'ਚ ਅਤੇ ਉਸ ਵਕਤ ਜਦੋਂ ਹੋਇਆ ਉਦੋਂ ਸਰਦਾਰ ਹਰਦਿਆਲ ਸਿੰਘ ਜੀ ਜੌਲ ਹੁਣ ਇਸ ਵੇਲੇ ਸੰਸਾਰ 'ਚ ਨਹੀਂ ਰਹੇ ਉਹਨਾਂ ਦੇ ਵੇਲੇ ਇਹ ਗੱਲ ਚੇਂਜ ਲਿਆਂਦੀ ਗਈ ਜੀ। ਤੁਹਾਨੂੰ ਫਿਰ ਪੁੱਛਦਾ ਧਾਮੀ ਸਾਹਿਬ ਤੁਸੀਂ ਜਾਣ ਤੋਂ ਪਹਿਲਾਂ ਇੱਕ ਸਵਾਲ ਹੋਰ ਮੈਨੂੰ ਜਵਾਬ ਦਿਓ ਇੱਕੋ ਕਹਿ ਕੇ ਗਏ ਨੇ ਬਈ ਇਹਨਾਂ ਨੇ ਸਲੇਟ 'ਚ ਸਾਰੇ ਦੁਆਬੇ ਦੇ ਲੋਕ ਰੱਖੇ ਨੇ ਨਾ ਮਾਝੇ ਦਾ ਰੱਖਿਆ ਨਾ ਮਾਲਵੇ ਦਾ ਇਹ ਗੱਲ ਸੱਚ ਹੈ? ਅਸੀਂ ਇਸ ਚੀਜ਼ 'ਤੇ ਬਿਲੀਵ ਕਰਦੇ ਹਾਂ ਜੀ ਮਾਨਸ ਕੀ ਜਾਤ ਸਭੀ ਇੱਕ ਹੀ ਪਹਿਚਾਣ ਮੰਨਦਾ ਪਰ ਇਹ ਗੱਲ ਸੱਚ ਹੈ?
सच किसी हद तक हैगी पर इन्नी नहीं सच हैगी जिन्नी कहिंदे आ क्योंकि देखो जे असीं मुड़ के उन्हां उहदा कारण की बई इह सेवादार जिहड़े काम करदे सी उही लै ले स्लेट नहीं उह स्लेट नहीं छे बंदे नवें आए आ जी साडी हमेशा असीं स्लेट नूं बदलदे आ रहे हां देखो असीं कदी इदां दा कोई बखवाद दा सोचदे नहीं हैगे सारे इंसान इक्को जिहे आ बिलकुल जे असीं हले भी उन्हां चीज़ां च फसणा आ माझा मालवा दुआबा नो प्लीज लेस राइज अबव दैट जिहड़े चंगे सही काम करने वाले उन्हें लै लो गाहां की पता है कि बारी बारी मुड़के आ जाने परपज लई नहीं है जे वैसे ही कई बार ऑन रूटीन च बंदे आ जांदे आ कुदरती एक खिते दे हो सकदे ए जवाब हो सकदे आ जी हां दूजा ना जी नहीं ए सोचना भी मैं भी निजी तौर ते इस गल दे विच नहीं गुरु दी सेवा करनी आ ओ सिख है ओदा गाहां सब कुछ नहीं है मैं कहना जी अपने गिल साहब ये कोटा सिस्टम नूं छड्डना चाहीदा आ नहीं ठीक है जिहड़ी एफिशिएंसी आ जो तुहाडी नॉलेज आ जिहदे विच तुसीं काम कर सकदे आ ओह क्राइटेरिया चाहीदा आ ना कि जिदा इंडिया चलदा आ जी आ बैकवर्ड इहदे पालो आ आई डोंट लाइक दैट फ्रॉम द शुरू तो नहीं मैं लाइक कीता राइट इत्थे भी इही आ कोई ऐसी गल नहीं जी सारे सत्कारयोग हैगे आ सारिआं दा इज्जत करदे आ सारिआं नूं जी आयां कहिंदे इक होर वी जी पटाल साहब जे तुसीं वेखो ना जी साडा छोटा जिहा एरिया वा हुण साडे वड्डे वडेरे आए पिंड कनेच तों जिला लुधियाणा जवें नाल मेरे पिंड तों हां ते बनाल ने सारे इदां कश्मीर सिंह तालीवाल जिहड़े इहनां दे वड्डे वडेरे आए पिंड धारनी जिला बरनाला असीं ते सारे जिहड़े आ वी साडे मन च ते कदी हुंदी नहीं जी हुण साडे बच्चे किसे उधर वे किथे वे किथे वे जी आ जा सो इहनां गल्लां जो असीं बिलकुल यकीन नहीं रखदे सुनेहा की अपना मेरा सुनेहा इह आ जी सतसंग जी गुरद्वारा साहिब हैगा इक धार्मिक स्थान क्योंकि सब तों पहला साडा जिहड़ा एम है उत्थे सिखी दा प्रचार करना सिखी दे प्रचार में सब तो जो अहम रोल हुंदा वो जिहड़े हैड ग्रंथी साहिबान उन्हां दा हुंदा साडे पास जिहड़े हैड ग्रंथी साहिबान ज्ञानी हरमिंदरपाल सिंह जी डबल एम ए तुसीं कदे आनंद कारज ते गए उत्थे ते वो किवें बच्चियां नूं इंग्लिश विच ते पंजाबी विच समझाउंदे हन बिल्कुल समझाउंदे उन्हां दी प्रेरणा सदका बाईआं प्राणियां ने ऐतकी खालसा सजना दिहाड़े ते अमृत पान किया जी ये तुसी आले दुआले सोफर साडी इनफॉर्मेशन किसी गुरद्वारा साहब जी नहीं होया सारे गुरद्वारा साहब सत्कार योग हैं पर इन्ने प्राणियां ने एक समय ते किसी गुरद्वारे च अमृत पान साढ़े कोल जिहड़ी इनफॉर्मेशन ने नहीं किया इसे ही तरह जी बच्चियां नूं सिखी दे नाल जोड़न वास्ते उत्थे कीर्तन दीआं क्लासां लगदीआं उत्थे पंजाबी साढ़े पंजां स्कूलां च जिहड़े नेबरहुड च ने उन्हां विच खालसा दीवान साहिब जी टीचर भेजदी आ ते उन्हां नूं पंजाबी पढ़ाई जांदी आ दो दिन गुरद्वारा साहब पंजाबी दी क्लास लगदी आ उत्थे बच्चे जिहड़े उन्हां स्कूलां च नहीं जांदे उह गुरद्वारा साहब आ सकदे हन गुरु नानक देव जी का 550वां प्रकाश दिहाड़ा आप बड़ी श्रद्धा पूर्वक मनाया जी उस वक्त इंटरफेथ कथा दरबार ढाडी दरबार जो कीर्तन दरबार कवि दरबार बच्चों के मुकाबले कीर्तन ये सारे करवाए गए जी हुण भी जी साडा इन्ना पारदर्शी प्रोग्राम है कोई भी ढाडी जथा जां कीर्तनी जथा जां प्रचारक मनाउणा है किसी का किराया नहीं रखते ठीक हाँ जी है ना जी उन्हां नूं अपने आप किराया रखना और किसी चोले वाले नूं स्टेज तो कदे भी टाइम नहीं दिता जांदा जी ते जिहड़ा जो भी पहला पंज व्यक्ति कीर्तनी जथे दा निरीक्षण करदे हन उस तों बाद जिहड़ी साडी एग्जैक्टिव आ उहदे विच पास कीता जांदा बहुत पारदर्शी सारा प्रोग्राम आ जी बड़ी चढ़दी कला दे नाल धार्मिक पक्ष तों किते भी कोई भी कमी नहीं है साडे सरदार मोता सिंह जी चीता बड़े सत्कारयोग पर्सनैलिटी वो एक आनंद कारज दे गए गुरद्वारा साहब साढ़े मलकीत सिंह धामी जी नूं थले जाके वधाइयां दे के आए कि तुहाडा प्रबंध किन्ना वधिया हाँ फिर साढ़े जी चरणजीत सिंह रंधावा पास्ट प्रैजीडेंट ने वो हर ऐतवार गुरद्वारा साहब हुंदे हन कदी उन्होंने आके कोई शिकायत नहीं की भी तुहाडा धार्मिक पक्ष तों कदी कोई कमी है इस करके जी मैं संगतां अगे बेनती करदा किसी झूठे प्रचार विच ना आओ ਅਸੀਂ ਦੋਨੋਂ ਸੈਕਟਰੀ ਬੈਠੇ ਕਸ਼ਮੀਰ ਸਾਹਿਬ ਮੇਰੇ ਕੋਲ ਦੋਨੋਂ ਨਿਤਨੇਮੀ ਹੈ ਜੀ ਪੰਜਾਂ ਬਾਣੀਆਂ ਦਾ ਜਾਪ ਕਹਿਣਾ ਨਹੀਂ ਚਾਹੀਦਾ ਜਾਤੀ ਤੌਰ 'ਤੇ ਦੇਖੋ ਮੈਂ ਖਿਮਾ ਮੰਗਦਾ ਪਰ ਇਹ ਨਾ ਪ੍ਰਚਾਰ ਹੋ ਵੀ ਇਹਨਾਂ 'ਚ ਖਰਿਆ ਸਿੱਖੀ ਜਾਂ ਕੋਈ ਮਾਦਾ ਹੀ ਨਹੀਂ ਜਾਂ ਇਹਨਾਂ 'ਚ ਸ਼ਰਧਾ ਨਹੀਂ ਅਸੀਂ ਇਸ ਕਰਕੇ ਸਤਸੰਗ ਜੀ ਕਿਸੇ ਵੀ ਝੂਠੇ ਪ੍ਰਚਾਰ 'ਚ ਨਾ ਫਸੋ ਇਸ ਕੱਲ੍ਹ ਨੂੰ ਸਵੇਰੇ ਆ ਕੇ ਅਤੇ ਜਿਸ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸਾਰੇ ਸਮਾਗਮ ਚੱਲ ਰਹੇ ਨੇ
ਇਹਨਾਂ ਨੂੰ ਆਪਾਂ ਇਦਾਂ ਹੀ ਜਾਰੀ ਰੱਖਣਾ। ਇਹਦੇ ਵਿੱਚ ਕਿਤੇ ਕੋਈ ਵਾਧਾ ਕਰਨ ਦੀ ਕਿਤੇ ਜ਼ਰੂਰਤ ਹੋਵੇ, ਸੂਰੀ ਸਾਹਿਬ ਸਾਨੂੰ ਆਣ ਕੇ ਸੁਜੈਸ਼ਨ ਕਰਨ, ਉਹਨਾਂ ਦੀ ਸੁਜੈਸ਼ਨ ਨੂੰ ਨਾਲ ਲੈ ਕੇ ਜ਼ਰੂਰ ਅਮਲ ਕੀਤਾ ਜਾਊਗਾ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕਸ਼ਮੀਰ ਸਿੰਘ ਧਾਲੀਵਾਲ ਹੋਣੀ ਆਪਣਾ ਸੁਨੇਹਾ ਦੇਣਗੇ। ਧਾਲੀਵਾਲ ਸਾਹਿਬ ਸਵਾਗਤ ਹੈ ਤੁਹਾਡਾ ਵੀ ਬਹੁਤ ਬਹੁਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਧੰਨਵਾਦ, ਧੰਨਵਾਦ ਤੁਹਾਡਾ ਵੀ, ਸਾਨੂੰ ਸੰਗਤਾਂ ਦੇ ਰੂਬਰੂ ਕੀਤਾ ਜੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਪਹਿਲਾਂ ਵੀ ਇਨਫੋਰਮੇਸ਼ਨ ਦਿੱਤੀ ਗਈ ਆ, ਇਲੈਕਸ਼ਨ ਜਿਹੜੀ ਆ ਕੱਲ੍ਹ ਨੂੰ 8 to 8 ਹੋਣੀ ਆ। ਠੀਕ। ਔਰ ਧਾਮੀ ਸਾਹਿਬ ਇੱਕ ਗੱਲ ਮਿਸ ਕਰ ਗਿਆ, ਜੇ ਕੋਈ ਬੰਦਾ ਹੈਂਡੀਕੈਪਡ ਆ ਉਹ ਆਪਣੀ ਕਾਰ ਦੇ ਵਿੱਚ ਗੇਟ 'ਤੇ ਆ ਜਾਣ ਅਤੇ ਉਹਨਾਂ ਦੀ ਜਿਹੜੀ ਵੋਟ ਆ ਪ੍ਰਜਾਈਡਿੰਗ ਆਫਿਸਰ ਕੋਲ ਆ ਕੇ ਕਾਰ ਦੇ ਵਿੱਚ ਪਵਾ ਕੇ ਜਾਣਗੇ। ਠੀਕ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ, ਇਲਾਕੇ ਬਾਈ ਤੋਂ ਉੱਪਰ ਉੱਠ ਕੇ ਬਹੁਤ ਹੀ ਸਹਿਰਦ ਸਲੇਟ ਲਿਆਂਦੀ, ਜਿਹਦੇ ਵਿੱਚ 12 ਬੰਦੇ ਅਸੀਂ ਰਿਟਾਇਰਡ ਹਾਂ। ਠੀਕ ਹੈ। 3 ਬੰਦੇ ਯੰਗ ਆ, ਕਿਉਂਕਿ ਯੂਥ ਦੀ ਵੀ ਬਹੁਤ ਲੋੜ ਆ ਔਰ ਉਹ ਕੰਮ ਵੀ ਕਰਦੇ ਆ, ਪਰ ਉਹਨਾਂ ਦਾ ਵੀਕਐਂਡ ਵੀ ਗੁਰੂ ਘਰ ਦੇ ਵਿੱਚ ਹੀ ਬੀਤਦਾ ਆ। ਔਰ ਸਾਡੀ ਸਲੇਟ ਦੇ ਵਿੱਚ 4 ਬੰਦੇ ਪੋਸਟ ਗ੍ਰੈਜੂਏਟ ਆ, ਇੱਕ ਮਕੈਨੀਕਲ ਇੰਜੀਨੀਅਰ ਆ, ਇੱਕ ਆਰਕੀਟੈਕਟ ਆ ਪਾਲ ਝੁੱਟੀ ਜੀ, ਉਹਨਾਂ ਨੇ ਜਿਹੜੀ ਕੰਸਟਰਕਸ਼ਨ ਦੇ ਵਿੱਚ ਬਹੁਤ ਵੱਡਾ ਰੋਲ ਉਹਨਾਂ ਦਾ ਸੀਗਾ ਔਰ ਕਿਸੇ ਸਮੇਂ 'ਚ ਉਹ ਵੈਸਟਰਨ ਕੈਨੇਡਾ ਦੇ ਜਿੰਨੇ ਵੀ 7-11 ਬਣੇ ਆ ਨਵੇਂ, ਉਹਨਾਂ ਦੇ ਮੈਨੇਜਰ ਹੁੰਦੇ ਸੀ। ਸੋ ਉਹਨਾਂ ਦੀ ਸਾਡੀ ਇਸ ਸਲੇਟ ਨੂੰ ਬਹੁਤ ਦੇਣ ਆ, ਮੋਡਰਨ ਗਰੁੱਪ ਨੂੰ ਬਹੁਤ ਦੇਣ ਆ। ਉਸ ਤੋਂ ਇਲਾਵਾ ਆਪਣੇ ਗਾਡੇ ਸਾਹਿਬ, ਉਹ ਆਪਣੇ ਪਲੰਬਿੰਗ ਦਾ ਬਿਜ਼ਨਸ ਕਰਦੇ ਔਰ ਅੱਧੇ ਲੋਕਾਂ ਨੂੰ ਵੈਨਕੂਵਰ ਵਿੱਚ ਉਹਨਾਂ ਨੇ ਲਾਇਸੈਂਸ ਲੈ ਕੇ ਦਿੱਤੇ ਆ। ਠੀਕ ਹੈ। ਔਰ ਬਾਕੀ ਦੇ ਵੀ ਜਿਹੜੇ ਜਿੰਨੇ ਵੀ ਆ ਸਾਰੇ ਪੜ੍ਹੇ ਲਿਖੇ ਆ, ਔਰ ਸਭ ਤੋਂ ਵੱਡੀ ਗੱਲ ਹੈ ਉਹਨਾਂ ਦੇ ਅੰਦਰ ਭਾਵਨਾ ਆ ਕਿ ਅਸੀਂ ਸੇਵਾ ਕਰਨੀ ਹੈ। ਮੈਂ ਜਿਹੜੀ ਮੇਨ ਗੱਲ ਕਰਨੀ ਹੈ ਜੀ, ਸੋ ਸੂਰੀ ਸਾਹਿਬ ਇੱਥੇ ਕਹਿ ਕੇ ਗਏ ਸੀ ਕਿ ਉਹ 20 ਉਹਨਾਂ ਦਾ ਗਰੁੱਪ 20 ਕੁਰਸੀਆਂ ਰੱਖੂਗਾ, ਪਰ ਅਸੀਂ ਕਹਿੰਦੇ ਹਾਂ ਜੇ ਤੁਸੀਂ ਵਾਕਿਆ ਹੀ ਸਹਿਰਦ ਹੋ ਅਤੇ ਗੁਰੂ ਘਰ ਆਓ, ਸਹੁੰ ਖਾ ਕੇ ਕਹਿ ਦਿਓ ਵੀ ਅਸੀਂ ਕੁਰਸੀਆਂ ਰੱਖਣ ਦੇ ਹਾਮੀ ਹਾਂ, ਅਤੇ ਨਾਲ ਹੀ ਅਕਾਲ ਤਖ਼ਤ ਦੇ ਜਥੇਦਾਰ ਨੂੰ ਚਿੱਠੀ ਲਿਖ ਦਿਓ ਕਿ ਜਿਹੜਾ ਹੁਕਮਨਾਮਾ ਆਇਆ ਸੀਗਾ ਉਹ ਗਲਤ ਆ, ਔਰ ਜਿਹੜੇ ਬੰਦੇ 5 to 6 ਗਏ ਆ ਉਹ ਗਲਤ 6 ਗਏ ਆ, ਫਿਰ ਅਸੀਂ ਮੰਨ ਲਾਂਗੇ ਵੀ ਤੁਸੀਂ ਸੱਚ ਬੋਲਦੇ ਹੋ। ਬਾਕੀ ਜਿਹੜਾ ਸੰਤਾਪ ਅਸੀਂ ਹੰਢਾਇਆ ਕੀ ਉਹ ਸਾਨੂੰ ਵਾਪਸ ਦੇ ਸਕਦੇ ਆ? ਮੈਨੂੰ ਯਾਦ ਹੈ ਜਦੋਂ ਅਸੀਂ ਇਹ ਹੁਕਮਨਾਮਾ ਆਇਆ ਸੀ, ਇਹ ਕਾਲੇ ਕੱਪੜੇ ਸੂਰੀ ਸਾਹਿਬ ਐਂਡ ਇਹਨਾਂ ਦਾ ਜਿਹੜਾ ਗਰੁੱਪ ਕਾਲੇ ਕੱਪੜੇ ਪਾ ਕੇ ਆਉਂਦੇ ਸੀ, ਮੇਰੇ ਤੇ ਵਾਜੇ ਕੱਸਦੇ ਸੀ, ਜਰਨੈਲ ਸਿੰਘ ਹੋਣਾਂ ਤੇ ਵਾਜੇ ਕੱਸਦੇ ਸੀ, ਸਾਡੇ ਬੱਚਿਆਂ ਤੇ ਵਾਜੇ ਕੱਸਦੇ ਸੀ, ਸਾਡੇ ਘਰਾਂ ਤੇ ਆਂਡੇ ਮਾਰੇ ਗਏ, ਔਰ ਮੈਨੂੰ ਪੁਲਿਸ ਨੇ ਬੁਲਟ ਪਰੂਫ ਜੈਕਟ ਦਿੱਤੀ ਸੀ। ਪੁਲਿਸ ਮੈਨੂੰ ਸਵੇਰ ਨੂੰ ਕੰਮ 'ਤੇ ਛੱਡ ਕੇ ਆਉਂਦੀ ਸੀ, ਸ਼ਾਮ ਨੂੰ ਲੈ ਕੇ ਆਉਂਦੀ ਸੀ। ਉਹ ਜਿਹੜੇ ਕਾਲੇ ਦਿਨ ਅਸੀਂ ਗੁਜ਼ਾਰੇ ਆ, ਕੀ ਇਹ ਸਾਨੂੰ ਵਾਪਸ ਦੇ ਸਕਦੇ ਆ? ਸਿਰਫ ਹੁਣ ਇਹਨਾਂ ਨੇ, ਮੇਰੇ ਹਿਸਾਬ ਨਾਲ ਇਹਨਾਂ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ, ਕਦੀ ਵੀ ਇਹ ਗੱਲ ਕਹਿ ਨਹੀਂ ਸਕਦੇ। ਸੋ ਜੇ ਵਾਕਿਆ ਹੀ ਸਹਿਰ ਦੋ, ਦੋਨੇ ਚੀਜ਼ਾਂ ਹੋਣੀਆਂ ਨੇ ਜੀ। ਬਾਕੀ ਜਿਹੜੀ ਮੈਂ ਸਲੇਟ ਬਾਰੇ ਜਾਣਕਾਰੀ ਦਿੱਤੀ ਆ, ਬਿਲਕੁਲ ਐਗਜ਼ੈਕਟ ਦਿੱਤੀ ਆ, ਉਹਦੇ ਵਿੱਚ ਕੋਈ ਜੇ ਅਸੀਂ ਗਲਤ ਗੱਲ ਕਰ ਦਿੰਦੇ ਸੰਗਤਾਂ ਆਪ ਹੀ ਫੜ ਲੈਂਦੀਆਂ। ਇਹਨਾਂ ਨੇ ਇੱਕ ਬੀਬੀ ਨੇ ਦੱਸਿਆ ਕਿ ਉਹ 4 ਗੁਰੂ ਘਰ ਜਾਂਦੀ ਹੈ, ਮੈਨੂੰ ਮੰਗਲਵਾਰ ਬੀਬੀਆਂ ਨੇ ਉੱਥੇ ਘੇਰ ਲਿਆ। ਉਹ ਕਹਿੰਦੇ ਭਾਜੀ ਗੁਰਦੁਆਰਾ ਕਿੰਨੇ ਵਜੇ ਖੁੱਲਦਾ? ਮੈਂ ਕਿਹਾ ਜੀ 5 ਇੱਥੇ ਕੀਰਤਨ ਸ਼ੁਰੂ ਹੁੰਦਾ ਆ ਅਤੇ 4:30 ਖੁੱਲਦਾ। ਅਤੇ ਉਹ ਕਹਿੰਦੇ ਇੱਕ ਬੀਬੀ ਨੇ ਲਿਖਿਆ ਮੈਂ 4 ਸਵੇਰੇ ਜਾਂਦੀ ਹਾਂ, ਉਹ 4 ਇੱਥੇ ਕਿੱਦਾਂ ਆ ਜਾਂਦੀ? ਇਹਦਾ ਮਤਲਬ ਉਹ ਜਾਂਦੀ ਨਹੀਂ, ਉਹਨੂੰ ਪਤਾ ਹੀ ਨਹੀਂਗਾ ਵੀ ਪਿਛਲੇ 3 ਤੋਂ ਗੁਰਦੁਆਰਾ 5 ਨਹੀਂ 4 ਖੁੱਲਦਾ। ਬਾਕੀ ਜਿਹੜੀ ਹੁਣ ਤੱਕ 25 ਦੇ ਵਿੱਚ ਅਸੀਂ ਪੂਰੀ ਕੋਸ਼ਿਸ਼ ਕੀਤੀ ਆ, ਜਿਹੜੇ ਸਾਡੇ ਪੁਰਾਣੇ ਬਜ਼ੁਰਗ ਆ ਪਾਇਨੀਅਰ, ਉਹਨਾਂ ਦੇ ਕਦਮ ਚਿੰਨ੍ਹਾਂ 'ਤੇ ਚੱਲੀਏ। ਖਾਲਸਾ ਦੀਵਾਨ ਸੁਸਾਇਟੀ ਜਿਹੜੀ ਰੋਡ ਆ ਉਹਦਾ ਨਾਂ ਅਸੀਂ ਸਿਟੀ ਦੇ ਨਾਲ ਮਿਲ ਕੇ ਆਪਣੇ ਖਾਲਸਾ ਦੀਵਾਨ ਰੋਡ ਰੱਖਿਆ। ਇਸ ਤੋਂ ਇਲਾਵਾ ਉੱਥੇ ਮਿਊਜ਼ੀਅਮ ਬਣਾਇਆ ਗਿਆ। ਹੋਰ ਵੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਵੀ ਬਜ਼ੁਰਗਾਂ ਦੇ ਦਿਨ ਆਉਂਦੇ ਆ, ਮੇਵਾ ਸਿੰਘ ਦਾ ਦਿਨ ਆਉਂਦਾ ਹਰ ਸਾਲ, ਸ਼ਹੀਦ ਮੇਵਾ ਸਿੰਘ ਸੁਸਾਇਟੀ ਦੇ ਨਾਲ ਰਲ ਕੇ ਅਸੀਂ ਮਨਾਉਂਦੇ ਹਾਂ, ਔਰ ਸਾਡੀ ਪੂਰੀ ਕੋਸ਼ਿਸ਼ ਹੈ ਵੱਧ ਤੋਂ ਵੱਧ ਉੱਥੇ ਪੁਰਾਣੇ ਬਜ਼ੁਰਗਾਂ ਨੂੰ ਯਾਦ ਕਰਕੇ, ਔਰ ਅਸੀਂ ਵੀ ਉਹੋ ਜਿਹਾ ਕੰਮ ਕਰੀਏ ਜਿਹੜਾ ਸਾਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਚੇਤੇ ਰੱਖਣ ਕਿ ਇਹਨਾਂ ਨੇ ਵੀ ਇਹ ਪੂਰਨੇ ਪਾਏ ਸੀ। ਧੰਨਵਾਦ ਜੀ, ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਧਾਮੀ, ਸਰਦਾਰ ਪੰਡਾਲ ਅਤੇ ਸਰਦਾਰ ਧਾਲੀਵਾਲ ਆਪਣਾ ਸੁਨੇਹਾ ਦੇ ਕੇ ਗਏ ਨੇ। ਕੱਲ੍ਹ ਨੂੰ ਵੋਟਾਂ ਨੇ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੋਟਾਂ ਪਾਉਣ ਜ਼ਰੂਰ ਜਾਇਓ, ਤੁਹਾਡਾ ਡੈਮੋਕਰੇਟਿਕ ਹੱਕ ਹੈ। ਅਤੇ ਜਿਹੜੀ ਜਾਂਚ ਪੜਤਾਲ ਦੀ ਗੱਲ ਹੈ, ਦੋਨੇ ਸਭਾ ਸੁਸਾਇਟੀਆਂ ਨੇ, ਦੋਨਾਂ ਸਲੇਟਸ ਨੇ ਆਪਣਾ ਆਪਣਾ ਸੁਨੇਹਾ ਦੇ ਤਾ, ਨਿਰਣਾ ਸੰਗਤ ਨੇ ਕਰਨਾ।
15 मिनट रहिंदे आ जी अपने कोल, ते 15 मिनट दे विच आपां सुधीर सूरी उहनां दा कतल पंजाब दे विच ते पंजाब दे आउण वाले हालात, इस नूं तुसीं किवें लैंदे हो? 604-204-0600 ते तुसीं वेख्या बई सुधीर सूरी उहनी एक मंदिर दे रौले दे विच आ के बैठे, गोपाल मंदिर सी, गोपाल मंदिर ते उहनां नूं बैठिआं दे 12 उहनां दे सिक्योरिटी दे आले दुआले बंदे DSP ਗੱਲਾਂ ਕਰ ਰਿਹਾ ਸੀ, ਆਲੇ ਦੁਆਲੇ ਉਹਨਾਂ ਦੇ ਇੱਕ ਕਾਲੀ ਸ਼ਰਟ ਵਾਲਾ ਪਿੱਛੇ ਬੈਠਾ, ਮੂਹਰੇ ਨਾਲ ਚਿੱਟੇ ਕੁੜਤੇ ਪਜਾਮੇ ਵਾਲਾ ਬੈਠਾ, ਅਤੇ ਉਹਨਾਂ ਦੇ ਕੋਲ ਰਿਵੋਲਵਰ ਨੇ, ਇੱਕ ਚਿੱਟੇ ਕੁੜਤੇ ਪਜਾਮੇ ਵਾਲਾ ਤਾਂ ਘਰ 'ਤੇ ਗੋਲੀ ਚਲਾਉਂਦਾ, ਕਾਲੇ ਸ਼ਰਟ ਵਾਲਾ ਜਿਹੜਾ ਪਿੱਛੇ ਸੂਰੀ ਉਹਨਾਂ ਦੇ ਬੈਠਾ ਹੈ, ਉਹਦਾ ਰਿਵੋਲਵਰ ਉਹਦੇ ਹੱਥ ਸੀ, ਉਹਨੇ ਟੁੰਗਿਆ ਜਾਂ ਪਿਸਟਲ ਸੀ ਕੋਈ ਚੀਜ਼ ਸੀ, ਇੱਕੋ ਹੀ ਉੱਥੇ ਦਸਤਾਰ ਵਾਲਾ ਬੰਦਾ ਹੈ ਜਿਹਦੇ ਬੇਜ ਜੀ ਦਸਤਾਰ ਪਰਪਲ ਹੈ, ਪਰਪਲ ਦਸਤਾਰ ਹੈ, ਪਰਪਲ ਇਹ ਸ਼ਰਟ ਹੈ, ਉਹ ਵੀ ਰਿਵਾਲਵਰ ਟੁੰਗਦਾ, ਉਹ ਮੈਨੂੰ ਲੱਗਦਾ ਜਿਹੜਾ ਡਰਾਈਵਰ ਹੈ ਉਹਨਾਂ ਦੀ ਗੱਡੀ ਦਾ, ਉਹ ਬਹੁਤ ਐਕਟਿਵ ਸੀ। ਸੋ ਸੂਰੀ ਉਹਨਾਂ ਦੇ ਕੋਲ ਵੀ ਓਬੀਅਸਲੀ, ਅਤੇ 12 ਸਿਕਿਉਰਟੀ ਦੇ, ਵਾਈ ਸਿਕਿਉਰਟੀ ਸੀ, ਵਾਈ ਪਲੱਸ ਆ, ਜੈੱਡ ਆ, ਜੈੱਡ ਪਲੱਸ ਆ ਬਸ, ਤੋ ਕੋਈ 12 ਕਹਿੰਦਾ, ਕੋਈ 19 ਕਹਿੰਦਾ। ਸੋ ਇਸ ਨੂੰ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ? 6042040600 ਕਾਲਰ ਨੰਬਰ 1 ਜੀ, 300 ਲਾਸਟ ਨੰਬਰ। ਸਤਿ ਸ਼੍ਰੀ ਅਕਾਲ ਭਾਜੀ। ਜੀ ਸਤਿ ਸ਼੍ਰੀ ਅਕਾਲ ਭਾਜੀ। ਇੱਕ ਗੱਲ ਤਾਂ ਸਾਹਿਬ ਥੋੜੇ ਜਿਹਾ ਨਾ ਸੋਚ ਸਮਝ ਕੇ ਇਹ ਕਰਨੀ ਚਾਹੀਦੀ ਆ। ਬਿਲਕੁਲ, ਕਿ ਹੁਣ ਬਹੁਤ ਨਾਜ਼ੁਕ ਹਾਲਾਤ ਬਣੇ ਹੋ ਜੀ। ਜਦੋਂ ਇੱਥੇ ਮਤਲਬ ਮਿਸਟਰ ਪਦਮਨ ਮਲਿਕ ਦਾ ਕਤਲ ਹੋਇਆ ਸੀਗਾ ਨਾ, ਉੱਥੇ ਫੇਸਬੁੱਕਾਂ ਤੇ ਜਿਹੜੇ ਮਤਲਬ ਆਪਣੇ ਫੇਸਬੁੱਕ ਕੀ ਬੱਬਾ ਸ਼ੇਅਰ ਨੀ ਹੁੰਦੇ, ਉਹਨਾਂ ਨੇ ਉਹ ਕੜੀ ਘੋਲੀ ਵੀ ਅਸੀਂ ਏਦਾਂ ਹੀ ਕਰਦੇ ਹੁੰਦੇ, ਅਸੀਂ ਓਦਾਂ ਹੀ ਕਰਦੇ ਹੁੰਦੇ, ਉਹ ਕਮੈਂਟਾਂ ਤੋਂ ਪਲੀਜ਼ ਗਰੇਜ ਕਰਿਓ। ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਆ, ਅਸੀਂ ਇੱਥੇ ਬੜੇ ਸੋਹਣੇ ਵਧੀਆ ਐਨ ਮਾਹੌਲ 'ਚ ਬੈਠੇ ਹਾਂ, ਕਿਸੇ ਦਾ ਉੱਥੇ ਮਾਹੌਲ ਖਰਾਬ ਨਾ ਕਰਿਓ। ਬਾਅਦ ਵਿੱਚ ਇਹੀ ਗੱਲ ਆਈ ਸੀਗੀ ਜੀ ਕਿ ਉਹਨਾਂ ਦੀ ਕੋਈ ਜਾਤੀ ਰਪਦਮਨ ਉਹਨਾਂ ਦੀ ਕੋਈ ਸੀਗਾ, ਕੋਈ ਕਲੈਸ਼ ਚੱਲਦਾ ਉਹਨਾਂ ਇਸ ਕਰਕੇ ਹੋਇਆ, ਤੇ ਮਤਲਬ ਜਾਂ ਤਾਂ ਉਦੋਂ ਫਿਰ ਤੁਸੀਂ ਬਲੇਮ ਵੀ ਕਰੋ ਕਿ ਉਹ ਜਿਹੜੀ ਗੱਡੀ ਫੜ ਹੋਈ ਜੀ ਉਹਦਾ ਗੱਡੀ ਦਾ ਅੰਦਰ ਮੈਂ ਕੀਤਾ ਨਾ, ਮਤਲਬ ਉਹ ਫੇਸਬੁੱਕ ਤੇ ਨਾ ਜੀ ਬੱਬਾ ਸ਼ੇਰ ਬਣੋ ਨਾ, ਵੀ ਅਸੀਂ ਐਂ ਕਰਦੇ ਹੁੰਦੇ ਅਸੀਂ ਕਰਤਾ ਜੀ, ਉਹ ਪਤਾ ਨੀ ਕਿਹੜੀ ਰੰਜਿਸ਼ ਸੀ, ਪਤਾ ਨੀ ਮੰਦਰ ਵਾਲਿਆਂ ਨੇ ਕਰਾਤਾ ਜੀ, ਪਤਾ ਨੀ ਕੀ ਹੋਇਆ ਜੀ। ਇਸ ਕਰਕੇ ਆਪਣੀ ਹੈ ਨਾ ਜਿਹੜੀ ਆਨਲਾਈਨ ਆਪਣੇ ਬੱਚੀ 2-3 ਮਹੀਨੇ ਦੀ ਬੱਚੀ ਹੋਈ ਸੀਗੀ ਸਾਡੇ, ਅਸੀਂ ਛੱਡ ਕੇ ਕੈਨੇਡਾ ਆ ਗਏ ਸੀ 4 ਸਾਲ ਪਹਿਲਾਂ, ਤੇ ਅਸੀਂ ਬਹੁਤ ਦੁਖੀ ਹਾਂ, ਅਸੀਂ ਇੱਥੇ ਮਤਲਬ ਸੁੱਖ ਨੀ ਲੱਭਦਾ, ਪੱਕੇ ਨੀ ਹੋਏ ਹਜੇ ਤੱਕ। ਮੇਰੇ ਮਨ 'ਚ ਇੱਕੋ ਹੀ ਦਮ ਖਿਆਲ ਆਇਆ ਜੀ ਵੀ ਧੀ ਧਾਣੀ ਨੂੰ ਤੁਸੀਂ ਉੱਥੇ ਇਕੱਲੇ ਨੂੰ ਨਵੀਂ ਜੰਮੀ ਨੂੰ ਛੱਡ ਕੇ ਆ ਗਏ ਤੇ ਤੁਸੀਂ ਹੁਣ ਇੱਥੇ ਸੁੱਖ ਭਾਲਦੇ ਆ ਜੀ, ਹਨਾ। ਤੇ ਥੋੜਾ ਜਿਹਾ ਮਤਲਬ ਇਹ ਲੋਕਾਂ ਨੂੰ ਦੱਸੋ ਕਿ ਇਨਸਾਨੀਅਤ ਰੱਖੋ, ਕੈਨੇਡਾ ਹੀ ਨੀ ਸਭ ਕੁਛ, ਮਤਲਬ ਜੇ ਉਹ ਬੱਚੀ ਨੂੰ ਤੁਸੀਂ 1-2 ਸਾਲ ਪਾਲ ਲੈਂਦੇ ਸ਼ਾਇਦ ਤੁਹਾਨੂੰ ਫੇਰ ਵੀ ਚਾਂਸ ਮਿਲ ਜਾਂਦਾ ਕੈਨੇਡਾ ਆ ਕੇ, ਪਰ ਉਹ ਬੱਚੀ ਦਾ ਬਚਪਨ ਤਾਂ ਦੌੜ ਗਿਆ, ਹਨਾ। ਇਹ ਥੋੜਾ ਜਿਹਾ ਮਾੜਾ ਜਿਹਾ ਆਪਣੀਆਂ ਕਦਰਾਂ ਕੀਮਤਾਂ ਨੂੰ ਅਸੀਂ ਕਾਇਮ ਰੱਖੀਏ, ਕੈਨੇਡਾ ਪਿੱਛੇ ਸਭ ਕੁਛ ਭੁੱਲ ਨਾ ਜਾਈਏ, ਤੇ ਬਾਕੀ ਥੋੜਾ ਜਿਹਾ ਗਰੇਜ ਕਰੋ ਜੀ ਹੁਣ ਪੱਤੇ ਦੇ ਉੱਤੇ ਬਿਆਨ ਦੇਣ ਤੋਂ ਜਿਹੜੇ ਫੇਸਬੁੱਕ ਕੀ ਬੱਬਾ ਸ਼ੇਰ ਆ, ਹਾਲਾਤ ਨਾਜ਼ੁਕ ਹੋ ਸਕਦੇ ਆ, ਹਨਾ। ਥੈਂਕ ਯੂ। ਬਿਲਕੁਲ ਜੀ, ਇਸ ਤਰ੍ਹਾਂ ਨਹੀਂ ਚਾਹੀਦੀ ਗੱਲ। ਚਰਨ ਸਿੰਘ ਗਿੱਲ ਜੀ, ਲਾਈਨ ਨੰਬਰ 2। ਹੈਲੋ, ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ। ਤੇ ਮੈਂ ਗੱਲ ਕਰਨੀ ਆ ਗੁਰਦੁਆਰੇ ਦੀਆਂ ਬੂਟਾਂ ਬਾਰੇ, ਜਿੱਦਾਂ ਹਨਾ ਆਹ ਜਿਹੜੀਆਂ ਹੁਣ ਕੱਲ੍ਹ ਨੂੰ ਪੈਣੀਆਂ, ਕਿਉਂਕਿ ਮੈਂ ਕਿਸੇ ਵੀ ਇਹਨਾਂ ਦੋਹਾਂ ਪਾਰਟੀਆਂ 'ਚੋਂ ਮੈਂ ਕਿਸੇ ਨਾਲ ਵੀ ਸੰਬੰਧਿਤ ਨਹੀਂ ਹੈ। ਹੈਲੋ, ਸੁਣ ਰਿਹਾ ਜੀ ਗੱਲ ਤੁਹਾਡੀ। ਮੈਂ ਵੈਸੇ ਇਹ ਗੱਲ ਤੇ ਮੈਂ ਕਰਨੀ ਨਹੀਂ ਸੀ ਚਾਹੁੰਦਾ, ਹੁਣ ਤੁਸੀਂ ਵੱਡੇ ਕਰ ਲਓ ਤੁਸੀਂ, ਮੈਂ ਵਿਸ਼ਾ ਨਹੀਂ ਹੈ ਮੇਰਾ, ਮੈਂ ਜਾਣਕਾਰੀ ਦੇਣੀ ਆ, ਸਿਰਫ ਜਾਣਕਾਰੀ ਦੇਣੀ ਆ, ਕਿਉਂਕਿ ਪੂਰੀ ਪੂਰੀ ਗੱਲ ਦਾ ਕੋਈ ਦੱਸਦਾ ਨਹੀਂ ਹੈ। ਬਸ ਫਿਰ ਛੱਡੋ, ਫਿਰ ਜਦ ਕੋਈ ਪੂਰੀ ਦੱਸਦਾ ਹੀ ਨਹੀਂ ਫਿਰ ਕੀ ਤੁਸੀਂ ਕੀ ਦੱਸਣੀ ਆ, ਲੀਵ ਇਟ। ਚਰਨ ਔਜਲਾ ਜੀ, ਲਾਈਨ ਨੰਬਰ 1। ਔਜਲਾ ਜੀ, ਚਰਨ ਔਜਲਾ, ਹਰਵੰਤ ਸਿੰਘ ਜੱਸਲ ਜੀ, ਲਾਈਨ ਨੰਬਰ 3। ਪੰਜਾਬ ਵਿਚ ਅਮਨ ਚੈਨ ਦੀ ਨਾਲ ਦੀ ਰੀਸਲੀ ਅਮਨ ਚੈਨ ਖਰਾਬ ਕਰਦੇ ਆ, ਇਹ ਠੀਕ ਗੱਲ ਨੀ। ਮੈਂ ਦੀ ਨਿੰਦਿਆ ਬਹੁਤ ਤਕੜੀ ਕਰਦਾ ਸਰ, ਚੰਗਾ ਸਰ, ਓਕੇ, ਥੈਂਕ ਯੂ ਜੀ, ਥੈਂਕ ਯੂ। ਚਰਨ ਔਜਲਾ ਜੀ, ਲਾਈਨ ਨੰਬਰ 1। ਹੈਲੋ ਗਿੱਲ ਸਾਹਿਬ ਜੀ। ਔਜਲਾ ਸਾਹਿਬ ਸਤਿ ਸ੍ਰੀ ਅਕਾਲ, ਪਰ ਮੈਂ ਹੁਣ ਤੇ ਰੇਡੀਓ ਸੁਣਦਾ ਨੀ, ਮੈਂ 11 ਵਜੇ ਸੁਣਦਾ ਸੀ,
ਮੇਰੀ ਲਾਈਨ ਹੀ ਨਹੀਂ ਮਿਲੀ ਤੇ ਆਪਣੇ ਮੇਰੇ ਕੋਲ ਤੁਹਾਡਾ ਵਟਸਐਪ ਵੀ ਸੀਗਾ, ਮੈਂ ਕਿਹਾ ਮੈਸੇਜ ਕਰਾਂ, ਉਹ ਵਟਸਐਪ ਹੀ ਗੁੰਮ ਹੋ ਗਿਆ। ਦੇ ਸਕਦੇ ਆ ਨੰਬਰ ਜੀ? 604-7279-1224 ਥੈਂਕ ਯੂ ਜੀ। ਥੈਂਕ ਯੂ ਜੀ ਔਜਲਾ ਸਾਹਿਬ, ਥੈਂਕ ਯੂ। ਸੂਰੀ ਉਹਨਾਂ ਦੇ ਜਿਹੜਾ ਜਿਹੜਾ ਹੁਣ ਤੱਕ ਅਨਫੋਲਡ ਹੋਈ ਆ ਗੱਲ, ਉਹਨੂੰ ਮੈਂ ਫਿਰ ਰਿਫਰੈਸ਼ ਕਰਾਂ। ਪਹਿਲੀ ਤਾਂ ਗੱਲ, ਪਲੀਜ਼ ਭਾਵਨਾਵਾਂ ਆਪਣੀਆਂ, ਕੋਈ ਵੀ ਕਿਤੇ ਵੀ ਕਿਸੇ ਸਮਾਜ ਨਾਲ ਕਿਸੇ ਧਰਮ ਨਾਲ ਸੰਬੰਧ ਰੱਖਦਾ, ਅਸੀਂ ਇੱਥੇ ਬੈਠੇ, ਇੱਕ ਤਾਂ ਸਾਡੀ ਇੱਥੇ ਭਾਵਨਾ, ਇੱਥੇ ਸਾਡੇ ਡਿਫਰੈਂਸਿਸ ਨੇ, ਉਹ ਨਾ ਪੈਣ ਅਤੇ ਸਾਡੀਆਂ ਗੱਲਾਂ ਦਾ ਪੰਜਾਬ ਦੇ ਵਿੱਚ ਔਖਾ ਨਾ ਹੋਵੇ, ਕਿਉਂਕਿ ਅਸੀਂ ਉੱਥੇ ਹੈ ਨਹੀਂ। ਉੱਥੇ ਦੇ ਲੋਕਾਂ ਨੇ, ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਨੇ ਉਸ ਨੂੰ ਬੇਅਰ ਕਰਨਾ। ਓਬੀਅਸਲੀ ਸੂਰੀ ਉਹਨਾਂ ਨੇ ਸ਼ਰੇਆਮ ਜਿਹੜਾ ਖਾਲਿਸਤਾਨ ਦੀ ਮੰਗ ਕਰਨ ਵਾਲੇ ਬੰਦਿਆਂ ਨੂੰ ਓਪਨਲੀ ਉਹ ਚੈਲੇਂਜ ਕਰਦੇ ਸੀ, ਸ਼ਬਦ ਵੀ ਉਹ ਜਿਹੜੇ ਨੇ ਉਹਨਾਂ ਦੀ ਬੋਲੀ ਬੜੀ ਮਾੜੀ ਹੁੰਦੀ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਨਾਂ ਨੇ ਹਥਿਆਰਬੰਦ ਹੋਣ ਲਈ ਹਿੰਦੂ ਲੋਕਾਂ ਨੂੰ ਸਾਰਿਆਂ ਨੂੰ ਕਿਹਾ। ਇੱਥੇ ਮੈਂ ਨਾਲ ਗੱਲ ਕਰ ਲਵਾਂ ਵੀ ਉਹਨਾਂ ਨੂੰ ਸਾਰਾ ਹਿੰਦੂ ਭਾਈਚਾਰਾ ਫੋਲੋ ਨਹੀਂ ਕਰਦਾ। ਸੇਮ ਟੋਕਨ 'ਤੇ ਖਾਲਿਸਤਾਨ ਦੀ ਮੰਗ ਕਰਨ ਵਾਲਿਆਂ ਨੂੰ ਵੀ ਸਾਰਾ ਸਿੱਖ ਭਾਈਚਾਰਾ ਫੋਲੋ ਨਹੀਂ ਕਰਦਾ। ਆਪਣੀ ਆਪਣੀ ਹਰ ਇੱਕ ਦੀ ਮੰਗ ਹੈ ਜ਼ਿੰਦਗੀ ਦੀ, ਅਤੇ ਕਿਉਂਕਿ ਜੇ ਮੈਂ ਇੱਕ ਗੱਲ ਕਰਾਂ ਫਿਰ ਉਹ ਮੈਨੂੰ ਠੀਕ ਨਹੀਂ ਲੱਗਦੀ। ਸੋ ਇਹ ਜਦ ਉਹਨਾਂ ਨੇ ਕਿਹਾ ਵੀ ਮਹਿੰਗੇ ਫੋਨ ਨਾ ਲਾਓ, ਆਪਣੇ ਆਪ ਨੂੰ ਰਿਵਾਲਵਰ ਪਿਸਟਲ ਲਾਓ, ਅਤੇ ਉਹਨੂੰ ਬਾਬਾ ਜੀ ਉਹਨਾਂ ਨੂੰ ਕਹਿੰਦੇ ਸੀ, ਅੰਮ੍ਰਿਤਸਰ ਸਾਹਿਬ 'ਚ ਰਹਿੰਦੇ ਸੀ, ਸਿਕਿਉਰਿਟੀ ਸੀ ਉਹਨਾਂ ਦੀ। ਪਰ ਇਹ ਜਿਹੜੀ ਅਨਫੋਲਡ ਅੱਜ ਗੱਲ ਹੋਈ ਹੈ, ਸਮਾਂ ਲਾ ਲਓ, ਪਲੈਨਿੰਗ ਲਾ ਲਓ, ਜਾਂ ਇਹਦੇ 'ਚ ਕੋਈ ਪਹਿਲਾਂ ਸੀ ਪਲੈਨਿੰਗ ਉਸ ਸਨੀ ਵਰਗੇ ਸਨੀ ਨਾਂ ਦੇ ਮੁੰਡੇ ਦੀ ਜਾਂ ਨਹੀਂ, ਪਰ ਜਿਸ ਤਰ੍ਹਾਂ ਇਹ ਘਟਨਾ ਅਨਫੋਲਡ ਹੋਈ ਆ, ਉਸ ਤਰ੍ਹਾਂ ਮੈਨੂੰ ਨਹੀਂ ਲੱਗਦਾ ਕੋਈ ਪਹਿਲਾਂ ਪ੍ਰੀ ਪਲੈਨਿੰਗ ਹੋਊ। ਉੱਥੇ ਮੰਦਰ ਦਾ ਰੌਲਾ ਸੀ, ਸੂਰੀ ਉਹਨਾਂ ਨੇ ਲਾਤਾ ਧਰਨਾ, ਧਰਨੇ 'ਚ ਮੰਦਰ ਦੇ ਪ੍ਰਧਾਨ ਨਾਲ ਵੱਧੋ ਵੱਧ ਉਹ ਹੁੰਦੇ ਨੇ, ਅਤੇ ਉਹਦੇ ਬਾਅਦ ਬਸ ਗੋਲੀਆਂ ਚੱਲਦੀਆਂ ਨੇ, ਸਿੱਧੀਆਂ ਗੋਲੀਆਂ ਚੱਲਦੀਆਂ ਨੇ। ਉਹ ਬੈਠੇ ਧਧਕਦੇ ਆ, ਧਧਕ ਕੇ ਥੱਲੇ ਨੂੰ ਡਿੱਗ ਪੈਂਦੇ ਆ, ਅਤੇ ਬਸ ਉਹਦੇ ਬਾਅਦ ਉਹਨੇ ਨਾਲ ਦਾ ਜਿਹੜਾ ਮੂਹਰੇ ਚਿੱਟੇ ਕੁੜਤੇ ਪਜਾਮੇ ਵਾਲਾ, ਜਿਹਦੇ ਪਿੱਛੇ ਗੁੱਤ ਕੀਤੀ ਹੋਈ ਹੈ ਅਤੇ ਲਾਲ ਉਹਨੇ ਤਿਲਕ ਲਾਇਆ ਹੋਇਆ, ਉਹ ਗੋਲੀ ਚਲਾਉਂਦਾ ਹੈ, ਦੋ ਚਲਾਉਂਦਾ ਹੈ ਉਹ ਘਰ ਵੱਲ ਨੂੰ। ਦੂਜਿਆਂ ਦੇ ਹੱਥਾਂ 'ਚ ਪਿਸਟਲ ਜਾਂ ਰਿਵਾਲਵਰ ਨੇ, ਇੱਕ ਕਾਲੀ ਸ਼ਰਟ ਵਾਲਾ, ਇੱਕ ਪਰਪਲ ਪੱਗ ਵਾਲਾ। ਅਤੇ ਉਹਦੇ ਬਾਅਦ ਹੋਰਾਂ ਨੂੰ, ਜਿਹਨਾਂ ਨੂੰ ਲਾਈਵ ਦਿਖਾ ਰਹੇ ਨੇ, ਉਹ ਡੇਲੀ ਪੋਸਟ ਵਾਲਾ ਤਾਂ ਦਿਖਾ ਰਿਹਾ, ਡੇਲੀ ਪੋਸਟ ਵਾਲਾ ਉੱਥੇ ਵੀ ਚਲੇ ਗਿਆ, ਫਿਰ ਆਪਣੇ ਅਰੋੜੇ ਕੋਲ ਵੀ, ਦੱਸ ਕੀ ਕਹਿਣਾ। ਅਰੋੜਾ ਕਹਿੰਦਾ ਮਤਲਬ ਠੋਕ ਦਿਆਂਗੇ, ਨਾ ਮੇਰਾ ਟੱਬਰ ਨਾ ਟੀਹਰ ਨਾ ਰੰਨ ਨਾ ਕੰਨ, ਮੈਂ ਤਾਂ ਜਿੱਥੇ ਮਰਜ਼ੀ ਹਾਂ, ਮੈਨੂੰ ਜਿਹਨੂੰ ਮਰਜ਼ੀ ਆ ਕੇ ਮੈਨੂੰ ਮਾਰ ਦੇਵੇ ਬਸ। ਉਹ ਕਹਿੰਦਾ ਹਿੱਕ 'ਚ ਵੱਜੋ ਮੇਰੇ ਆ ਕੇ, ਉਹਨੇ ਵੀ ਗਰਮ ਦਿੱਤਾ। ਅਤੇ ਦੂਜੇ ਜਿਹੜੇ ਦੋ ਨੇ, ਇੱਕ ਸੁਹੇਲ ਜਿਹੜਾ, ਸੁਹੇਲ ਕਹਿੰਦਾ ਵੀ ਸਰਦਾਰਾਂ ਨੂੰ ਛੱਡਣਾ ਨਹੀਂ, ਕੱਢ ਕੱਢ ਕੇ ਮਾਰਾਂਗੇ, ਜਿਹੜੇ ਸ਼ਬਦ ਉਹ ਅੱਗੇ ਬੋਲਦਾ, ਮੈਂ ਗਾਲ ਵੀ ਕੱਢਦਾ, ਕੁੱਤੇ ਵੀ ਸ਼ਬਦ ਵਰਤਦਾ। ਹੁਣ ਇਹਨੂੰ ਇਹ ਮੀਡੀਆ ਸਿਰਫ ਉਹਦੇ ਕਰਕੇ 200 ਉਹਦਾ ਸ਼ੇਅਰ ਅਤੇ 1,00,000 ਉਹਦਾ ਵਿਊ, ਇਹ ਜਿਹੜੀਆਂ ਦੁਕਾਨਾਂ ਚੱਕੀ ਫਿਰਦੇ ਨੇ ਨਾ ਮੋਢਿਆਂ 'ਤੇ, ਉਹ 20,000 ਦੇ ਕੈਮਰੇ ਨੇ, ਅਤੇ ਇੱਕ ਗੱਡੀ ਹੈ, ਅਤੇ ਪ੍ਰੈਸ ਦਾ ਇੱਕ ਸਟਿੱਕਰ ਹੈ, ਅਤੇ ਕਿਤੇ ਦੋ ਸਰਵਰ ਰੱਖੇ ਹੋਏ ਨੇ ਜਿੱਥੋਂ ਇਹ ਟੈਲੀਕਾਸਟ ਕਰਦੇ ਆ, ਬਸ ਇੰਨਾ ਹੀ ਕੰਮ ਹੈ। ਉਹਨਾਂ 'ਤੇ ਕੋਈ ਬੰਦਿਸ਼ ਨਹੀਂ, ਕੋਈ ਉਹਨਾਂ ਨੂੰ ਰੋਕਦਾ ਨਹੀਂ, ਕੀ ਉਹਨਾਂ ਨੇ ਕਹਿਣਾ, ਕੀ ਉਹਨੂੰ ਕਹਿ ਰਿਹਾ, ਕੋਈ ਕਿਸੇ ਤੱਕ ਮਤਲਬ ਨਹੀਂ। ਪਰ ਇਹਦੇ ਹੁਣ ਜਿਹੜੇ ਇਫੈਕਟਸ ਨੇ ਉਹ ਬੜੇ ਹੋਣਗੇ ਤੁਹਾਡੇ ਸਾਹਮਣੇ। ਸੂਰੀ ਉਹਨਾਂ ਦਾ ਪੰਜਾਬ ਤੋਂ ਬਾਹਰ ਕਿੰਨਾ ਕੁ ਨਾਂ ਸੀ ਇਹ ਨਹੀਂ ਮੈਨੂੰ ਪਤਾ, ਸ਼ਿਵ ਸੈਨਾ ਹਿੰਦੁਸਤਾਨ ਉਹਦਾ ਮੈਂ ਪ੍ਰਧਾਨ ਹਾਂ ਜੀ। ਸ਼ਿਵ ਸੈਨਾ ਤਾਂ ਇੱਕੋ ਹੀ ਗਿਣੀ ਗਈ ਹੈ ਜਿਹੜੀ ਬਾਲ ਠਾਕਰੇ ਦੀ ਹੈ, ਬਾਕੀ ਸ਼ਿਵ ਸੈਨਾ ਦੇ ਨਾਂ ਕਿੰਨੇ ਕੁ ਨੇ ਪਤਾ ਨਹੀਂ ਹੈ, ਅਲੱਗ ਅਲੱਗ ਜਥੇਬੰਦੀਆਂ ਅਲੱਗ ਅਲੱਗ ਨਾਂ ਨੇ। ਪਰ ਇਹਦੇ ਨਾਲ ਪੰਜਾਬ ਨੂੰ ਸੇਕ ਜਿਹੜਾ ਜ਼ਰੂਰ ਲੱਗਣਾ ਹੈ। ਮੈਨੂੰ ਇਹ ਕਦੇ ਕਦੇ ਬਹੁਤ ਲੱਗਦਾ ਵੀ ਰਾਸ਼ਟਰਪਤੀ ਰਾਜ ਵੱਲ ਨੂੰ ਪੰਜਾਬ ਜਿਹੜਾ ਹੈ ਉਹ ਛੇਤੀ ਜਾਊਗਾ। ਅਮਰਜੀਤ ਸੰਧੂ ਜੀ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਸਰਦਾਰ ਹਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ। ਬਿਲਕੁਲ ਤੁਸੀਂ ਜੋ ਗੱਲ ਕੀਤੀ ਆ ਬਿਲਕੁਲ ਠੀਕ ਹੈਗੀ ਆ। ਚਲੋ ਮਰ ਮਰਾਉਣ ਦੀ ਗੱਲ ਤਾਂ ਮੈਂ ਨਹੀਂ ਕਰਦਾ ਹੈਗਾ ਕਿਸੇ ਨੂੰ ਕੋਈ, ਪਰ ਇਹ ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ। ਮੈਂ ਸ਼ਾਮ ਨੂੰ ਵੀ ਵੈਸੇ ਬ੍ਰਦਰ ਵੀ ਉੱਥੇ ਰਹਿੰਦੇ ਨੇ, ਮੈਂ ਉਹਨਾਂ ਨੂੰ ਵੀ ਫੋਨ ਕਰਕੇ ਪਤਾ ਕਰਨਾ ਵੈਸੇ ਸਾਰੀ ਗੱਲਬਾਤ ਦਾ। ਤੇ ਇਹ ਜ਼ਰੂਰ ਹੈਗਾ ਮੈਨੂੰ ਪਤਾ ਵੀ ਅੱਤ ਬਹੁਤ ਚੁੱਕੀ ਸੀ ਵੀ ਹਰ ਰੋਜ਼। ਉਹ ਮੁੰਡੇ ਜੀ ਦੱਸਦੇ ਆ ਵੀ ਦੁਕਾਨ ਵੀ ਉੱਥੇ ਸੀ, ਤੇ ਇਹ ਵੀ ਪਤਾ ਲੱਗਦਾ ਵੀ ਉਹ ਇਸ ਗੱਲ ਤੋਂ ਵੀ ਬਹੁਤ ਦੁਖੀ ਸੀ ਵੀ ਹਰ ਰੋਜ਼ ਉੱਥੇ ਆ ਕੇ ਧਰਨਾ ਲਾ ਦੇਣਾ,
ਕਾਫੀ ਕੁਛ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ ਤੇ ਜਿੱਦਾਂ ਤੁਸੀਂ ਦੱਸਿਆ ਵਾ ਇਹ ਗੱਲਾਂ ਵੀ ਹੈ ਸੀ ਸੋ ਸ਼ਾਮ ਨੂੰ ਮੈਂ ਸਾਰੀ ਇਨਫੋਰਮੇਸ਼ਨ ਲਵਾਂਗਾ ਵੀ ਸੋ ਤੁਹਾਨੂੰ ਵੀ ਪਤਾ ਲੱਗ ਰਿਹਾ ਵੈਸੇ ਗੱਲ ਤਾਂ ਦੇਖੋ ਜੀ ਮਾੜੀ ਹੋਈ ਆਪਾਂ ਫਿਰ ਵੀ ਜ਼ਿਆਦਾ ਅੱਤ ਜਿਹੜੀ ਉਹ ਮਾੜੀ ਹੁੰਦੀ ਹੈ ਬਸ ਇੰਨੀ ਗੱਲ ਹੀ ਕਹਾਂਗਾ ਥੈਂਕ ਯੂ ਸੰਧੂ ਸਾਹਿਬ ਪਤਾ ਕਰਿਓ ਜੀ ਥੈਂਕ ਯੂ ਤੇ ਪੁਲਿਸ ਨੇ ਡੀ ਜੀ ਪੀ ਆ ਕੇ ਡੀ ਜੀ ਪੀ ਉਹਨਾਂ ਨੇ ਜਿਹੜਾ ਟਵੀਟ ਹੈ ਉਹਦੇ ਵਿੱਚ ਮੁੰਡੇ ਦਾ ਦੱਸਤਾ ਹੈ ਬਈ ਕੌਣ ਹੈ ਇਹ ਸਨੀ ਅਤੇ ਡੀ ਜੀ ਪੀ ਦਾ ਜਿਹੜਾ ਸੁਧੀਰ ਸੂਰੀ ਆ ਜਿਹੜਾ ਪ੍ਰੋਟੈਸਟ 'ਤੇ ਬੈਠਾ ਸੀ ਗੋਪਾਲ ਮੰਦਰ 'ਚ ਅਤੇ ਜਿਹੜਾ ਉਹਦੇ 'ਤੇ ਗਾਰਮੈਂਟ ਸ਼ੋਪ ਸੀ ਅਸੈਲੈਂਟ ਦੀ ਉੱਥੇ 32 ਬੋਰ ਦੇ ਲਾਈਸੈਂਸੀ ਰਿਵੋਲਵਰ ਦੇ ਨਾਲ ਉਹਨੇ ਗੋਲੀਆਂ ਚਲਾਈਆਂ ਅਤੇ ਉਹਦੇ ਬਾਅਦ ਸੁਧੀਰ ਸੂਰੀ ਦੀ ਅੰਮ੍ਰਿਤਸਰ ਮੌਤ ਹੋ ਗਈ ਅਤੇ ਐੱਫ ਆਈ ਆਰ ਰਜਿਸਟਰਡ ਹੋ ਗਈ 302 ਦੇ ਥੱਲੇ ਸੰਦੀਪ ਸਿੰਘ ਸੈਣੀ ਜਿਹੜਾ ਕਸਟਡੀ 'ਚ ਲੈਤਾ ਸ਼ਿਵ ਸੈਨਾ ਵਾਲੇ ਜਿਹੜੇ ਬਾਬਾ ਜੀ ਕਹਿੰਦੇ ਸੀ ਸੂਰੀ ਨੂੰ ਉਹ ਸਾਰਾ ਜਿਹੜਾ ਉਹਦੇ 'ਤੇ ਦੋਸ਼ ਪੁਲਿਸ 'ਤੇ ਲਾ ਰਹੇ ਨੇ ਵੀ ਪੁਲਿਸ ਨੇ ਮਰਵਾਇਆ ਉਹ ਡੀ ਐੱਸ ਪੀ ਖੜ੍ਹਾ ਸੀ ਨੌਜਵਾਨ ਮੁੰਡਾ ਉਹਦੇ ਕਹਿੰਦੇ ਡਿਪਟੀ ਮਰਵਾ ਕੇ ਗਿਆ ਪੁਲਿਸ ਦੇ ਮੂੰਹ 'ਤੇ ਪੁਲਿਸ ਨੂੰ ਕਹਿ ਰਿਹਾ ਸੀ ਵੀ ਤੁਸੀਂ ਗੋਲੀ ਕਿਉਂ ਨਹੀਂ ਬੰਦੇ 'ਤੇ ਮਾਰੀ ਹੁਣ ਪੁਲਿਸ ਦੀਆਂ ਇੰਸਟਰਕਸ਼ਨਾਂ ਫਾਇਰ ਕਰਨ ਦੀਆਂ ਉਹ ਕੀ ਨੇ ਜਦੋਂ ਗੋਲੀ ਮਾਰ ਕੇ ਚਲੇ ਗਿਆ ਘਰ 'ਚ ਵੜ ਗਿਆ ਉਹਦੇ ਬਾਅਦ ਉਹਨੂੰ ਗੋਲੀ ਮਾਰਨੀ ਚਲੋ ਪੁਲਿਸ ਜੀ ਨੂੰ ਮਾਰਨਾ ਪੁਲਿਸ ਉਹਨੂੰ ਤਾਂ ਮਾਰ ਹੀ ਦਿੰਦੀ ਆ ਫਿਰ ਤਾਂ ਜਿੱਥੇ ਹੋਵੇ ਚਾਹੇ ਹੱਥ ਬੰਨ ਕੇ ਮਾਰ ਦੇਣ ਚਾਹੇ ਭਜਾ ਕੇ ਮਾਰ ਦੇਣ ਚਾਹੇ ਇੱਖ 'ਚ ਕਮਾਦ 'ਚ ਮਾਰ ਦੇਣ ਫਿਰ ਤਾਂ ਜਦ ਮਾਰਨ ਦੀਆਂ ਇੰਸਟਰਕਸ਼ਨ ਆਉਣ ਫਿਰ ਤਾਂ ਇਹ ਮਾਰ ਦਿੰਦੇ ਆ ਫਿਰ ਨਹੀਂ ਛੱਡਦੇ ਅਤੇ ਉਹਨੂੰ ਉਹ ਫੜ ਲਿਆ ਫੜਨ ਤੋਂ ਬਾਅਦ ਹੁਣ ਉਹਦੇ 'ਤੇ ਜਿਹੜਾ ਉਹਦੇ ਹੁਣ ਦੀ ਜ਼ਿੰਦਗੀ ਆ 302 ਦੇ ਕਤਲ 'ਤੇ ਉਹ ਬੜਾ ਹੁਣ ਅਤੇ ਇੱਕ ਕਾਰੋਬਾਰੀ ਬੰਦਾ ਇੱਧਰ ਨੂੰ ਗਿਆ ਇਹ ਬੜਾ ਅਲੱਗ ਜੀ ਗੱਲ ਲੱਗਦੀ ਹੈ ਵੀ ਕਿਵੇਂ ਹੋਇਆ ਕਈ ਵਾਰ ਕਿਸੇ ਨਾਲ ਤੁਹਾਡੀ ਰੰਜਿਸ਼ ਹੁੰਦੀ ਆ ਉਹ ਲੁਕੀ ਰਹਿੰਦੀ ਆ ਪਰ ਕਈ ਵਾਰ ਸਡਨ ਕੋਈ ਮੱਥੇ ਲੱਗਦਾ ਤਾਂ ਉਹ ਜਾਗ ਪੈਂਦੀ ਆ ਫਿਰ ਉਹ ਦੂਰ ਚਲੇ ਜਾਂਦੀ ਹੈ ਗਗਨ ਕਲੇਰ ਜੀ ਲਾਈਨ ਨੰਬਰ 1 ਸਤਿ ਸ਼੍ਰੀ ਅਕਾਲ ਜੀ ਚਲੋ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਕੋਈ ਵੀ ਹਿੰਸਾ ਨੂੰ ਨਹੀਂ ਕਹਿ ਸਕਦੇ ਪਰ ਤੁਹਾਡੇ ਵਿਚਾਰ ਆਪਣੇ ਨੇ ਪਰ ਹਿੰਸਾ ਨੂੰ ਆਪਾਂ ਜਸਟੀਫਾਈ ਨਹੀਂ ਕਰ ਸਕਦੇ ਬੋਲਣ ਦਾ ਤਾਂ ਢੰਗ ਹਰ ਇੱਕ ਦਾ ਜਿਹੜਾ ਵਿਵਾਦਿਤ ਤਾਂ ਸਿੱਖਾਂ ਦੇ ਵਿੱਚ ਬਹੁਤ ਚਿਹਰੇ ਨੇ ਜਿਹੜੇ ਵਿਵਾਦਿਤ ਨੇ ਉਹਨਾਂ ਨੂੰ ਜੇ ਕੋਈ ਗੋਲੀ ਮਾਰਿਆ ਆਪਾਂ ਨੂੰ ਗੁੱਸਾ ਲੱਗਣਾ ਸੋ ਇਹ ਨਹੀਂ ਹੈ ਗੱਲ ਵਿਵਾਦਿਤ ਬਿਆਨ ਕਿਹਦੇ ਨੇ ਉਹ ਤਾਂ ਮੂਹਰਲੇ ਬੰਦੇ ਦੇ ਹਿਸਾਬ ਨਾਲ ਹੈ ਵੀ ਮੂਹਰਲਾ ਬੰਦਾ ਕੀ ਸੋਚਦਾ ਸਰਾ ਬਲਜਿੰਦਰ ਸਿੰਘ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਦੇਖੋ ਸੂਰੀ ਦਾ ਕਤਲ ਹੋਇਆ ਬਹੁਤ ਮਾੜੀ ਗੱਲ ਹੋਈ ਆ ਤੇ ਇਦਾਂ ਹੋਣਾ ਨਹੀਂ ਚਾਹੀਦਾ ਸੀ ਬਾਕੀ ਕੁਦਰਤ ਬਹੁਤ ਬੇਅੰਤ ਆ ਅੱਤ ਤੇ ਖੁਦਾ ਦਾ ਵੈਰ ਵੀ ਹੁੰਦਾ ਤੇ ਅੱਤ ਵੀ ਬਹੁਤ ਚੱਕੀ ਹੋ ਸੀ ਪਰ ਕੁਦਰਤ ਆਪ ਇਹ ਦੇਖ ਲਓ ਸਾਰਾ ਹਿਸਾਬ ਕਿਤਾਬ ਕਰ ਲੈਂਦੀ ਆ ਉਹ ਹੋਇਆ ਤਾਂ ਬਹੁਤ ਗਲਤ ਆ ਪਰ ਦੇਖੋ ਅੱਤ ਵੀ ਜਿਹੜੀ ਹੁੰਦੀ ਆ ਉਹ ਜ਼ਿਆਦਾ ਮਾੜੀ ਹੁੰਦੀ ਆ ਬਾਕੀ ਕੋਈ ਤੁਹਾਨੂੰ ਸਕਿਓਰਟੀ ਨਹੀਂ ਬਚਾ ਸਕਦੀ ਉਹ ਜਿੰਨੇ ਸਾਹ ਆਣੇ ਉਨੇ ਹੀ ਆਣੇ ਦੇਖ ਲਓ ਕਿੰਨੀ ਆਲੇ ਦੁਆਲੇ ਉਹਦੀ ਸਕਿਓਰਟੀ ਖੜੀ ਸੀ ਤੇ ਕੋਈ ਨਹੀਂ ਉਹਨੂੰ ਬਚਾ ਸਕਿਆ ਤੇ ਬਾਕੀ ਇਹ ਵੀ ਹੁੰਦਾ ਕਿ ਜਿੰਨੇ ਰੱਬ ਨੇ ਸਾਹ ਲੈ ਕੇ ਉਨੇ ਹੀ ਆਣੇ ਬਾਕੀ ਅੱਤ ਨਹੀਂ ਕਰਨੀ ਚਾਹੀਦੀ ਅੰਤ ਮਾੜਾ ਹੀ ਹੁੰਦਾ ਅੱਤ ਕਰਨ ਵਾਲੇ ਦਾ ਥੈਂਕ ਯੂ ਬਾਈ ਜੀ ਥੈਂਕ ਯੂ ਜੀ ਸਰਾ ਜਗਦੀਪ ਸਿੰਘ ਬਰਾੜ ਜੀ ਲਾਈਨ ਨੰਬਰ 3 ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਰਾੜ ਸਾਹਿਬ ਬਾਈ ਜੀ ਗੱਲ ਇਹ ਚਲੋ ਮਾਰਨ ਮਰਾਉਣਾ ਤਾਂ ਬਹੁਤ ਗਲਤ ਆ ਜੇ ਹੋਇਆ ਤਾਂ ਗਲਤ ਪਰ ਇੱਕ ਜੇ ਆਪਾਂ ਦੇਖੀਏ ਜਿਵੇਂ ਹੁੰਦਾ ਵੀ ਗਨਮੈਨ ਕੋਲੇ ਮੈਨੂੰ ਤਾਂ ਜਦੋਂ ਟਾਈਮ ਆ ਗਿਆ ਉਦੋਂ ਕੁਛ ਵੀ ਬਸ ਲਿਖੀ ਉੱਥੇ ਤੇ ਜਿਹੜੇ ਬੰਦੇ ਦੇ ਹੱਥੋਂ ਲਿਖੀ ਮਤਲਬ ਕੀ ਸਵਾਬ ਬਣਿਆ ਨਾ ਉਹਦੀ ਕੋਈ ਪਹਿਲਾਂ ਪਲੈਨਿੰਗ ਸੀ ਨਾ ਕੁਛ ਤੇ ਮਤਲਬ ਵੀ 2-4 ਮਿੰਟਾਂ ਦੇ ਵਿੱਚ ਹੀ ਸਾਰਾ ਕੁਛ ਹੋ ਗਿਆ ਤੇ 16-17 ਸਿਕਿਉਰਿਟੀ ਗਾਰਡ ਵੀ ਸੀਗੇ ਉੱਥੇ ਤੇ ਮੈਨੂੰ ਤਾਂ ਲੱਗਦਾ ਬਹੁਤ ਜਾਣੀ ਟਾਈਮ ਵੀ ਉਹਦੇ ਹੱਥੋਂ ਲਿਖਿਆ ਇਹਦੇ ਬਹਾਨਾ ਕਿੱਧਰ ਦੀ ਕਿੱਧਰ ਕੀ ਬਣਿਆ ਧੰਨਵਾਦ ਬਾਈ ਜੀ ਸਰਾ ਕੁਲਦੀਪ ਸਿੰਘ ਲਾਈਨ ਨੰਬਰ 4 ਹਾਂਜੀ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਭਾਜੀ ਮੈਂ ਕਿਹਾ ਵੀ ਜਿੱਦਾਂ ਹਿੰਦੂਆਂ ਦਾ ਵੀ ਕੋਈ ਇਹ ਚਾਹਨੇ ਹਿੰਦੂ ਸਿੱਖ ਦਾ ਮਸਲਾ ਉਹ ਤੇ ਆਪ ਪ੍ਰਧਾਨ ਉੱਥੇ ਲੜਦੇ ਪਏ ਆ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਕਹਿ ਰਹੇ ਆ ਕਿ ਦੂਸਰਾ ਵੀ ਤੁਸੀਂ ਵੀ ਪ੍ਰਧਾਨ ਬਣਨ ਲਈ ਕਬਜ਼ਾ ਕਰਨਾ ਚਾਹੁੰਦੇ ਹੋ ਮੰਦਿਰ ਤੇ ਹਨਾ
ज्यादा रौला तो उन्होंने आपस में ही इलाके जिदा जो कतल होया पहली गल तो माड़ी गल लोग तंग हो गए बेचारे पता नहीं की गल एक तो इन्हों जैड प्लस वाइस सिक्योरिटी देनिया ही नहीं चाहिए क्योंकि इन्होंने सिक्योरिटियां कहदियां मिलदियां के लोगों को बुरा भला बोलते हैं मिलदियां फिर ये लोगों का धक्का करते हैं बाद सिक्योरिटी के आड़ आ गए सौ कु बंदा होना सारे पंजाब जे सिक्योरिटियां ही मंगते हैं भी बुरा बोल के बी जिदा भी माड़े शब्द बोल के दूजे धर्मां जा कि सिक्योरिटियां मिल जाती इन्हों सौ बंदे फड़ के अंदर देना चाहिए अगे भी इन्हें केस चलते ही है विदेश धरोध केस पा के कोई धर्म का भी है जिन्हें को है 100-150 बंदा होना चुके अंदर देने इन्हों गल खत्म सिक्योरिटी दे के 300 बदमाशी करते हैं लोग जड़े आ बिल्कुल जी जे गल देखिए 12 लाख रुपये की महीने की तनखा जे 12 जने ने एक आखिरी कॉलर ने लाइन नंबर 2 480 आखिरी नंबर जी जी सत श्रीकाल मैं भी ए बारे गल करनी जी मेरा इलाका गुरदासपुर है अच्छा जी उत्थे भी एक बार जो पहला यह होया शिवसेना का प्रधान थी सोनी उत्थे भी अटैक होया पर यह है कि यह अत भी बड़ी करते हैं जी उत्थे जो लोकल बंदा या लोकल बिजनेसमैन ओदा तो जीना हराम कर देंगे माड़ जी कोई गल हुंदी है उहदे नाल चल धक्का जे पुलिस ने कोई कार्रवाई करन लगना चलो जाके थाने दे दो धरना SSP दे धरना दे दो मैं भी उठ ही आया पर मतलब कि बहुत ज्यादा सी ये हटदे ही नहीं शिवसेना वाले तो बहुता ही ज्यादा उत्थे काम खराब कर रहे आम लोकी भी बहुत दुखी है तुसीं इन्हां नूं कहो कि MC दी इलैक्शन ला लैण इन्हां नूं 50 वोटां नहीं निकलदियां बिल्कुल ठीक है जी ओ देखो तुसीं बाद च जिहड़ा ओ सुहेल कुर्ते पजामे वाला छाती ते हथ मार मार के जड़ा गल कहना भी मेरे गोली मार गोली तो लगे जानी है ज जा गोली मारनी है गोली ने शरीर चो लंघना कुदरती शरीर दे शील्ड तो कोई नहीं पर तुसी 2 करोड़ कौम नू सारी नू कह रहे हो गालां कढ़ रहे हो कुत्ते कह रहे हो तो उहदा दे शब्द उहदी जिम्मेवारी किने लैनी है हुण अमित अरोड़ा कहना मेरी हिक च बजो दसो मैनू भी तू टैंक है तेरी हिक च बज के बंदा मुड़ जू मूहरे समझ नहीं आती की करना की चाहते हैं पर ये तो सरकारां नू कानून अमन कानून दे राख्या नू उहदे ते एक्ट करना चाहिए इनू इस तरह थोड़ा छड्डना चाहिए यार चंगा जी रब राखा